ਅਕਾਲ ਪੁਰਖ ਇਕੱਲੇ ਮਨੁੱਖਾਂ ਦੀ ਇੱਕ ਬਰਾਬਰਤਾ ਦੀ ਨਹੀਂ ਗੱਲ, ਪੂਰੇ ਚਾਰੇ ਖਾਣੀਆਂ ਦੇ ਵਿੱਚ ਤੇ ਥਾਨ ਤਨੰਤਰ ਸਾਰੀ ਕੁਦਰਤ 'ਚ ਵਸ ਰਿਹਾ ਉਹ ਅਕਾਲ ਪੁਰਖ ਹੈ। ਤੁਸੀਂ ਅਕਾਲ ਪੁਰਖ ਨੂੰ ਦੇਖਣਾ, ਉਹਦੇ ਕਰਕੇ ਤੁਸੀਂ ਸਰਬੱਤ ਦਾ ਭਲਾ ਕਰ ਸਕਦੇ ਹੋ। ਇਸ ਤਰ੍ਹਾਂ ਦਾ ਕਨਸੈਪਟ ਰਾਜ ਦੇ ਵਿੱਚ ਉਤਾਰਨਾ ਜਾਂ ਈਵਨ ਸੋਚਣਾ ਐਗਜ਼ਿਸਟ ਹੀ ਨਹੀਂ ਕਰਦਾ ਸੀਗਾ ਪਹਿਲਾਂ। ਤਾਂ ਏਸ਼ੀਆ ਦੇ ਵਿੱਚ ਵੀ ਉਹ ਸਾਰੇ ਹੀ ਆਪੋ ਆਪਣੀ ਜਮਾਤ ਦੇ ਜਿਹੜੇ ਅਲੀਟ ਨੇ ਉਹਨਾਂ ਦੇ ਭਲੇ ਦੇ ਲਈ ਰਾਜ ਕਰਨ ਦੀ ਗੱਲ ਕਰ ਰਹੇ ਸੀਗੇ। ਜਿਸ ਵਕਤ ਸਿੱਖਾਂ ਨੇ ਇਸ ਖਿੱਤੇ ਦੇ ਵਿੱਚ, ਪੰਜਾਬ ਦੇ ਖਿੱਤੇ ਦੇ ਵਿੱਚ ਉਹ ਰਾਜ ਬਣਾਇਆ ਜਿਹੜਾ ਬਿਲਕੁਲ ਸਰਬੱਤ ਦੇ ਭਲੇ ਲਈ ਸੀਗਾ, ਜਿਹੜਾ ਰਾਜ ਦੇ ਵਿੱਚ ਅਲੀਟ ਨਹੀਂ, ਕੋਈ ਵੀ ਜਿਹੜਾ ਸੱਚ ਦੇ ਅਸੂਲ 'ਤੇ ਚੱਲਣ ਵਾਲਾ ਉਹ ਭਾਗੀਦਾਰ ਹੋ ਸਕਦਾ ਸੀ। ਜਿਹੜਾ ਮਾਡਰਨ ਪਰਸਪੈਕਟਿਵ ਤੋਂ ਹੀ ਆ ਵੀ ਰਾਜ ਉੱਪਰੋਂ ਥੱਲੇ ਨੂੰ ਜਾਂਦਾ ਤੇ ਸਟੇਟ ਦੇ ਉੱਪਰ ਕਾਬਜ ਹੋ ਕੇ ਜਾਂ ਰਾਜ ਸਥਾਪਿਤ ਕਰਕੇ ਹੀ ਆਹ ਸਾਰਾ ਕੁਝ ਕੀਤਾ ਜਾਂਦਾ। ਤੇ ਹੁਣ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਸਿੱਖਾਂ ਨੇ ਬਿਲਕੁਲ ਇਸ ਗੱਲ ਨੂੰ ਆਪਣੇ ਉਲਟ ਕਰ ਰਹੇ ਆ। ਤੇ ਸਿੱਖਾਂ ਨੇ ਇਸ ਔਖੇ ਸਮਿਆਂ ਦੇ ਵਿੱਚ, ਜਦੋਂ ਸਿੱਖਾਂ ਦੇ ਉੱਤੇ ਆਪ ਇੰਨੇ ਜ਼ਿਆਦਾ ਸਿਰਾਂ ਦੇ ਮੁੱਲ ਪਾਏ ਹੋਏ ਸੀਗੇ, ਸਿੱਖ ਜੰਗਲਾਂ 'ਚ ਰਹਿ ਰਹੇ ਸੀਗੇ, ਉਸ ਵਕਤ ਵੀ ਸਿੱਖਾਂ ਦੇ ਨਗਾਰੇ ਕਦੇ ਵੀ ਵੱਜਣੇ ਬੰਦ ਨਹੀਂ ਹੋਏ। ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਵੀ ਸੰਤ ਜਰਨੈਲ ਸਿੰਘ ਹੁਣੀ ਦਮਦਮੀ ਟਕਸਾਲ ਦੀ ਕੋਈ ਮੰਗ ਹੋਵੇ ਤਾਂ ਸਾਨੂੰ ਦੱਸਣ, ਮੈਂ ਮੌਕੇ ਤੇ ਪੂਰੀ ਕਰਕੇ ਜਾਊਂਗਾ। ਜਦੋਂ ਸੰਤ ਜਰਨੈਲ ਸਿੰਘ ਹੁਣਾਂ ਨੇ ਧੰਨਵਾਦੀ ਆਪਣਾ ਭਾਸ਼ਣ ਕਰਨਾ ਸੀਗਾ, ਉਹਨਾਂ ਨੇ ਇਸ ਗੱਲ ਦਾ ਪ੍ਰਤੀਕਰਮ ਦਿੱਤਾ। ਉਹ ਕਹਿਣ ਲੱਗੇ ਵੀ ਦਮਦਮੀ ਟਕਸਾਲ 10ਵੇਂ ਪਾਤਸ਼ਾਹ ਦੀ ਬਰਸਾਈ ਹੋਈ ਸੰਸਥਾ, 10ਵੇਂ ਪਾਤਸ਼ਾਹ ਦੇ ਘਰੋਂ ਕੁੱਲ ਜਹਾਨ ਦੀਆਂ ਲੋੜਾਂ ਪੂਰੀਆਂ ਹੁੰਦੀਆਂ। ਪੰਜਾਬ ਸਰਕਾਰ ਦੀ ਕੋਈ ਮੰਗ ਹੈ ਤਾਂ ਬਾਦਲ ਸਾਹਿਬ ਦੱਸਣ, ਅਸੀਂ ਮੌਕੇ ਤੇ ਸੰਗਤ ਦੀ ਝੋਲੀ ਜੋ ਪੂਰੀ ਕਰਾਵਾਂਗੇ। ਸਿੱਖ ਇਸ ਤਰੀਕੇ ਦੇ ਨਾਲ ਦੁਨੀਆਦਾਰੀ ਦੀਆਂ ਸੰਸਥਾਵਾਂ ਤੋਂ ਸੁਤੰਤਰ ਹੋ ਕੇ ਵਿਚਰਦੇ ਰਹੇ, ਕਿਉਂਕਿ ਉਹ ਆਪਣੇ ਆਪ ਨੂੰ ਪਾਤਸ਼ਾਹ ਮੰਨਦੇ। ਕਿ ਹੁਣ ਸਾਰਿਆਂ ਨੂੰ ਆਦਤ ਲੀਡਰ ਚੁਣਨ ਦੀ ਉਹਨਾਂ ਚੋਂ ਜਿਹੜੇ ਗਲੀ ਗਲੀ ਹੋਕਾ ਦਿੰਦੇ ਫਿਰਦੇ ਆ ਵੀ ਮੈਂ ਤੁਹਾਡਾ ਲੀਡਰ ਹਾਂ, ਮੈਂ ਤੁਹਾਡਾ ਲੀਡਰ ਹਾਂ। ਉਹ ਜਿੰਨੇ ਹੋਕਾ ਦਿੰਦੇ ਫਿਰਦੇ ਆ, ਉਹਨਾਂ 'ਚ ਜਿਹੜਾ ਵਧੀਆ ਹੋਕਾ ਦੇ ਲੈਂਦਾ ਸਿੱਖ ਉਹਦੇ ਮਗਰ ਹੋ ਤੁਰਦੇ ਨੇ। ਉਹਦੀ ਬਜਾਏ ਸਿੱਖਾਂ ਦਾ ਜੋ ਆਪਣਾ ਮਾਡਲ, ਉਹ ਸਿੱਖਾਂ ਨੂੰ ਦੇਖਣਾ ਪੈਣਾ। ਸਿੱਖਾਂ ਦੇ ਲੀਡਰ ਤਾਂ ਬਾਬਾ ਦੀਪ ਸਿੰਘ ਮਾਂਗ ਸੀਗੇ, ਜਿਹੜੇ ਬਹੁਤ ਦੂਰ ਜੰਗਲ 'ਚ ਬੈਠ ਕੇ, ਜੰਗਲ 'ਚ ਵੀ ਭੋਰੇ 'ਚ ਬੈਠ ਕੇ ਆਪਦਾ ਨਾਮ ਅਭਿਆਸ ਕਰਨ ਵਾਲੇ ਬੰਦੇ ਸੀਗੇ, ਲਿਖਣ ਵਾਲੇ ਬੰਦੇ ਸੀਗੇ, ਸ਼ਸਤਰ ਵਿਦਿਆ ਵਾਲੇ ਬੰਦੇ ਸੀਗੇ। ਉਹ ਕੋਈ ਇੱਦਾਂ ਨਹੀਂ ਤੁਰੇ ਫਿਰਦੇ ਗਲੀ ਗਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਬੇਸਿਕਸ ਆਫ ਸਿੱਖੀ ਪੋਡਕਾਸਟ ਦੇ ਸਮੂਹ ਦਰਸ਼ਕਾਂ ਸਰੋਤਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਤੇ ਅੱਜ ਦੀ ਐਪੀਸੋਡ ਦੇ ਵਿੱਚ ਆਪਾਂ ਕੁਝ ਪੰਥਕ ਵਿਚਾਰਾਂ ਕਰਨ ਜਾ ਰਹੇ ਹਾਂ, ਜੋ ਗੁਰੂ ਖਾਲਸਾ ਪੰਥ ਦੇ ਆਦਰਸ਼, ਗੁਰੂ ਖਾਲਸਾ ਪੰਥ ਦੇ ਸੰਕਲਪਾਂ ਬਾਰੇ ਤੇ ਗੁਰੂ ਖਾਲਸਾ ਪੰਥ ਦੀ ਸਰਗਰਮੀ ਤੇ ਅਮਲ ਬਾਰੇ ਆਪਾਂ ਕਰਾਂਗੇ। ਤੇ ਅੱਜ ਇਸ ਐਪੀਸੋਡ ਦੇ ਵਿੱਚ ਆਪਣੇ ਨਾਲ ਇੱਕ ਖਾਸ ਮਹਿਮਾਨ ਜੁੜੇ ਹੈਗੇ ਆ, ਭਾਈ ਮਨਤੀਰ ਸਿੰਘ ਜੀ, ਜੋ ਪੰਥ ਸੇਵਕ ਜਥਾ ਦੁਆਬਾ ਦੇ ਨਾਲ ਸੇਵਾ ਕਰ ਰਹੇ ਅੱਜ ਕੱਲ੍ਹ। ਭਾਈ ਮਨਤੀਰ ਸਿੰਘ ਜੀ ਪੰਜਾਬ ਦੀ ਧਰਤੀ ਤੋਂ ਚੱਲ ਕੇ ਸਾਡੇ ਕੋਲ ਇੱਥੇ ਅੱਜ ਆਏ ਹੈਗੇ ਆ। ਤੇ ਜਿੰਨੇ ਵੀ ਪੰਥਕ ਸਫਾਂ ਦੇ ਵਿੱਚ ਨੌਜਵਾਨ ਸਰਗਰਮ ਹੈਗੇ ਆ, ਸਾਰਿਆਂ ਨੂੰ ਭਾਈ ਮਨਤੀਰ ਸਿੰਘ ਦਾ ਨਾਂ ਬਾਰੇ, ਉਹਨਾਂ ਦੇ ਪਿਛੋਕੜ ਬਾਰੇ ਜਾਣਦੇ ਹੋਣਗੇ। ਜੋ ਸਿੱਖਾਂ ਦੀ ਨਸਲਕੁਸ਼ੀ ਤੋਂ ਬਾਅਦ ਜੋ 92ਵਿਆਂ ਦੇ ਵਿੱਚ, 90ਵਿਆਂ ਦੇ ਵਿੱਚ ਜੋ ਇੱਕ ਸਿੱਖਾਂ ਦੀ ਪੀੜ੍ਹੀ ਖਤਮ ਕਰ ਦਿੱਤੀ ਗਈ ਸੀਗੀ, ਜਦੋਂ ਅਰਲੀ 2000s ਦੇ ਵਿੱਚ ਜਦੋਂ ਦੁਬਾਰਾ ਪੰਜਾਬ ਦੇ ਨੌਜਵਾਨਾਂ ਨੇ ਸਿੱਖ ਸੰਘਰਸ਼ ਦੀਆਂ ਗੱਲਾਂ, ਸੰਤ ਬਾਬਾ ਜਰਨੈਲ ਸਿੰਘ ਜੀ ਦੀਆਂ ਗੱਲਾਂ ਦੁਬਾਰਾ ਪੰਜਾਬ ਦੀ ਧਰਤੀ ਤੇ ਉੱਪਰ ਕਰਨੀਆਂ ਸ਼ੁਰੂ ਕੀਤੀਆਂ ਸੀਗੀਆਂ, ਤਾਂ ਭਾਈ ਮਨਤੀਰ ਸਿੰਘ ਉਹਨਾਂ ਨੌਜਵਾਨਾਂ ਵਿੱਚੋਂ ਇੱਕ ਸਨ। ਸੋ ਉਹਨਾਂ ਸਮਿਆਂ ਦੇ ਵਿੱਚ ਵਿਦਿਆਰਥੀ ਜੀਵਨ ਦੌਰਾਨ ਜਿੱਥੇ ਉਹ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਵਿੱਚ ਸਰਗਰਮ ਰਹੇ ਆ, ਉੱਥੇ ਹੋਰ ਪੰਥਕ ਜਥੇਬੰਦੀਆਂ, ਹੋਰ ਦਲਾਂ, ਸੰਪਰਦਾਵਾਂ ਦੇ ਨਾਲ ਪੰਥ ਪੰਜਾਬ ਦੇ ਹਿੱਤ, ਪੰਥ ਤੇ ਪੰਜਾਬ ਦੇ ਖਾਤਰ ਜੋ ਲਹਿਰਾਂ, ਜੋ ਮੋਰਚੇ ਪੰਜਾਬ ਦੀ ਧਰਤੀ ਉੱਪਰ ਲਾਏ ਗਏ ਆ, ਉਹਨਾਂ ਦੇ ਵਿੱਚ ਮੋਹਰੀ ਰੋਲ ਅਦਾ ਕਰਦੇ ਹੋਏ ਉਹ ਸਰਗਰਮ ਰਹੇ ਆ। ਕੁਝ ਸਮਾਂ ਇਹਨਾਂ ਨੇ ਜੇਲ੍ਹ ਵੀ ਕੱਟੀ ਆ, ਯੂਏਪਾ ਦੇ ਕੇਸਾਂ ਤਹਿਤ ਨਾਭਾ ਜੇਲ੍ਹ ਦੇ ਵਿੱਚ ਵੀ ਰਹੇ ਆ। ਤੇ ਆਪਣੀ ਰਿਹਾਈ ਤੋਂ ਬਾਅਦ ਵੀ ਆਪਣੀ ਜੋ ਪੰਥਕ ਸੇਵਾਵਾਂ ਹੈਗੀਆਂ ਉਹਨਾਂ ਨੂੰ ਨਿਰੰਤਰ ਜਾਰੀ ਰੱਖਿਆ। ਤੇ ਅੱਜ ਕੱਲ੍ਹ ਉਹ ਪੰਥ ਸੇਵਕ ਜਥਾ ਦੁਆਬਾ ਦੇ ਨਾਲ ਸੇਵਾ ਕਰ ਰਹੇ ਆ। ਤੇ ਜੋ ਪੰਥ ਦੇ ਨੌਜਵਾਨ ਦੁਨੀਆ ਭਰ ਦੇ ਹੈਗੇ ਆ, ਉਹਨਾਂ ਨੂੰ ਗੁਰੂ ਖਾਲਸਾ ਪੰਥ ਦੀਆਂ ਪਰੰਪਰਾਵਾਂ ਦੇ ਨਾਲ ਤੇ ਜੋ ਆਪਣਾ ਜਿਹੜਾ ਅਸਲ ਅਮਲ ਹੈਗਾ ਉਹਦੇ ਨਾਲ ਜੁੜਨ ਵਾਸਤੇ ਹੋਕਾ ਦੇ ਰਹੇ ਆ। ਸੋ ਸਭ ਤੋਂ ਪਹਿਲਾਂ ਆਪਾਂ ਭਾਈ ਸਾਹਿਬ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ, ਪਿਛਲੇ ਦਿਨੀ ਜਿਵੇਂ ਆਪਾਂ ਵਾਲਸ ਕਲੈਕਸ਼ਨ ਦੇਖਣ ਆਪਾਂ ਗਏ ਸੀ, ਜਿਹੜਾ ਕਾਫੀ ਨਾਮੀ ਇੱਕ ਪ੍ਰਦਰਸ਼ਨੀ ਲੱਗੀ ਹੈਗੀ ਇੱਥੇ ਲੰਡਨ ਦੇ ਸ਼ਹਿਰ ਦੇ ਵਿੱਚ,
ਜੋ ਸਿੱਖ ਰਾਜ ਦੇ ਸੰਬੰਧਿਤ ਸਰਦਾਰ ਰਣਜੀਤ ਸਿੰਘ ਸੰਬੰਧਿਤ ਜਿੰਨੀਆਂ ਕੁਝ ਵਸਤਾਂ, ਕੁਝ ਨਿਸ਼ਾਨੀਆਂ ਮੌਜੂਦ ਹੈਗੀਆਂ ਜਿਹੜੇ ਸਿੱਖ ਸੰਗਤਾਂ ਅਤੇ ਆਮ ਲੋਕ ਕਾਫੀ ਦੇਖਣ ਜਾ ਰਹੇ ਆ। ਇਹਦੇ ਕਰਕੇ ਜੋ ਸਿੱਖ ਰਾਜ ਦੇ ਇਤਿਹਾਸ ਬਾਰੇ, ਉਹਦੇ ਢਾਂਚਿਆਂ ਬਾਰੇ, ਉਹਦੇ ਆਦਰਸ਼ਾਂ ਬਾਰੇ ਕਾਫੀ ਇੱਕ ਦਿਲਚਸਪੀ ਬਣੀ ਆ, ਖਾਸ ਕਰਕੇ ਇੱਧਰਲੇ ਇੰਗਲੈਂਡ ਦੇ ਨੌਜਵਾਨਾਂ ਦੇ ਵਿੱਚ ਵੀ। ਜਦੋਂ ਜਾ ਕੇ ਦੇਖਦੇ ਆ, ਇਹ ਸੋਚ ਰਹੇ ਆ ਵੀ ਜੋ ਸਿੱਖਾਂ ਦਾ ਰਾਜ ਪੰਜਾਬ ਦੀ ਧਰਤੀ ਉੱਪਰ ਸਿਰਜਿਆ ਗਿਆ ਸੀਗਾ, ਉਹ ਕਿਹੜੇ ਆਦਰਸ਼ਾਂ ਦੇ ਤਹਿਤ ਸਿਰਜਿਆ ਗਿਆ ਸੀਗਾ, ਕਿਹੜੇ ਤਰੀਕੇ ਦੇ ਨਾਲ, ਅਤੇ ਉਹ ਜਿਹੜਾ ਰਾਜ ਪ੍ਰਬੰਧ ਸੀਗਾ ਉਹ ਕਿੱਦਾਂ ਦਾ ਸੀਗਾ। ਵੀ ਜਦੋਂ ਆਪਾਂ ਕਹਿੰਦੇ ਹਾਂ ਵੀ ਇੱਕ ਸਿੱਖਾਂ ਦਾ ਇੱਕ ਐਗਜ਼ੈਂਪਲਰੀ ਮਾਡਲ ਹੋ ਸਕਦਾ ਰਾਜ ਪ੍ਰਬੰਧ ਦਾ, ਆਪਾਂ ਇਸ ਗੱਲਬਾਤ ਦੇ ਵਿੱਚ ਥੋੜ੍ਹਾ ਜਿਹਾ ਇਹਦੀਆਂ ਜਿਹੜੀਆਂ ਪਰਤਾਂ ਹੈਗੀਆਂ ਇਹਨਾਂ ਨੂੰ ਆਪਾਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਆਪਾਂ ਪ੍ਰਦਰਸ਼ਨੀ ਦੇਖ ਰਹੇ ਸੀਗੇ ਆਪਣੀ ਆਪਸ ਵਿੱਚ, ਜਦੋਂ ਆਪਾਂ ਗੱਲਬਾਤ ਕਰਦੇ ਸੀਗੇ, ਤੁਸੀਂ ਇੱਕ ਗੱਲ ਕਹੀ ਸੀਗੀ ਵੀ ਜਿਹੜਾ ਸਿੱਖਾਂ ਦਾ ਸੁਨਹਿਰੀ ਦੌਰ ਆ, ਜਦੋਂ ਇੱਕ ਰਾਜ ਆਪਣੇ ਥਾਂ 'ਤੇ ਜਿੱਥੇ ਹੈਗਾ, ਉੱਥੇ ਜੋ ਮਿਸਲਾਂ ਦਾ ਦੌਰ, ਜੋ 18ਵੀਂ ਸਦੀ ਦਾ ਇਤਿਹਾਸ ਆ, ਵੀ ਸਿੱਖਾਂ ਦਾ ਸੁਨਹਿਰੀ ਦੌਰ ਅਸਲ ਦੇ ਵਿੱਚ ਉਹ ਆ, ਅਤੇ ਜੋ ਅੱਜ ਦੇ ਮੌਜੂਦਾ ਹਾਲਾਤ ਹੈਗੇ ਆ ਕਾਫੀ ਮੇਲ ਖਾਂਦੇ ਆ। ਸੋ ਜੇ ਸ਼ੁਰੂ ਦੇ ਵਿੱਚ ਜਿਹੜੀ ਤੁਹਾਡੀ ਪਹਿਲੀ ਟਿੱਪਣੀ ਹੈਗੀ ਆ, ਜੇ ਤੁਸੀਂ ਸੰਖੇਪ ਦੇ ਵਿੱਚ ਇਸ ਗੱਲ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਦੱਸੋ ਵੀ ਜੋ 18ਵੀਂ ਸਦੀ ਦਾ ਇਤਿਹਾਸ ਆ, ਮਿਸਲ ਕਾਲ ਜਿਹੜੀ ਸੀਗੀ, ਉਹ ਸੁਨਹਿਰੀ ਦੌਰ ਆਪਾਂ ਕਿਸ ਕਾਰਨ ਕਰਕੇ ਮੰਨੀਏ? ਦੇਖੋ, ਇੱਕ ਤਾਂ ਜਿਹੜੀ ਵਾਇਰਲੈਸ ਕਲੈਕਸ਼ਨ ਅਸੀਂ ਦੇਖੀ ਕੱਲ੍ਹ, ਹੈ ਨਾ, ਉਹ ਸਿੱਖਾਂ ਦੇ ਇਤਿਹਾਸ ਨੂੰ, ਖਾਸ ਕਰ ਸਿੱਖਾਂ ਦੇ ਰਾਜ ਦੇ ਇਤਿਹਾਸ ਨੂੰ ਦੱਸਣ ਦੇ ਲਈ ਬਹੁਤ ਹੀ ਛੋਟੀ ਜਿਹੀ ਇੱਕ ਚੀਜ਼ ਹੈ। ਤੋ ਸਿੱਖਾਂ ਦਾ ਜਿਹੜਾ ਅਸਲ ਇਤਿਹਾਸ ਹੈ, ਜਿਸ ਤਰੀਕੇ ਦੇ ਨਾਲ 18ਵੀਂ ਸਦੀ 'ਚ ਵੀ, 19ਵੀਂ ਸਦੀ ਦੇ ਵਿੱਚ ਵੀ ਸਾਰਾ ਅੱਗੇ ਆਇਆ, ਉਸ ਨੂੰ ਸਮਝਣ ਦੇ ਲਈ ਇੱਕ ਬਹੁਤ ਹੀ ਛੋਟਾ ਜਿਹਾ ਇੱਕ ਮਤਲਬ ਬਿੰਦੂ ਮਾਤਰ ਇੱਕ ਚੀਜ਼ ਹੀ ਸਮਝਣੀ ਚਾਹੀਦੀ। ਉਹ ਠੀਕ ਹੈ ਕਿ ਜਿਹੜੇ ਇੰਗਲੈਂਡ ਦੇ ਵਿੱਚ ਜਾਂ ਹੋਰ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਬੱਚੇ ਵੱਡੇ ਪਲੇ ਹੋਏ ਆ, ਜਿਨ੍ਹਾਂ ਨੇ ਉਸ ਤਰ੍ਹਾਂ ਆਪਣੇ ਪਰਿਵਾਰਾਂ ਦੇ ਵਿੱਚੋਂ ਜਾਂ ਈਵਨ ਪੰਜਾਬ ਦੇ ਵਿੱਚੋਂ ਇਤਿਹਾਸਿਕ ਤੌਰ ਦੇ ਉੱਤੇ ਸਥਾਨ ਬੰਦੇ ਜਾਂ ਸਿੱਖ ਰਾਜ ਬਾਰੇ ਬਹੁਤਾ ਨਹੀਂ ਸੁਣਿਆ ਹੋਇਆ, ਉਹਨਾਂ ਦੀ ਇੰਟਰੋਡਕਸ਼ਨ ਲਈ ਉਹ ਠੀਕ ਹੋਊਗੀ। ਪਰ ਉਸ ਤੋਂ ਗੱਲ ਸ਼ੁਰੂ ਹੀ ਹੋਣੀ ਚਾਹੀਦੀ ਮੇਰੇ ਖਿਆਲ 'ਚ। ਉਹਦੇ ਬਹੁਤ ਜ਼ਿਆਦਾ ਵੱਡੇ ਪਸਾਰ ਹੈਗੇ ਆ, ਜਿਹੜੇ ਇੱਥੋਂ ਦੇ ਵੱਖ-ਵੱਖ ਪਲੇਟਫਾਰਮ, ਗੁਰਦੁਆਰਾ ਸਾਹਿਬ ਜਾਂ ਹੋਰ ਵੀ ਇਸ ਤਰ੍ਹਾਂ ਦੇ ਵੀ ਇੱਥੇ ਇੰਸਟੀਟਿਊਸ਼ਨ ਜਾਂ ਔਰਗੇਨਾਈਜੇਸ਼ਨ ਹੋਣਗੀਆਂ ਸਿੱਖਾਂ ਦੀਆਂ, ਉੱਥੋਂ ਹੋਣੇ ਚਾਹੀਦੇ। ਸੋ ਜਿੱਥੋਂ ਤੱਕ ਸਿੱਖਾਂ ਦੇ ਆਪਣੇ ਆਜ਼ਾਦ ਸੁਤੰਤਰ ਰਾਜ ਦੀ ਗੱਲ, ਸੋ ਉਹਦੇ ਸੰਬੰਧ ਦੇ ਵਿੱਚ ਤਾਂ ਇਹ ਹੈ ਕਿ ਸਿੱਖਾਂ ਦਾ ਲਗਭਗ 1764 ਤੋਂ ਸੁਤੰਤਰ ਰਾਜ ਸਥਾਪਿਤ ਹੋਇਆ। 1764 'ਚ ਸਾਂਝਾ ਮਿਸਲਾਂ ਦਾ ਰਾਜ ਪੰਜਾਬ ਦਾ ਜੇਹਲਮ ਦਰਿਆ ਤੋਂ ਲੈ ਕੇ ਅਤੇ ਜਮਨਾ ਤੱਕ। ਜੇ ਤੁਸੀਂ ਅੱਜ ਦੇ ਕੰਟੈਕਸਟ 'ਚ ਕਹਿਣਾ ਹੋਏ ਕਿ ਇੰਡੀਆ ਦੀਆਂ ਜਿਹੜੀਆਂ ਹਰਿਆਣਾ ਸਟੇਟ, ਉਹਦਾ ਕਾਫੀ ਪਾਰਟ, ਹੋਣ ਵਾਲੀ ਪੰਜਾਬ ਸਟੇਟ, ਅਤੇ ਜਿਹੜਾ ਪਾਕਿਸਤਾਨ ਵਾਲਾ ਪੰਜਾਬ, ਉਸ ਪੰਜਾਬ ਸਟੇਟ ਦਾ ਕਾਫੀ ਸਾਰਾ ਪਾਰਟ, ਸਾਰਾ ਨਹੀਂ ਕਾਫੀ ਸਾਰਾ ਪਾਰਟ, ਉਹ ਸਾਰੇ ਦੇ ਵਿੱਚ ਲਗਭਗ ਸਿੱਖਾਂ ਦਾ ਰਾਜ ਵੱਡੇ ਰੂਪ ਦੇ ਵਿੱਚ 1764 ਸ਼ੁਰੂ ਹੋ ਗਿਆ ਸੀਗਾ। ਸੋ ਸੁਨਹਿਰੀ ਕਾਲ ਇਸ ਕਰਕੇ ਮੇਰੇ ਖਿਆਲ 'ਚ ਕਹਿਣਾ ਚਾਹੀਦਾ ਕਿ ਅੱਜ ਜਦੋਂ ਅਸੀਂ ਉਹਦੇ ਬਾਰੇ ਗੱਲ ਕਰ ਰਹੇ ਹਾਂ ਨਾ, ਤਾਂ ਸ਼ਾਇਦ ਇਹ ਗੱਲਾਂ ਕੋਈ ਬਹੁਤੀਆਂ ਅਸਚਰਜ ਨਾ ਲੱਗਣ, ਪਰ ਉਸ ਸਮੇਂ ਦੇ ਹਿਸਾਬ ਦੇ ਨਾਲ ਇਹ ਜਿਹੜੇ ਕਨਸੈਪਟ ਗੁਰਮਤਿ ਦੇ ਰਾਹੀਂ ਦਸੇ ਪਾਤਸ਼ਾਹੀਆਂ ਨੇ ਦਿੱਤੇ, ਉਸ ਕਨਸੈਪਟ ਨੂੰ ਇਸ ਧਰਤੀ ਦੇ ਉੱਤੇ ਰੂਪਮਾਨ ਕੀਤਾ। ਜਿਹੜਾ ਸਾਡਾ ਮੀਰੀ ਪੀਰੀ ਦਾ ਕਨਸੈਪਟ ਸੀਗਾ, ਉਹ ਰੂਪਮਾਨ ਕੀਤਾ। ਉਸ ਵੇਲੇ ਦੇ ਹਿਸਾਬ ਦੇ ਨਾਲ ਉਹ ਬਹੁਤ ਜ਼ਿਆਦਾ ਐਡਵਾਂਸਡ, ਬਿਯੋਂਡ ਟਾਈਮ ਗੱਲਾਂ ਸੀਗੀਆਂ। ਮਸਲਨ ਕਿ ਜਿਹੜਾ ਸਰਬੱਤ ਦੇ ਭਲੇ ਦੇ ਰਾਜ ਦਾ ਕਨਸੈਪਟ ਹੈ, ਜਿਹਦੇ ਵਿੱਚ ਪਾਤਸ਼ਾਹ ਨੇ ਕਿਹਾ ਕਿ ਨਾਨਕ ਸਭ ਮੈਂ ਰਬ ਰਹਿਆ, ਥਾਨ ਥਨੰਤਰ ਸੋਏ, ਕਿ ਅਕਾਲ ਪੁਰਖ ਇਕੱਲੇ ਮਨੁੱਖਾਂ ਦੀ ਇੱਕ ਬਰਾਬਰਤਾ ਦੀ ਨਹੀਂ ਗੱਲ, ਪੂਰੇ ਚਾਰੇ ਖਾਣੀਆਂ ਦੇ ਵਿੱਚ ਅਤੇ ਥਾਨ ਥਨੰਤਰ ਸਾਰੀ ਕੁਦਰਤ 'ਚ ਵਸ ਰਿਹਾ ਉਹ ਅਕਾਲ ਪੁਰਖ ਹੈ। ਉਹ ਸਾਰਿਆਂ ਦੇ ਵਿੱਚ ਤੁਸੀਂ ਅਕਾਲ ਪੁਰਖ ਨੂੰ ਦੇਖਣਾ, ਅਤੇ ਉਹਦੇ ਕਰਕੇ ਤੁਸੀਂ ਸਰਬੱਤ ਦਾ ਭਲਾ ਕਰ ਸਕਦੇ। ਇਸ ਤਰ੍ਹਾਂ ਦਾ ਕਨਸੈਪਟ ਰਾਜ ਦੇ ਵਿੱਚ ਉਤਾਰਨਾ ਜਾਂ ਈਵਨ ਸੋਚਣਾ ਐਗਜ਼ਿਸਟ ਹੀ ਨਹੀਂ ਕਰਦਾ ਸੀਗਾ ਪਹਿਲਾਂ। ਸੋ ਇਸ ਕਰਕੇ
ਉਸ ਤੋਂ ਬਿਨਾਂ ਜਿਹੜੇ ਇਸ ਬੁਨਿਆਦੀ ਕਨਸੈਪਟ 'ਚੋਂ ਸਰਬੱਤ ਦੇ ਭਲੇ 'ਚੋਂ ਡਰਾਈਵ ਹੁੰਦੇ ਬਾਕੀ ਕਨਸੈਪਟ ਹੈਗੇ, ਜਿਹੜਾ ਬੇਗਮਪੁਰੇ ਬਾਰੇ ਇੱਕ ਆਈਡੀਅਲ ਸੁਸਾਇਟੀ ਬਣਾਉਣੀ, ਇਹਦੇ ਵਿੱਚ ਮਹਾਰਾਜ ਕਹਿੰਦੇ ਕਿ ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀਓ, ਕਿ ਐਸੀ ਸੁਸਾਇਟੀ ਜਿਹਦੇ ਵਿੱਚ ਕੋਈ ਅਦਰ ਨਹੀਂ ਹੈ, ਜਿੱਥੇ ਪਾਤਸ਼ਾਹ ਦੇ ਰਾਜ ਦਾ ਆਈਡੀਆ ਸੀਗਾ, ਹਲੇਮੀ ਰਾਜ ਦਾ, ਜਿੱਥੇ ਸਾਰੇ ਸੁਖੀ ਵਸਣ, ਜਿੱਥੇ ਪਾਤਸ਼ਾਹ ਨੇ ਪਹਿਲੀ ਵਾਰੀ ਇਹ ਗੱਲ ਕੀਤੀ, 10ਵੇਂ ਪਾਤਸ਼ਾਹ ਨੇ ਵਰ ਦਿੱਤਾ ਕਿ ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ। ਉਸ ਤੋਂ ਪਹਿਲਾਂ ਰਾਜ ਚਾਹੇ ਕਿਸੇ ਵੀ ਵੰਨਗੀ ਦਾ ਦੁਨੀਆ ਦੇ ਕਿਸੇ ਖਿੱਤੇ 'ਚ ਵੀ ਹੋਇਆ ਹੋਵੇ, ਉਹ ਐਲੀਟ ਦੇ ਕੁਛ ਖਾਸ ਹਿੱਸਿਆਂ ਤੱਕ ਮਹਿਦੂਦ ਸੀਗਾ ਰਾਜ, ਅਤੇ ਪਾਤਸ਼ਾਹ ਨੇ ਬਿਲਕੁਲ ਲੋਕਾਂ ਨੂੰ ਰਾਜ ਦਿੱਤਾ। ਜਿੱਥੇ ਪਾਤਸ਼ਾਹ ਜਿਹੜਾ ਗੁਰਮਤਿ ਦਾ ਆਈਡੀਆ ਹੰਨੇ ਹੰਨੇ ਮੀਰੀ ਦਾ ਸੀਗਾ, ਕਿ ਜਿਹੜੀ ਸਟੇਟ ਦੀ ਤਾਕਤ ਹੈ, ਜਿਹੜੀ ਸੱਤਾ ਪਾਵਰ ਹੈ, ਉਹ ਬਿਲਕੁਲ ਸਭ ਤੋਂ ਹੇਠਲੇ ਲੈਵਲ ਤੱਕ, ਮਤਲਬ ਉਸ ਵਕਤ ਪੰਜਾਬ ਦੇ ਵਿੱਚ ਜਿਹੜਾ ਪਿੰਡ ਹੈ ਉਹ ਸਭ ਤੋਂ ਬੁਨਿਆਦੀ ਇਕਾਈ ਸੀਗਾ, ਉਸ ਇਕਾਈ ਤੱਕ ਪਾਵਰ ਦੀ ਡਿਸਟਰੀਬਿਊਸ਼ਨ, ਅਤੇ ਉਹ ਵੀ ਐਨ ਪੂਰੀ ਬਰਾਬਰ। ਸੋ ਇਸ ਤਰ੍ਹਾਂ ਦੇ ਜਿਹੜੇ ਬੁਨਿਆਦੀ ਕਨਸੈਪਟ ਅੱਜ ਵੀ ਮੈਂ ਕਹਿੰਦਾ ਕਿ ਡੈਮੋਕ੍ਰੇਸੀ ਦੇ ਇੰਨੇ ਸਾਰੇ ਢੰਡੋਰੇ ਦੇ ਬਾਵਜੂਦ ਇੰਨੀ ਸਪਸ਼ਟਤਾ ਦੇ ਨਾਲ ਅੱਜ ਵੀ ਨਹੀਂ ਲਾਗੂ ਕੀਤੇ ਜਾ ਸਕੇ। ਉਹ ਮਿਸਲਾਂ ਦੇ ਕਾਲ ਵੇਲੇ ਇਹ ਹੰਨੇ ਹੰਨੀ ਮੀਰੀ ਦਾ ਕਨਸੈਪਟ, ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦੇਣ ਦਾ ਕਨਸੈਪਟ, ਹਲੇਮੀ ਰਾਜ ਦਾ ਕਨਸੈਪਟ, ਇਹ ਸਾਰੇ ਅਸੂਲ ਉਸ ਵਕਤ 18ਵੀਂ ਸਦੀ ਸਿੱਖਾਂ ਨੇ ਇਸ ਧਰਤੀ 'ਤੇ ਜ਼ਾਹਰਾ ਰੂਪ 'ਚ ਲਾਗੂ ਕਰਕੇ ਦਿਖਾਏ। ਸੋ ਮੈਂ ਸਮਝਦਾ ਇਕੱਲਾ ਸਿੱਖਾਂ ਲਈ ਨਹੀਂ, ਪੂਰੀ ਦੁਨੀਆ ਦੀ ਪੋਲੀਟੀਕਲ ਹਿਸਟਰੀ ਦੇ ਵਿੱਚ ਉਹ ਗੋਲਡਨ ਪੀਰੀਅਡ ਸਟਿਲ ਅਜੇ ਵੀ। ਜਿੰਨੀਆਂ ਗੱਲਾਂ ਤੁਸੀਂ ਗਿਣਾਈਆਂ ਹੈਗੀਆਂ, ਬਹੁਤ ਸਾਰੇ ਨੌਜਵਾਨਾਂ ਵਾਸਤੇ ਜਦੋਂ ਸੁਣਨਗੇ ਬਹੁਤ ਇਹ ਹੈਰਾਨ ਕਰਨ ਵਾਲੀਆਂ ਗੱਲਾਂ ਹੈਗੀਆਂ, ਕਿਉਂਕਿ ਜਦੋਂ ਆਪਾਂ ਆਈਡੀਅਲ ਰਾਜ ਦੀ ਗੱਲ ਵੀ ਕਰਦੇ ਹਾਂ, ਜਿੰਨੀਆਂ ਵੀ ਚੀਜ਼ਾਂ ਤੁਸੀਂ ਗਿਣਾਈਆਂ, ਉਹ ਸਿਰਫ ਇਹ ਨਹੀਂ ਵੀ ਉਹ ਬਹੁਤ ਜਸਟ ਸੀ ਜਾਂ ਬਹੁਤ ਇਕੁਆਲਿਟੀ ਸੀ, ਕਿਉਂ ਉਹ ਸਾਰੀਆਂ ਗੱਲਾਂ ਤਾਂ ਸੀਗੀਆਂ, ਪਰ ਜਿਸ ਬੁਨਿਆਦ, ਜਿਸ ਸਿਧਾਂਤ ਦੇ ਉੱਪਰ ਸਾਰੀਆਂ ਟਿਕੀਆਂ ਸੀਗੀਆਂ, ਆਈ ਥਿੰਕ ਇਹ ਇੱਕ ਡਿਫਰੈਂਟ ਡਾਇਮੈਂਸ਼ਨ ਆ ਵੀ ਜਦੋਂ ਆਪਾਂ ਰਾਜ ਬਾਰੇ ਸੋਚਦੇ ਹਾਂ, ਉਹਦਾ ਇੱਕ ਬਿਲਕੁਲ ਇੱਕ ਹੋਰ ਡਾਇਮੈਂਸ਼ਨ ਤੁਸੀਂ ਥੋੜ੍ਹੀ ਜਿਹੀ ਉਜਾਗਰ ਕੀਤੀ ਹੈਗੀ ਆ। ਕਿਉਂ ਜਦੋਂ ਆਪਾਂ ਖਾਸ ਕਰਕੇ ਵਾਲਸ ਕਲੈਕਸ਼ਨ ਦੇ ਵਿੱਚ ਜਦੋਂ ਆਪਾਂ ਗਏ ਹਾਂ, ਜਿਸ ਤਰੀਕੇ ਨਾਲ ਉਹ ਸਾਰੇ ਪ੍ਰਦਰਸ਼ਨੀ ਤਿਆਰ ਕੀਤੀ ਗਈ ਹੈ, ਜਿਹੜੀ ਗੱਲਬਾਤ ਹੋ ਰਹੀ ਆ, ਉਹ ਇੱਕ ਬਿਲਕੁਲ ਨੋਸਟਾਲਜੀਆ ਦੀ ਗੱਲ ਹੋ ਰਹੀ ਆ ਵੀ ਜਿਹੜਾ ਆਪਣਾ ਰਾਜ ਸੀਗਾ, ਜਿੰਨੀਆਂ ਉਹ ਤਸਵੀਰਾਂ ਉਹਨਾਂ ਨੇ ਸਾਨੂੰ ਦਿਖਾਈਆਂ ਵੀ ਇਹ ਸਿੱਖੀ ਦੀ ਸਿਖਰਲਾ ਇੱਕ ਪੁਆਇੰਟ ਸੀਗਾ। ਪਰ ਜੋ ਤੁਸੀਂ ਦੱਸ ਰਹੇ ਆ ਵੀ ਉਹ ਜਿਹੜਾ ਆਦਰਸ਼, ਜਿਹੜਾ ਉਹ ਰਾਜ, ਉਹ ਆਪਣੇ ਚਮਕ ਦਮਕ ਕਰਕੇ ਨਹੀਂ, ਪਰ ਜੋ ਨਿਆਂਕਾਰੀ ਪ੍ਰਬੰਧ ਲੋਕਾਂ ਵਾਸਤੇ, ਸੰਗਤਾਂ ਵਾਸਤੇ ਉਹ ਤਿਆਰ ਕੀਤਾ ਗਿਆ, ਉਹ ਇੱਕ ਮਿਸਾਲੀ ਰਾਜ ਪ੍ਰਬੰਧ ਸੀਗਾ। ਸੋ ਇੱਕ ਤਾਂ ਹੋ ਗਿਆ ਵੀ ਆਦਰਸ਼ਕ ਰੂਪ ਦੇ ਵਿੱਚ ਵੀ ਕਿਹੜੇ ਸਿਧਾਂਤਾਂ ਅਨੁਸਾਰ ਰਾਜ ਸਿਰਜਿਆ ਗਿਆ, ਉਹ ਬਹੁਤ ਵੱਡੀ ਗੱਲ ਹੈਗੀ, ਜਿਹਦੇ ਬਾਰੇ ਆਪਾਂ ਥੋੜ੍ਹਾ ਜਿਹਾ ਹੋਰ ਖੋਲ੍ਹ ਕੇ ਗੱਲ ਕਰਾਂਗੇ। ਪਰ ਦੂਜਾ ਜਿਹੜਾ ਮੈਨੂੰ ਲੱਗਦਾ ਵੀ ਉਹ ਜਿਹੜੀ 18ਵੀਂ ਸਦੀ ਦਾ ਇਤਿਹਾਸ ਆ, ਇੰਨਾ ਗੁੰਝਲਦਾਰ ਆ, ਇੰਨਾ ਵੋਲੇਟਾਈਲ ਸਮਾਂ ਸੀਗਾ, ਜਿੱਥੇ ਇੰਟਰਨੈਸ਼ਨਲੀ ਵੀ ਕਿੰਨੀਆਂ ਧਿਰਾਂ ਸੀਗੀਆਂ ਜਿਹੜੇ ਇਸ ਖਿੱਤੇ ਦੇ ਵਿੱਚ ਲੜ ਰਹੀਆਂ ਸੀਗੀਆਂ। ਅਤੇ ਜਦੋਂ ਬੰਦਾ ਸਿੰਘ ਬਹਾਦਰ ਦੇ ਰਾਜ ਜੋ 1710 ਲਗਭਗ ਸਿਰਜਿਆ ਗਿਆ ਸੀਗਾ, ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਉਹ ਪੂਰੀ 18ਵੀਂ ਸਦੀ ਦਾ ਇਤਿਹਾਸ ਜੰਗਾਂ ਯੁੱਧਾਂ ਦਾ, ਸ਼ਹਾਦਤਾਂ ਦਾ, ਜਿੱਥੇ ਸਿੰਘਾਂ ਦੇ ਸਿਰਾਂ 'ਤੇ ਮੁੱਲ ਪੈਂਦੇ ਆ, ਵੀ ਜਿਹੜਾ ਆਪਣਾ ਮੁਹਾਵਰਾ ਹੀ ਬਣ ਗਿਆ ਵੀ ਉਹ ਅਸਲ ਦੇ ਵਿੱਚ ਉਹ ਸਾਰਾ ਕੁਛ ਵਾਪਰਿਆ ਸਿੱਖਾਂ ਦੇ ਨਾਲ। ਸੋ ਇਹ ਜਿਹੜੀ ਸਿੱਖ ਰਾਜ ਸਿਰਜਣ ਤੱਕ ਜਿਹੜਾ ਸੰਘਰਸ਼ ਲੜਿਆ ਗਿਆ, ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਵਿਸਥਾਰ ਦੇ ਨਾਲ ਦੱਸੋ ਵੀ ਉਹ ਜਿਹੜੀ ਲੜੀ ਆ, ਉਹ ਜਿਹੜਾ ਪ੍ਰੋਸੈਸ ਆ, ਵੀ ਉਹ ਗੱਲਬਾਤ ਤੁਰਦੀ ਕਿੱਥੋਂ ਆ, ਅਤੇ ਖਾਲਸੇ ਨੇ ਇੰਨੇ ਸਾਰੇ ਵੋਲੇਟਾਈਲ ਸਮੇਂ ਦੇ ਵਿੱਚ ਇਹਨੂੰ ਨੈਵੀਗੇਟ ਕਿਸ ਤਰੀਕੇ ਨਾਲ ਕੀਤਾ। ਹਾਂ, ਇੱਕ ਗੱਲ ਜਿਹੜੀ ਮੈਂ ਐਡ ਕਰਨਾ ਚਾਹੁੰਦਾ ਨਾ ਪਿਛਲੇ ਸਵਾਲ ਦੇ ਆਨਸਰ 'ਚ ਹੀ, ਉਹ ਇਹ ਹੈ ਕਿ ਸਿੱਖਾਂ ਦੇ ਲਈ ਉਹ ਪੋਲੀਟੀਕਲ, ਸਿੱਖਾਂ ਦੇ ਲਈ ਦੁਨੀਆ ਦੀ ਮਤਲਬ ਪੋਲੀਟਿਕਸ ਦੀ ਜਿਹੜੀ ਸਾਰੀ ਟਾਈਮ ਲਾਈਨ ਹੈ, ਉਹਦੇ ਵਿੱਚ ਗੋਲਡਨ ਕਿਵੇਂ, ਮਤਲਬ ਜੇ ਤੁਸੀਂ ਉਸ ਵੇਲੇ ਕੰਪੈਰੀਜ਼ਨ ਕਰੋ ਸਿੱਖਾਂ ਦੇ ਰਾਜ ਦੇ ਆਈਡੀਏ ਦਾ, ਹੁਣ ਯੂਰਪ ਸੀਗਾ, ਯੂਰਪ ਦੇ ਵਿੱਚ ਉਸ ਵੇਲੇ ਫਰਾਂਸ ਦੇ ਵਿੱਚ ਹਜੇ ਮਨਾਰਕੀ ਸੀਗੀ, ਰਸ਼ੀਆ ਦੇ ਵਿੱਚ ਹਜੇ ਮਨਾਰਕੀ ਸੀਗੀ ਉਹਨਾਂ ਦਿਨਾਂ 'ਚ, ਇੰਗਲੈਂਡ ਦੇ ਵਿੱਚ ਬੇਸ਼ੱਕ ਪਾਰਲੀਮੈਂਟ ਦਾ ਆਈਡੀਆ ਆ ਗਿਆ ਸੀਗਾ, ਬਟ ਇੱਥੇ ਵੀ ਆਪਣੇ ਲੋਕਾਂ ਦੇ ਭਲੇ ਲਈ, ਆਪਣੇ ਲੋਕਾਂ 'ਚੋਂ ਵੀ ਆਪਣੇ ਅਲੀਟ ਦੇ ਭਲੇ ਲਈ ਰਾਜ ਦੀ ਗੱਲ ਚੱਲ ਰਹੀ ਸੀਗੀ। ਅਮਰੀਕਾ 'ਚ ਅਜੇ ਉਸ ਤਰ੍ਹਾਂ ਬਿਲਕੁਲ ਹੀ ਪੁਰਾਣਾ ਜੰਗਲ ਰਾਜ ਵਾਲਾ ਸਟਾਈਲ ਨਹੀਂ ਚੱਲ ਰਿਹਾ ਸੀਗਾ। ਤੋ ਏਸ਼ੀਆ ਦੇ ਵਿੱਚ ਵੀ ਤੁਰਕ ਸੀਗੇ, ਅਫਗਾਨ ਸੀਗੇ, ਉਸ ਵੇਲੇ ਮਰਾਠੇ ਸੀਗੇ, ਉਹ ਸਾਰੇ ਹੀ
ਆਪੋ ਆਪਣੀ ਜਮਾਤ ਦੇ ਜਿਹੜੇ ਅਲੀਟ ਨੇ ਉਹਨਾਂ ਦੇ ਭਲੇ ਦੇ ਲਈ ਰਾਜ ਕਰਨ ਦੀ ਗੱਲ ਕਰ ਰਹੇ ਸੀਗੇ। ਜਿਸ ਵਕਤ ਸਿੱਖਾਂ ਨੇ ਇਸ ਖਿੱਤੇ ਦੇ ਵਿੱਚ, ਪੰਜਾਬ ਦੇ ਖਿੱਤੇ ਦੇ ਵਿੱਚ ਉਹ ਰਾਜ ਬਣਾਇਆ ਜਿਹੜਾ ਬਿਲਕੁਲ ਸਰਬੱਤ ਦੇ ਭਲੇ ਲਈ ਸੀਗਾ, ਜਿਹੜਾ ਰਾਜ ਦੇ ਵਿੱਚ ਐਲੀਟ ਨਹੀਂ, ਕੋਈ ਵੀ ਜਿਹੜਾ ਸੱਚ ਦੇ ਅਸੂਲ 'ਤੇ ਚੱਲਣ ਵਾਲਾ ਉਹ ਭਾਗੀਦਾਰ ਹੋ ਸਕਦਾ ਸੀ। ਸੋ ਇਸ ਕਰਕੇ ਇਹ ਚੀਜ਼ਾਂ ਹਜੇ ਉਸ ਤਰੀਕੇ ਦੇ ਨਾਲ ਸਾਡੇ ਸਾਹਮਣੇ ਨਹੀਂ ਆਈਆਂ ਜਿਸ ਤਰੀਕੇ ਦੇ ਨਾਲ ਆਉਣੀਆਂ ਚਾਹੀਦੀਆਂ ਸੀਗੀਆਂ। ਸੋ ਦੁਨੀਆ ਦੇ ਪੂਰੇ ਪੋਲੀਟੀਕਲ ਜਿਹੜਾ ਵੀ ਰਾਜ ਦਾ ਸਫ਼ਰ ਹੈ ਉਹਦੇ ਸਾਰੇ ਦੇ ਵਿੱਚ ਇਹ ਗੋਲਡਨ ਪੀਰੀਅਡ ਹੈ, ਇਕੱਲਾ ਸਿੱਖਾਂ ਲਈ ਨਹੀਂ। ਸੋ ਜਿਹੜੀ ਦੂਸਰੀ ਗੱਲ ਆਪਣੇ ਲਈ ਕਿ ਇਹ 18ਵੀਂ ਸਦੀ ਦੇ ਵਿੱਚ ਉਸ ਰਾਜ ਦੇ ਲਈ ਜਿਹੜੀ ਸਟਰਗਲ ਹੋਈ ਹੈ ਨਾ, ਉਹਦੇ ਸੰਬੰਧ ਦੇ ਵਿੱਚ ਜਦੋਂ 10ਵੇਂ ਪਾਤਸ਼ਾਹ ਜੀ ਦੇ ਇਸ ਜਹਾਨ 'ਚੋਂ ਸੱਚਖੰਡ ਪਿਆਨਾ ਕਰਨ ਤੋਂ ਬਾਅਦ ਸਿੱਖਾਂ ਦਾ ਪਹਿਲਾ ਰਾਜ ਆਇਆ ਬਾਬਾ ਬੰਦਾ ਸਿੰਘ ਬਹਾਦਰ ਅਤੇ ਸਾਂਝੇ ਰੂਪ ਦੇ ਵਿੱਚ ਜਿਹੜੀ ਫਾਈਟ ਲੜੀ ਗਈ 1716 ਦੇ ਵਿੱਚ। ਉਸ ਰਾਜ ਦੀ ਸਮਾਪਤੀ ਤੋਂ ਬਾਅਦ 10 ਸਾਲ ਲਗਭਗ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਪੋਲੀਟੀਕਲ ਐਕਟੀਵਿਟੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਐਕਟਿਵਿਜ਼ਮ ਹੈ ਉਹ ਨਹੀਂ ਦੇਖਣ ਨੂੰ ਮਿਲਿਆ। ਪਰ 10 ਸਾਲ ਬਾਅਦ 1725-26 'ਚ ਦੁਆਰਾ ਭਾਈ ਮਨੀ ਸਿੰਘ ਜੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਆਏ। ਉਦੋਂ ਜਿਹੜੇ ਪੁਰਾਣੇ ਸਿੱਖ ਸੀਗੇ ਉਹ ਹਿਸਟਰੀ ਦੇ ਵਿੱਚ ਮਿਲਦਾ ਕਿ ਦੀਵਾਨ ਦਰਬਾਰਾ ਸਿੰਘ, ਬਾਬਾ ਦੀਪ ਸਿੰਘ, ਨਵਾਬ ਕਪੂਰ ਸਿੰਘ, ਭਾਈ ਮਨੀ ਸਿੰਘ ਹੋਣੀ, ਇਹ ਸਾਰਿਆਂ ਨੇ ਆ ਕੇ ਦਰਬਾਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹ ਸ਼ੁਰੂ ਕੀਤਾ। ਅਤੇ ਉਦੋਂ ਪੰਜਾਬ ਦੇ ਵਿੱਚ ਉਹਨਾਂ ਨੇ ਜਿਹੜੇ ਵੀ ਸਿੱਖ ਦਰਸ਼ਨ ਕਰਨ ਆਉਂਦੇ ਸੀਗੇ ਉਹਨਾਂ ਨੂੰ ਉਹਨਾਂ ਨੇ ਇੱਕੋ ਹੀ ਗੱਲ ਕਿਹਾ ਕਿ ਤੁਸੀਂ ਆਪੋ ਆਪਣੇ ਇਲਾਕੇ ਦੇ ਵਿੱਚ ਜਾ ਕੇ ਸਿੱਖਾਂ ਦੇ ਜਥੇ ਬਣਾਓ। ਅਤੇ ਜਿਹੜੇ ਜਥੇ ਦੇ ਬੁਨਿਆਦੀ ਕੰਮ ਹੁੰਦੇ ਸੀਗੇ ਜਿਹੜੇ ਅੱਜ ਵੀ ਹੋਣੇ ਚਾਹੀਦੇ ਸਿੱਖਾਂ ਦੇ ਇੱਕ ਜਥੇ ਦੇ ਕਿਸੇ ਵੀ ਇਲਾਕੇ 'ਚ, ਉਹ ਜਿਹੜੀਆਂ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਸੰਗਤਾਂ ਬਣਦੀਆਂ ਆਈਆਂ ਉਸ ਆਈਡੀਏ 'ਤੇ ਹੀ ਆਧਾਰਿਤ ਸੀਗੇ, ਭਾਵ ਕਿ ਤੁਸੀਂ ਗੁਰਮਤਿ ਦੀ ਸਿੱਖਿਆ ਆਪ ਪ੍ਰਾਪਤ ਕਰਨੀ ਹੈ, ਅੱਗੇ ਵੰਡਣੀ ਹੈ। ਗੁਰਮਤਿ ਦਾ, ਗੁਰ ਇਤਿਹਾਸ ਦਾ ਅਤੇ ਸਿੱਖ ਇਤਿਹਾਸ ਆਪ ਪੜ੍ਹਨਾ ਹੈ ਅਤੇ ਅੱਗੇ ਉਹਦਾ ਪ੍ਰਚਾਰ ਕਰਨਾ ਹੈ। ਕੋਈ ਲੋੜਵੰਦ ਹੈ, ਗਰੀਬ ਹੈ, ਉਹਦੀ ਸਹਾਇਤਾ ਕਰਨੀ ਹੈ। ਕੋਈ ਨਿਮਾਣਾ ਨਿਤਾਣਾ ਹੈ, ਉਹਦੀ ਧਿਰ ਬਣਨਾ। ਪੰਥਕ ਸਰੋਕਾਰ ਆਏ ਉਹਦੇ ਲਈ ਯਥਾ ਸ਼ਕਤ ਆਪਣੀ ਯੋਗਦਾਨ ਪਾਉਣਾ। ਸੋ ਇਹਨਾਂ ਬੁਨਿਆਦੀ ਗੱਲਾਂ ਨੂੰ ਹੀ ਰੱਖ ਕੇ ਉਦੋਂ ਇਹ ਜਥੇ ਵੱਖ-ਵੱਖ ਪੂਰੇ ਜਿਹੜਾ ਇਹ ਸਾਊਥ ਏਸ਼ੀਆ ਸਬ ਕੰਟੀਨੈਂਟ ਉਹ ਸਾਰੇ 'ਚ ਹੀ ਬਣਨੇ ਸ਼ੁਰੂ ਹੋਏ। ਹੁਣ ਵਾਲੇ ਅਫਗਾਨਿਸਤਾਨ, ਈਰਾਨ ਤੋਂ ਲੈ ਕੇ ਤੁਰ ਦੱਖਣ ਤੱਕ, ਤਾਮਿਲਨਾਡੂ ਜਿਹੜਾ ਦ੍ਰਵਿੜਸਥਾਨ ਹੈਗਾ, ਅਤੇ ਪੂਰਾ ਈਸਟ ਦੇ ਵਿੱਚ ਅਸਾਮ, ਬੰਗਾਲ ਤੱਕ। ਤਾਂ ਉਸ ਵਕਤ ਇਹ ਜਦੋਂ ਬਣਨੇ ਸ਼ੁਰੂ ਹੋਏ ਅਤੇ ਉਸ ਵਕਤ ਹਿੰਦੁਸਤਾਨ ਜਿਹਨੂੰ ਕਹਿੰਦੇ ਹਨ, ਹਿੰਦੁਸਤਾਨ ਦੀ ਵੀ ਇਮੈਜੀਨੇਸ਼ਨ ਜਿਹੜੀ ਹੈਗੀ ਉਹ ਹੁਣ ਵਾਲੇ ਇੰਡੀਆ ਨਾਲ ਨਹੀਂ ਮੇਲ ਖਾਂਦੀ। ਉਦੋਂ ਹਿੰਦੁਸਤਾਨ ਜਿਹੜਾ ਨਾਰਥ ਇੰਡੀਆ ਦਾ ਪਾਰਟ ਹੈ, ਹੁਣ ਵਾਲੀ ਯੂਪੀ, ਰਾਜਸਥਾਨ ਦਾ ਪਾਰਟ, ਨਾਰਦਰਨ ਮੱਧ ਪ੍ਰਦੇਸ਼ ਦਾ ਨਾਰਦਰਨ ਪਾਰਟ, ਅਤੇ ਇਹਨੂੰ ਹੀ ਹਿੰਦੁਸਤਾਨ ਕਹਿੰਦੇ ਸੀਗੇ। ਉਸ ਵਕਤ ਇੰਡੀਆ ਦੇ ਵੱਖਰੇ ਵੱਖਰੇ ਹਿੱਸਿਆਂ ਦੇ ਵੱਖਰੇ ਵੱਖਰੇ ਐਜ਼ ਏ ਕੰਟਰੀ ਵੱਖਰੇ ਵੱਖਰੇ ਨਾਂ ਸੀਗੇ। ਸੋ ਉਦੋਂ ਹਿੰਦੁਸਤਾਨ ਦੇ ਤਖਤ ਦੇ ਉੱਤੇ ਮੁਗਲਾਂ ਦਾ ਰਾਜ ਸੀਗਾ। ਉਸ ਵਕਤ ਮੁਹੰਮਦ ਸ਼ਾਹ ਜ਼ਿਆਦਾ ਟਾਈਮ ਰਿਹਾ ਅਤੇ ਪੰਜਾਬ ਦੇ ਵਿੱਚ ਜ਼ਕਰੀਆ ਖਾਨ ਸੀਗਾ। ਅਤੇ ਜ਼ਕਰੀਆ ਖਾਨ ਦੇ ਜ਼ਮਾਨੇ ਦੇ ਵਿੱਚ ਸਿੱਖਾਂ ਦੀ ਸਟੇਟ ਦੇ ਨਾਲ ਫਾਈਟ ਸ਼ੁਰੂ ਹੋਈ ਜਦੋਂ ਉਹਨਾਂ ਨੇ ਲੋਕਲ ਪੱਧਰ ਦੇ ਉੱਤੇ ਇਹ ਕੰਮ ਕਰਨੇ ਸ਼ੁਰੂ ਕੀਤੇ। ਅਤੇ ਇਸ ਦੇ ਚੱਲਦਿਆਂ ਇੱਕ ਵਕਤ ਜਿਹੜਾ ਲਾਹੌਰ ਜਿਹੜਾ ਪੰਜਾਬ ਦੀ ਰਾਜਧਾਨੀ ਸੀਗਾ, ਤਾਂ ਪੰਜਾਬ ਦੇ ਵਿੱਚ ਵੀ ਜੇ ਮੈਂ ਥੋੜ੍ਹੀ ਹੋਰ ਡਿਟੇਲ ਕਰਨੀ ਚਾਹਾਂ ਤਾਂ ਪੰਜਾਬ ਦੇ 4 ਸੂਬੇ ਹੁੰਦੇ ਸੀਗੇ ਉਸ ਵਕਤ। ਲਾਹੌਰ ਸਾਰੇ ਪੰਜਾਬ ਦੀ ਰਾਜਧਾਨੀ ਸੀਗੀ। ਪੰਜਾਬ ਫਰਦਰ 5 ਸੂਬਿਆਂ 'ਚ ਵੰਡਿਆ ਹੁੰਦਾ ਸੀਗਾ। ਇੱਕ ਸੂਬਾ ਸਰਹੰਦ ਜਿਹੜਾ ਅੱਜ ਸਤਲੁਜ ਤੋਂ ਜਿੰਨਾ ਵੀ ਸਾਰਾ ਸਾਊਥ ਦੱਖਣ ਵਾਲਾ ਹਿੱਸਾ ਉਹ ਸਾਰਾ ਸੂਬਾ ਸਰਹੰਦ 'ਚ ਆਉਂਦਾ ਸੀਗਾ, ਕਰਨਾਲ, ਪਾਣੀਪਤ ਤੋਂ ਲੈ ਕੇ ਬਹਾਵਲਪੁਰ ਤੱਕ। ਇੱਕ ਬਿਸਤ ਦੁਆਬ ਜਿਹੜਾ ਦੁਆਬਾ ਹੁਣ ਵਾਲਾ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਸੁਲਤਾਨਪੁਰ ਲੋਧੀ। ਇੱਕ ਲਾਹੌਰ ਸੂਬਾ ਹੁੰਦਾ ਸੀਗਾ, ਸਾਰਾ ਮਾਝਾ, ਲਾਹੌਰ, ਸ਼ੇਖੂਪੁਰਾ, ਗੁਜਰਾਂਵਾਲਾ, ਇਹ ਸਾਰੇ ਇਲਾਕੇ, ਕਸੂਰ। ਇੱਕ ਮੁਲਤਾਨ ਸੂਬਾ ਹੁੰਦਾ ਸੀਗਾ ਪੰਜਾਬ ਦਾ ਜਿਹੜਾ ਬਿਲਕੁਲ ਵੈਸਟ ਦੇ ਵਿੱਚ ਜਿਹੜੇ ਜ਼ਿਲ੍ਹੇ ਪੈਂਦੇ ਆ, ਲਾਇਲਪੁਰ, ਮੁਲਤਾਨ, ਇੱਧਰ
ਅਤੇ ਇੱਕ 4 ਮਹਿਲ ਸੂਬਾ ਹੁੰਦਾ ਸੀਗਾ ਪੰਜਾਬ ਦਾ, ਜਿਹੜਾ ਬਿਲਕੁਲ ਨਾਰਥ ਦੇ ਪੰਜਾਬ ਦੇ ਜ਼ਿਲ੍ਹੇ ਜੇਹਲਮ, ਸਿਆਲਕੋਟ, ਅਟਕ, ਇਹ ਜ਼ਿਲ੍ਹੇ। ਤੋ ਪੰਜਾਬ ਦੀ ਜਿਹੜੀ ਰਾਜਧਾਨੀ ਦੇ ਆਸ-ਪਾਸ ਸਿੱਖਾਂ ਦੀ ਜਿਹੜੀ ਪੋਲੀਟੀਕਲ ਪਾਵਰ ਸੀਗੀ, ਉਹ 6-7 ਸਾਲ 'ਚ ਹੀ 1733 ਤੱਕ ਇੰਨੀ ਪਾਵਰਫੁਲ ਹੋ ਗਈ ਸੀ ਕਿ ਉਸ ਵਕਤ ਜਿਹੜੇ ਪੂਰੇ ਪੰਜਾਬ ਦਾ ਗਵਰਨਰ ਸੀਗਾ, ਉਹਨੂੰ ਸਿੱਖਾਂ ਦੇ ਨਾਲ ਇੱਕ ਸਮਝੌਤਾ ਕਰਨਾ ਪਿਆ। ਅਤੇ ਉਸ ਸਮਝੌਤੇ ਤੋਂ ਬਾਅਦ ਸਿੱਖਾਂ ਨੇ ਦੁਬਾਰਾ ਆਪਣੇ ਆਪ ਨੂੰ ਔਰਗੇਨਾਈਜ਼ ਕੀਤਾ। ਜਿਹੜੇ ਛੋਟੇ ਛੋਟੇ ਜਥੇ ਸੀਗੇ ਉਹ ਵੱਡੇ 5 ਜਥਿਆਂ ਦੇ ਵਿੱਚ ਬਣਾਏ। ਪਰ ਛੇਤੀ ਫਿਰ ਇੱਕ ਹੋਰ ਨਵੀਂ ਪਾਵਰ ਦੀ ਉੱਥੇ ਇੰਟਰੋਡਕਸ਼ਨ ਹੋ ਗਈ 1739 'ਚ, ਜਦੋਂ ਨਾਦਰ ਸ਼ਾਹ ਆਇਆ। ਅਫਗਾਨ ਆਉਣ ਲੱਗ ਗਏ ਅਤੇ ਇਰਾਨੀ ਆਉਣ ਲੱਗ ਗਏ। ਜਿਵੇਂ ਇੱਥੇ ਮਾੜਾ ਜਿਹਾ ਤੁਹਾਡੀ ਗੱਲ ਨੂੰ ਰੋਕਾਂ, ਵੀ ਜਿਹੜੇ ਜਥੇ ਸੀਗੇ, ਤੁਸੀਂ ਜਿਹੜਾ ਉਹਨਾਂ ਦਾ ਕੰਮ ਆ, ਵੀ ਤੁਸੀਂ ਕੁਝ ਗੱਲਾਂ ਗਣਾਈਆਂ ਵੀ ਗੁਰਮਤਿ ਦਾ ਪ੍ਰਚਾਰ ਕਰਨਾ, ਸਿੱਖ ਇਤਿਹਾਸ ਦਾ, ਲੋੜਵੰਦਾਂ ਦੀ ਸਹਾਇਤਾ ਕਰਨੀ ਆ। ਉਸ ਤੋਂ ਇਲਾਵਾ ਜਿਹੜੇ ਗਰੀਬ ਦੀ ਰੱਖਿਆ, ਜਰਵਾਣੀ ਦੀ ਪੱਖਿਆ ਵਾਸਤੇ ਵੀ ਉਹਨਾਂ ਦੀ ਸਰਗਰਮੀ ਕਿੱਦਾਂ ਦੀ ਸੀਗੀ, ਵੀ ਇੱਥੋਂ ਤੱਕ ਵੀ ਉਹਨਾਂ ਨੇ ਗਵਰਨਰ ਨੂੰ ਮਜਬੂਰ ਕਰ ਲਿਆ ਵੀ ਇਹਨਾਂ ਨਾਲ ਕੋਈ ਨਾ ਕੋਈ ਗੱਲਬਾਤ ਸਾਨੂੰ ਕਰਨੀ ਪਊ। ਉਹ ਇਸ ਮੁਕਾਮ ਤੱਕ ਆਪਾਂ ਕਿਵੇਂ ਪਹੁੰਚੇ? ਉਸ ਵਕਤ ਜਿਹੜਾ ਸਟੇਟ ਦਾ ਆਈਡੀਆ ਸੀਗਾ, ਸਟੇਟ ਦੇ 2 ਹੀ ਮੁੱਖ ਰੂਪ ਦੇ ਵਿੱਚ ਫਰਜ਼ ਮੰਨੇ ਜਾਂਦੇ ਸੀਗੇ। ਇੱਕ ਐਕਸਟਰਨਲ ਅਗਰੈਸ਼ਨ ਤੋਂ ਸੁਰੱਖਿਆ ਦੇਣੀ, ਇੱਕ ਇੰਟਰਨਲੀ ਜਸਟਿਸ ਦੇਣਾ। ਕੋਈ ਆਪਸੀ ਕਲੇਸ਼ ਹੋ ਜਾਂਦੇ ਆ ਲੋਕਾਂ 'ਚ, ਤਾਂ ਉਹ ਇਹ ਦੋਨੋਂ ਕੰਮ ਜਥੇ ਕਰਨ ਲੱਗ ਗਏ ਸੀਗੇ ਸਟੇਟ ਤੋਂ ਬਾਹਰ ਹੀ ਹੋ ਕੇ। ਸਟੇਟ ਤੋਂ ਬਾਹਰ ਹੀ ਹੋ ਕੇ। ਤਾਂ ਉਹਦੇ ਕਰਕੇ ਜਦੋਂ ਵੀ ਸਟੇਟ ਤੁਹਾਡੇ ਨਾਲ ਉਦੋਂ ਹੀ ਪੰਗਾ ਲੈਂਦੀ ਜਦੋਂ ਉਹਨੂੰ ਲੱਗੇ ਵੀ ਇਹ ਤੇਰੇ ਸਾਡੇ ਨਾਲ ਕੰਪੀਟੀਸ਼ਨ 'ਚ ਆ ਸਕਦੀ ਹੈ, ਕੰਪੀਟੀਸ਼ਨ ਦਾ ਪੋਟੈਂਸ਼ੀਅਲ ਆ। ਸੋ ਉਸ ਸਾਈਡ ਨੂੰ ਜਦੋਂ ਚੱਲਣਾ ਸ਼ੁਰੂ ਹੋਇਆ ਕੰਮ, ਫਿਰ ਸਟੇਟ ਨਾਲ ਕਨਫਲਿਕਟ ਸ਼ੁਰੂ ਹੋਇਆ। ਸਟੇਟ ਇਹ ਕਦੇ, ਹੁਣ ਦੀ ਅੱਜ ਦੀ ਸਟੇਟ ਵੀ ਇਹ ਕਦੇ ਅਲਾਓ ਨਹੀਂ ਕਰਦੀ ਕਿ ਤੁਸੀਂ ਲੋਕਾਂ ਨੂੰ ਜਸਟਿਸ ਦੇਣ ਲੱਗ ਜਾਓ। ਉਹ ਸਦਾ ਇਹ ਚਾਹੁੰਦੇ ਕਿ ਸਾਡੇ ਇੰਸਟੀਟਿਊਸ਼ਨਸ ਦੇ ਰਾਹੀਂ ਜਸਟਿਸ ਹੋਏ। ਅਸੀਂ ਸਿਕਿਉਰਿਟੀ ਦੀ ਇੱਕੋ ਇੱਕ ਇੱਥੇ ਪਾਵਰ ਹੋਈ ਹੈ ਲੋਕਾਂ ਨੂੰ, ਸਿਕਿਉਰਿਟੀ ਸਾਡੀ ਮੋਨੋਪੋਲੀ ਹੋਵੇ ਸਾਡੀ ਔਨ ਦ ਯੂਜ਼ ਆਫ ਫੋਰਸ। ਸੋ ਇਹ ਤੋਂ ਸ਼ੁਰੂ ਹੋਇਆ ਇਸ ਕਨਫਲਿਕਟ। ਉਹ ਪਹਿਲਾਂ ਲੋਕਲ ਸੀਗਾ, ਫਿਰ ਹੌਲੀ ਹੌਲੀ ਜਿੱਦਾਂ ਜਥੇ ਤਕੜੇ ਹੁੰਦੇ ਗਏ ਉਹ ਫੈਲਦਾ ਗਿਆ। ਪਰ ਉੱਥੇ ਇੱਕ ਨਵੀਂ ਡਾਇਮੈਂਸ਼ਨ ਫਿਰ 1739 ਤੋਂ ਬਾਅਦ ਹੋਈ, ਜਦੋਂ ਨਾਦਰ ਸ਼ਾਹ ਆਇਆ। ਉਹ ਤਾਂ ਇਰਾਨੀ ਸੀਗਾ, ਬਟ ਉਹਦੇ ਨਾਲ ਬਹੁਤੀ ਫੌਜ ਅਫਗਾਨ ਸੀਗੀ। ਅਤੇ 1748 'ਚ ਜਦੋਂ ਅਹਿਮਦ ਸ਼ਾਹ ਅਬਦਾਲੀ ਉੱਥੇ ਅਫਗਾਨਿਸਤਾਨ ਦਾ ਬਾਦਸ਼ਾਹ ਬਣ ਗਿਆ, ਨਾਦਰ ਸ਼ਾਹ ਦਾ ਕਤਲ ਹੋ ਗਿਆ, ਤਾਂ ਫਿਰ ਉਹ ਬਿਲਕੁਲ ਪਿਓਰ ਪਠਾਨ ਪਖਤੂਨ ਪਾਵਰ ਬਣ ਗਈ ਅਫਗਾਨਿਸਤਾਨ। ਉਸ ਤੋਂ ਬਾਅਦ ਫਿਰ ਲਗਾਤਾਰ ਹੀ ਪਠਾਨ ਹੈ ਜਿਹੜੇ ਅਫਗਾਨ ਹੈ, ਉਹ ਵੀ ਪੰਜਾਬ ਦੇ ਉੱਤੇ ਰਾਜ ਕਰਨ ਦੇ ਦਾਅਵੇਦਾਰ ਬਣ ਗਏ। ਸੋ ਇੱਕ ਤਾਂ ਉੱਥੇ ਪਹਿਲਾਂ ਹੀ ਮੁਗਲ ਸੀਗੇ ਜਿਹੜੇ ਲੰਬੇ ਸਮੇਂ ਤੋਂ ਚੱਲ ਰਹੇ ਸੀਗੇ, ਇੱਕ ਸਿੱਖ ਸੀਗੇ ਜਿਹੜੇ ਇੱਕ ਰਾਜ ਦਾ, ਸਟੇਟ ਦਾ, ਪੋਲੀਟਿਕਸ ਦਾ, ਸੁਸਾਇਟੀ ਦਾ ਇੱਕ ਨਵਾਂ ਆਈਡੀਆ ਲੈ ਕੇ ਆਏ ਸੀਗੇ। ਉਹ ਪੁਰਾਣੇ ਪੁਰਾਣੇ ਰਾਜ ਦੇ ਨੂੰ ਤੋੜਨ ਲਈ ਸੀਗੇ, ਅਤੇ ਇੱਕ ਅਫਗਾਨ ਆ ਗਈ। ਤੋ ਇਹ ਸਾਰੀ ਜਦੋਂ ਅਜੇ ਸਟਰਗਲ ਚੱਲ ਰਹੀ ਸੀਗੀ, ਅਤੇ ਇਹਦੇ ਚੱਲਦਿਆਂ 1760 ਦੇ ਆਸ-ਪਾਸ ਇੱਕ ਨਵੀਂ ਹੋਰ ਪਾਵਰ ਇੱਥੇ ਇੰਟਰੋਡਿਊਸ ਹੋ ਗਈ। ਉਹ ਮਰਾਠੇ ਸੀਗੇ, ਜਿਹੜੇ ਇੰਡੀਆ ਦੇ ਸੈਂਟਰਲ ਪਾਰਟ ਹੈਗੇ ਆ, ਜਾਂ ਸਾਊਥ ਸੈਂਟਰਲ ਪਾਰਟ ਹੈਗੇ ਆ, ਮਹਾਰਾਸ਼ਟਰ, ਉਸ ਇਲਾਕੇ 'ਚੋਂ ਆਏ। ਅਤੇ ਪਰ ਇਹ ਸਾਰੇ ਦੇ ਚੱਲਦਿਆਂ ਵੱਡੀਆਂ ਜਿਹੜੀਆਂ ਪਾਵਰ ਸੀਗੀਆਂ, ਮਰਾਠੇ, ਅਫਗਾਨ, ਮੁਗਲ, ਉਹਨਾਂ ਤਿੰਨਾਂ ਦੇ ਵਿੱਚ ਜਿਹੜੀਆਂ ਰੈਗੂਲਰ ਬੈਟਲਸ ਹੋਈਆਂ। ਸਿੱਖਾਂ ਨੇ ਦੁਆਰਾ, ਜਦੋਂ ਵੀ ਸਿੱਖ ਦੁਆਰਾ ਤੋਂ ਔਰਗੇਨਾਈਜ਼ ਹੋਏ 1725-26 ਤੋਂ ਬਾਅਦ, ਸਿੱਖਾਂ ਨੇ ਆਪਣੀ ਲੜਾਈ ਦੀ ਜਿਹੜੀ ਸਟ੍ਰੈਟਜੀ ਸੀਗੀ ਉਹ ਸਦਾ ਹੀ ਗੁਰੀਲਾ ਰੱਖੀ। ਉਹਨਾਂ ਨੇ ਕਦੇ ਵੀ ਡਾਇਰੈਕਟ ਪਿਚ ਬੈਟਲ ਨਹੀਂ ਲੜੀ ਕੋਈ ਵੀ। ਅਤੇ ਉਹਦੇ ਚੱਲਦਿਆਂ ਜਿਹੜੀਆਂ ਵੱਡੀਆਂ ਫੋਰਸਿਸ ਸੀਗੀਆਂ, ਇਹਨਾਂ ਦੀ ਆਪਸ 'ਚ ਵੱਡੀਆਂ ਲੜਾਈਆਂ 'ਚ ਕਾਫੀ ਸੀਰੀਅਸ ਨੁਕਸਾਨ ਹੋਏ, ਅਤੇ ਉਹ ਵੱਡੀਆਂ ਲੜਾਈਆਂ ਲੜਦੇ ਲੜਦੇ ਉਹ ਕਾਫੀ ਕਮਜ਼ੋਰ ਹੋ ਗਏ। ਅਤੇ ਉਹਦੇ ਪੈਰਲਲ ਜੋ ਸਿੱਖਾਂ ਨੇ ਇਹ ਕੀਤਾ ਕਿ ਜਦੋਂ 1748 ਦੇ ਵਿੱਚ ਪੰਜਾਬ ਦੇ ਵਿੱਚ ਮੀਰ ਮੰਨੂ ਐਜ਼ ਏ ਗਵਰਨਰ ਆਇਆ, ਤਾਂ ਮੀਰ ਮੰਨੂ ਦੇ ਜ਼ਮਾਨੇ ਦੇ ਵਿੱਚ ਸਿੱਖਾਂ ਨੂੰ ਸਭ ਤੋਂ ਔਖ ਝੱਲਣੀ ਪਈ 5 ਸਾਲ। ਬਟ ਉਹਦੀਆਂ ਪਰਖਾਂ 'ਚੋਂ ਜਦੋਂ ਸਿੱਖ ਨਿਕਲੇ, ਉਦੋਂ ਹੀ ਪਹਿਲਾ ਘੱਲੂਘਾਰਾ ਹੋਇਆ। 2-3 ਮਹੀਨੇ ਲਗਾਤਾਰ ਹੀ ਸਿੱਖਾਂ ਦਾ ਕਤਲੇਆਮ ਚੱਲਿਆ। ਮੀਰ ਮੰਨੂ ਦੇ ਮਰਨ ਤੋਂ ਬਾਅਦ 1753 'ਚ ਖਾਲਸੇ ਦਾ ਮਤਲਬ ਬੋਲਬਾਲਾ ਪੰਜਾਬ 'ਚ ਹੋ ਗਿਆ ਸੀਗਾ, ਇੱਕ ਡੋਮੀਨੈਂਟ ਤਾਕਤ ਸਿੱਖ ਬਣ ਗਏ ਸੀਗੇ।
ਤੇ ਉਦੋਂ ਫਿਰ ਸਿੱਖਾਂ ਨੇ ਇੱਕ ਨਵਾਂ ਆਈਡੀਆ ਆਪਣਾ ਵਿਆਪਕ ਰੂਪ ਦੇ ਵਿੱਚ ਗੁਰਮਤਾ ਕੀਤਾ 1753 'ਚ ਦੀਵਾਲੀ ਤੇ ਰਾਖੀ ਪ੍ਰਬੰਧ ਪੰਜਾਬ ਦੇ ਵਿੱਚ ਉਹਨਾਂ ਨੇ ਸਥਾਪਿਤ ਕਰਨਾ ਸ਼ੁਰੂ ਕੀਤਾ। ਤੇ ਜਿਹੜਾ ਉਹਨਾਂ ਦਾ ਰਾਖੀ ਪ੍ਰਬੰਧ ਸੀਗਾ ਜਿਹੜਾ ਮੁੜ ਕੇ ਰਾਜ 'ਚ ਤਬਦੀਲ ਹੋਇਆ। ਸੋ ਆਪਾਂ ਇੱਥੇ ਰਾਖੀ ਪ੍ਰਬੰਧੀ ਤੇ ਇਸ ਸਮੇਂ ਦੇ ਬਾਰੇ ਹੋਰ ਗੱਲ ਕਰਨ ਤੋਂ ਪਹਿਲਾਂ ਵੀ ਜਿਹੜੀ ਮੈਨੂੰ ਇਹ ਵਾਰ-ਵਾਰ ਮੇਰੇ ਮਨ ਨੂੰ ਟੁੰਬਦੀ ਆ, ਬਹੁਤ ਮੇਰੇ ਵਾਸਤੇ ਇੰਟਰਸਟਿੰਗ ਆ ਵੀ ਜਦੋਂ ਖਾਸ ਕਰਕੇ ਅੱਜ ਦੇ ਜ਼ਮਾਨੇ ਦੇ ਵਿੱਚ ਜਦੋਂ ਆਪਾਂ ਪੋਲਿਟਿਕਸ ਦੀ ਗੱਲ ਕਰਦੇ ਹਾਂ, ਜਦੋਂ ਰਾਜ ਦੀ ਗੱਲ ਕਰਦੇ ਹਾਂ, ਜੋ ਜਸਟਿਸ, ਜੋ ਪੋਲੀਟੀਕਲ ਸਟਰਕਚਰਸ ਆ, ਜੋ ਸੋਸ਼ਲ ਸਟਰਕਚਰਸ ਹੋਣਗੇ, ਉਹ ਉਹਨਾਂ ਬਾਰੇ ਇੰਨੀ ਗੱਲਬਾਤ ਕੀਤੀ ਨਹੀਂ ਜਾਂਦੀ ਕਿਉਂਕਿ ਇਹੀ ਜਿਹੜਾ ਮਾਡਰਨ ਪਰਸਪੈਕਟਿਵ ਤੋਂ ਹੀ ਆ ਵੀ ਰਾਜ ਉੱਪਰੋਂ ਥੱਲੇ ਨੂੰ ਜਾਂਦਾ ਤੇ ਸਟੇਟ ਦੇ ਉੱਪਰ ਕਾਬਜ ਹੋ ਕੇ ਜਾਂ ਰਾਜ ਸਥਾਪਿਤ ਕਰਕੇ ਹੀ ਆਹ ਸਾਰਾ ਕੁਛ ਕੀਤਾ ਜਾਂਦਾ। ਤੇ ਹੁਣ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਸਿੱਖਾਂ ਨੇ ਬਿਲਕੁਲ ਇਸ ਗੱਲ ਨੂੰ ਆਪਣੇ ਅਪਸਾਈਡ ਡਾਊਨ ਵੀ ਟਰਨਡ ਇਟ ਔਨ ਇਟਸ ਹੈਡ ਵੀ ਉਲਟ ਕਰ ਰਹੇ ਆ ਵੀ ਬਿਨਾਂ ਕਿਸੇ ਤਾਕਤ ਤੋਂ ਜਦੋਂ ਸਿੱਖਾਂ ਦੇ ਸਿਰਾਂ ਤੇ ਮੁੱਲ ਪੈ ਰਹੇ ਆ, ਜੋ ਸਿੰਘ ਜੰਗਲਾਂ 'ਚ ਰਹਿ ਰਹੇ ਆ, ਇਹ ਜੋ ਤੁਸੀਂ ਦੱਸ ਰਹੇ ਆ ਵੀ ਲੋੜਵੰਦਾਂ ਦੀ ਸਹਾਇਤਾ ਕਰਨੀ, ਗਰੀਬ ਦੀ ਰੱਖਿਆ, ਜਰਵਾਣੀ ਦੀ ਭਖਿਆ ਕਰਨੀ, ਇਹ ਜੋ ਲੜਾਈ ਲੜ ਰਹੇ ਸੀਗੇ ਉਹ ਕਾਹਦੇ ਵਾਸਤੇ, ਉਹਨਾਂ ਨੂੰ ਡਰਾਈਵ ਕੀ ਕਰਦਾ ਸੀ? ਦੇਖੋ, ਨਾਰਮਲੀ ਜੇ ਤੁਸੀਂ ਸੁਸਾਇਟੀ ਦਾ, ਕਮਿਊਨਿਟੀ ਦਾ ਵਿਆਪਕ ਰੂਪ ਦੇ ਵਿੱਚ ਕਲੈਕਟਿਵਲੀ ਭਲਾ ਕਰਨਾ ਤਾਂ ਤੁਹਾਨੂੰ ਇੰਸਟੀਟਿਊਸ਼ਨਸ ਚਾਹੀਦੇ। ਦੁਨੀਆ ਦੇ ਵਿੱਚ ਅਜੇ ਵੀ ਉਦੋਂ ਵੀ ਜਿਹੜੇ ਇਸ ਤਰ੍ਹਾਂ ਦੇ ਵਿਆਪਕ ਭਲਾ ਕਰਨ ਦੇ ਸਾਰਿਆਂ ਦੇ ਇੱਕ ਵੱਡੇ ਹਿੱਸੇ ਦੇ ਉਦੋਂ ਸਰਬੱਤ ਦੇ ਭਲੇ ਦੀ ਤਾਂ ਗੱਲ ਕੋਈ ਨਹੀਂ ਸੀਗੀ ਕਿਤੇ ਵੀ। ਉਦੋਂ ਆਪਣੀ ਵਰਗ ਦੀ ਭਲੇ ਦੀ ਗੱਲ ਸੀਗੀ, ਸਮੂਹਿਕ ਭਲੇ ਦੀ। ਤਾਂ ਉਹਦੇ ਲਈ ਸਦਾ ਇਹ ਦੁਨੀਆਦਾਰੀ ਦੇ ਇੰਸਟੀਟਿਊਸ਼ਨ ਬਣਾਏ ਜਾਂਦੇ ਸੀਗੇ, ਕੁਛ ਪੋਲੀਟੀਕਲ, ਕੁਛ ਸੋਸ਼ਲ। ਪਰ ਕਿਉਂਕਿ ਸਿੱਖਾਂ ਦਾ ਜਿਹੜਾ ਵਰਲਡ ਵਿਊ ਸੀਗਾ ਉਹ ਬਿਲਕੁਲ ਵੱਖਰਾ ਸੀਗਾ। ਸਿੱਖ ਸਾਰੀ ਇਸ ਕਾਇਨਾਤ ਨੂੰ ਸਮੇਤ, ਸਾਰੀ ਮਨੁੱਖਤਾ ਸਮੇਤ, ਸਾਰੇ ਜੀਵ, ਚਾਰੇ ਖਾਣੀਆਂ, ਸਾਰਿਆਂ ਤਰ੍ਹਾਂ ਨੂੰ ਅਕਾਲ ਪੁਰਖ ਦਾ ਇੱਕ ਅੰਸ਼ ਮੰਨਦੇ ਸੀਗੇ। ਉਹ ਸਾਰੇ ਨੂੰ ਅਕਾਲ ਪੁਰਖ ਦਾ ਅੰਸ਼ ਮੰਨਣ ਕਰਕੇ ਸਾਰਿਆਂ ਦੇ ਭਲੇ ਦੀ ਗੱਲ ਕਰਦੇ ਸੀਗੇ। ਅਤੇ ਉਹਨਾਂ ਦੀ ਜਿਹੜੀ ਤਾਕਤ ਸੀਗੀ ਉਹ ਦੁਨੀਆਦਾਰੀ ਦੇ ਢਾਂਚਿਆਂ ਦੀ ਬਜਾਏ ਉਹ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ ਜਿਹੜੇ ਉਹਨਾਂ ਦੇ ਗੁਰਮਤ ਦੇ ਢਾਂਚੇ ਨੇ, ਜਿਹੜੇ ਗੁਰਦੁਆਰੇ ਨੇ, ਸਾਡੇ ਜਥੇ ਨੇ, ਜਾਂ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਉਹ ਪਾਵਰ ਆਪਣੀ ਦਾ ਜਿਹੜਾ ਬੁਨਿਆਦੀ ਸਰੋਤ ਹੈ, ਸਿੱਖਾਂ ਦੀ ਪਾਵਰ ਦਾ ਜਿਹੜਾ ਰੈਜ਼ਰਵਾਇਰ ਹੈ, ਉਹ ਗੁਰੂ ਘਰ ਨੂੰ ਮੰਨਦੇ ਸੀਗੇ, ਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਮੰਨਦੇ ਸੀਗੇ, ਬਜਾਏ ਕਿ ਕਿਸੇ ਦੁਨੀਆਦਾਰ ਸਟਰਕਚਰ ਨੂੰ। ਹੁਣ ਉਹਦੀਆਂ ਅੱਜ ਵੀ ਐਗਜ਼ਾਮਪਲ ਮਿਲ ਸਕਦੀਆਂ, ਅੱਜ ਵੀ ਸਿੱਖ ਇੱਦਾਂ ਹੀ ਮੰਨਦੇ ਸੀਗੇ। ਇੱਕ ਐਗਜ਼ਾਮਪਲ ਚਲੋ ਮੈਂ ਉਸ ਵੇਲੇ ਦੀ ਦੇਣਾ ਚਾਹੁੰਦਾ ਕਿ ਸਿੱਖਾਂ ਦੇ ਜਥਿਆਂ ਦੇ ਵਿੱਚ ਨਗਾਰਾ ਵਜਾਉਣ ਦੀ ਰਵਾਇਤ। ਸਿੱਖ ਨਗਾਰਾ ਇਸ ਕਰਕੇ ਵਜਾਉਂਦੇ ਵੀ ਕੋਈ ਵੀ ਭੁੱਖਾ, ਕੋਈ ਨਿਆਸਰਾ ਉਹ ਸਾਡੇ ਸਥਾਨ 'ਤੇ ਆਏ, ਗੁਰੂ ਘਰ ਆਏ, ਇੱਥੇ ਲੰਗਰ ਛਕੇ, ਇੱਥੇ ਉਹਨੂੰ ਰਿਹਾਇਸ਼ ਦਾ ਪ੍ਰਬੰਧ ਮਿਲੇ, ਕਿਸੇ ਦੀ ਲੋੜ ਹੈ, ਕੋਈ ਰੋਗੀ ਆ, ਕੋਈ ਨਿਤਾਣਾ ਆ, ਉਹ ਸਾਡੇ ਆਏ, ਤਦ ਨਗਾਰਾ ਵੱਜਦਾ। ਅਤੇ ਸਿੱਖਾਂ ਨੇ ਇਸ ਔਖੇ ਸਮਿਆਂ ਦੇ ਵਿੱਚ ਜਦੋਂ ਸਿੱਖਾਂ ਦੇ ਉੱਤੇ ਆਪ ਇੰਨੇ ਜ਼ਿਆਦਾ ਸਿਰਾਂ ਦੇ ਮੁੱਲ ਪਾਏ ਹੋਏ ਸੀਗੇ, ਸਿੱਖ ਜੰਗਲਾਂ 'ਚ ਰਹਿ ਰਹੇ ਸੀਗੇ, ਉਸ ਵਕਤ ਵੀ ਸਿੱਖਾਂ ਦੇ ਨਗਾਰੇ ਕਦੇ ਵੀ ਵੱਜਣੇ ਬੰਦ ਨਹੀਂ ਹੋਏ। ਸਿੱਖਾਂ ਦੇ ਲਈ ਇਹ ਬੁਨਿਆਦੀ ਚੀਜ਼ ਹੈ ਕਿ ਸਿੱਖਾਂ ਦਾ ਜਿਹੜਾ ਗੁਰੂ ਦਾ ਦਿੱਤਾ ਹੋਇਆ ਆਈਡੀਆ ਸਰਬੱਤ ਦੇ ਭਲੇ ਦਾ, ਉਹਦੇ ਲਈ ਸਟੇਟ ਇੱਕ ਟੂਲ ਹੈ, ਬਟ ਸਟੇਟ ਸਾਰਾ ਕੁਛ ਨਹੀਂ ਹੈ। ਈਵਨ ਹੁਣ ਦੀ ਉਹਦੀ ਐਗਜ਼ਾਮਪਲ ਦੇ ਸਕਦੇ ਜਦੋਂ ਸੰਤ ਜਰਨੈਲ ਸਿੰਘ ਹੁਣਾਂ ਦੀ ਦਸਤਾਰਬੰਦੀ ਹੋਈ ਜਿਸ ਦਿਨ, ਉਸ ਦਿਨ ਪੰਜਾਬ ਦੇ ਮੁੱਖ ਮੰਤਰੀ, ਬਾਕੀ ਵੀ ਆਏ ਸੀਗੇ, ਪੰਜਾਬ ਦੇ ਮੁੱਖ ਮੰਤਰੀ ਵੀ ਆਏ ਸੀ। ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਵੀ ਸੰਤ ਜਰਨੈਲ ਸਿੰਘ ਹੁਣੀ ਦਮਦਮੀ ਟਕਸਾਲ ਦੀ ਕੋਈ ਮੰਗ ਹੋਵੇ ਤਾਂ ਸਾਨੂੰ ਦੱਸਣ, ਮੈਂ ਮੌਕੇ 'ਤੇ ਪੂਰੀ ਕਰਕੇ ਜਾਊਂਗਾ। ਪੰਜਾਬ 'ਚ ਇੱਦਾਂ ਦਾ ਰਿਵਾਜ਼ ਹੈਗਾ ਕਿ ਪੋਲੀਟੀਕਲ ਲੀਡਰ ਇਸ ਤਰ੍ਹਾਂ ਕਰਦੇ। ਤੋ ਜਦੋਂ ਸੰਤ ਜਰਨੈਲ ਸਿੰਘ ਹੁਣਾਂ ਨੇ ਧੰਨਵਾਦੀ ਆਪਣਾ ਭਾਸ਼ਣ ਕਰਨਾ ਸੀਗਾ, ਉਹਨਾਂ ਨੇ ਬਾਕੀ ਕਿਸੇ ਦੀ ਵੀ ਕਿਸੇ ਗੱਲ ਦਾ ਕੋਈ ਪ੍ਰਤੀਕਰਮ ਨਹੀਂ ਦਿੱਤਾ। ਉਹਨਾਂ ਨੇ ਇਸ ਗੱਲ ਦਾ ਪ੍ਰਤੀਕਰਮ ਦਿੱਤਾ। ਉਹ ਕਹਿਣ ਲੱਗੇ ਵੀ ਦਮਦਮੀ ਟਕਸਾਲ 10ਵੇਂ ਪਾਤਸ਼ਾਹ ਦੀ ਬਰਸਾਈ ਹੋਈ ਸੰਸਥਾ, 10ਵੇਂ ਪਾਤਸ਼ਾਹ ਦੇ ਘਰੋਂ ਕੁੱਲ ਜਹਾਨ ਦੀਆਂ ਲੋੜਾਂ ਪੂਰੀਆਂ ਹੁੰਦੀਆਂ। ਪੰਜਾਬ ਸਰਕਾਰ ਦੀ ਕੋਈ ਮੰਗ ਹੈ ਤਾਂ ਬਾਦਲ ਸਾਹਿਬ ਦੱਸਣ, ਅਸੀਂ ਮੌਕੇ 'ਤੇ ਸੰਗਤ ਦੀ ਝੋਲੀ 'ਚੋਂ ਪੂਰੀ ਕਰਾਵਾਂਗੇ। ਸਿੱਖ ਇਸ ਤਰੀਕੇ ਦੇ ਨਾਲ ਦੁਨੀਆਦਾਰੀ ਦੀਆਂ ਸੰਸਥਾਵਾਂ ਤੋਂ ਸੁਤੰਤਰ ਹੋ ਕੇ ਵਿਚਰਦੇ ਰਹੇ ਕਿਉਂਕਿ ਉਹ ਆਪਣੇ ਆਪ ਨੂੰ ਪਾਤਸ਼ਾਹ ਮੰਨਦੇ। ਸੋ ਇਹ ਜਿਹੜਾ ਉਸ ਵਕਤ ਦੇ ਹਿਸਾਬ ਦੇ ਨਾਲ ਇਹ ਗੱਲ ਸਮਝਣੀ ਅਜੇ ਵੀ ਔਖੀ ਲੱਗਦੀ ਹੈ। ਉਦੋਂ ਤਾਂ ਬਿਲਕੁਲ ਇਸ ਤਰ੍ਹਾਂ ਦਾ ਕੋਈ ਆਈਡੀਆ ਐਗਜ਼ਿਸਟ ਹੀ ਨਹੀਂ ਕਰਦਾ ਸੀਗਾ, ਜਿਹੜਾ ਸਿੱਖਾਂ ਨੇ ਬੜੇ ਔਖੇ ਸਮਿਆਂ 'ਚ ਵੀ ਪ੍ਰੈਕਟਿਸ ਕਰਕੇ ਦੱਸਿਆ।
ਸੋ ਜੇ ਤੁਹਾਡੀ ਸੋ ਫar ਜਿੰਨੀਆਂ ਕੁ ਆਪਾਂ ਗੱਲਾਂ ਕੀਤੀਆਂ, ਕੁਝ ਜਿਹੜੇ ਨੁਕਤੇ ਜਿਹੜੇ ਉੱਭਰ ਕੇ ਸਾਹਮਣੇ ਆ ਰਹੇ ਆ, ਇੱਕ ਤਾਂ ਜਿਹੜਾ ਸਿੱਖਾਂ ਦਾ ਰਾਜ ਦਾ ਜਿਹੜਾ ਦਾਅਵਾ ਆ, ਜਿਹੜਾ ਆਦਰਸ਼ ਆ, ਉਹ ਕਿਸੇ ਇੱਕ ਵਰਗ ਜਾਂ ਇੱਕ ਫਿਰਕੇ ਜਾਂ ਇੱਕ ਗਰੁੱਪ ਜਾਂ ਸਮੂਹ ਜਾਂ ਕੌਮ ਵਾਸਦੀ ਦੇ ਹਿੱਤ ਵਾਸਤੇ ਰਾਜ ਨਹੀਂ ਕੀਤਾ ਜਾਂਦਾ। ਆਈ ਥਿੰਕ ਜਿਸ ਤਰੀਕੇ ਨਾਲ ਤੁਸੀਂ ਇਸ ਗੱਲ ਨੂੰ ਬਹੁਤ ਬਰੀਕੀ ਦੇ ਨਾਲ ਤੇ ਸਪਸ਼ਟਤਾ ਦੇ ਨਾਲ ਗੱਲ ਕੀਤੀ ਵੀ ਸਾਡੇ ਵਾਸਤੇ ਵੀ ਅਕਾਲ ਪੁਰਖ ਸਾਰੀ ਕਾਇਨਾਤ ਵਿੱਚ ਰਮਿਆ ਹੋਇਆ। ਸੋ ਉਹ ਜਿਹੜਾ ਜਸਟਿਸ ਦਾ ਆਈਡੀਆ ਹੈਗਾ, ਜੋ ਦਿਸ ਆਈਡੀਆ ਵੀ ਦੇਰ ਇਜ਼ ਨੋ ਅਦਰ, ਉਸ ਚੀਜ਼ ਦੇ ਆਧਾਰ 'ਤੇ ਸਰਬੱਤ ਦੇ ਭਲੇ ਵਾਸਤੇ ਰਾਜ ਦਾ ਆਦਰਸ਼ ਇਸ ਤਰੀਕੇ ਨਾਲ ਬੰਨ੍ਹਿਆ ਜਾਂਦਾ। ਦੂਜੀ ਗੱਲ ਜਿਹੜੀ ਹੁਣ ਸਟਿਲ ਮੇਰੇ ਵਾਸਤੇ ਬਹੁਤ ਜ਼ਿਆਦਾ ਇੰਟਰਸਟਿੰਗ ਹੈ, ਅਤੇ ਆਪਾਂ ਗਾਂਹ ਜਾ ਕੇ ਵੀ ਇਹਦੇ ਬਾਰੇ ਆਪਾਂ ਅੱਜ ਦੇ ਸੰਦਰਭ ਦੇ ਵਿੱਚ ਵੀ ਮੈਂ ਗੱਲ ਕਰਨਾ ਚਾਹੁੰਦਾ ਹਾਂ ਵੀ ਜੋ ਸਿੱਖ ਜਥਿਆਂ ਦੇ, ਜੋ ਤੁਸੀਂ ਭਾਈ ਮਨੀ ਸਿੰਘ ਜੀ ਦਾ ਜ਼ਿਕਰ ਕੀਤਾ ਸੀਗਾ 1725 ਜਾਂ 26 ਦੇ ਵਿੱਚ, ਵੀ ਜਦੋਂ ਜਥੇ ਬਣਾਉਣੇ ਸ਼ੁਰੂ ਕਰਤੇ ਸੀਗੇ, ਵੀ ਭਾਵੇਂ ਕਿ ਰਾਜ ਤਾਕਤ ਸਾਡੇ ਸਿੱਖਾਂ ਦੇ ਹੱਥਾਂ ਵਿੱਚ ਨਹੀਂ ਸੀ, ਪਰ ਜੋ ਸਿੱਖਾਂ ਦਾ ਆਦਰਸ਼ ਸੀਗਾ ਉਹ ਆਪੋ ਆਪਣੇ ਲੈਵਲ 'ਤੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਉਹਨੂੰ ਲਾਗੂ ਕਰ ਰਹੇ ਸੀਗੇ। ਵੀ ਇੱਕ ਸੁਤੰਤਰ ਤਾਕਤ ਰਾਜ ਪ੍ਰਬੰਧ ਤੋਂ ਬਾਹਰ ਹੋ ਕੇ ਸਿੱਖਾਂ ਨੇ ਆਪਣੀ ਸੁਤੰਤਰ ਤਾਕਤ, ਜਿਵੇਂ ਸੁਤੰਤਰ ਵਿਚਰਨ ਦੀ ਗੱਲ ਤੁਸੀਂ ਕੀਤੀ ਆ, ਉਸ ਤਰੀਕੇ ਨਾਲ ਆਪਣੀ ਤਾਕਤ ਉਭਾਰਦੇ ਰਹੇ। ਅਤੇ ਜੋ ਕਹਿ ਲਓ ਜਿਓ ਪੋਲੀਟੀਕਲ ਕਸ਼ਮਕਸ਼ ਉਦੋਂ ਚੱਲ ਰਹੀ ਸੀਗੀ, ਮੁਗਲਾਂ ਦੀ, ਅਫਗਾਨਾਂ ਦੀ, ਮਰਾਠਿਆਂ ਦੀ, ਉਹ ਉਸ ਚੀਜ਼ ਵਿੱਚੋਂ ਇਸ ਤਰੀਕੇ ਨਾਲ ਨੈਵੀਗੇਟ ਕਰਦੇ ਰਹੇ। ਇਸ ਤਰ੍ਹਾਂ ਹੀ ਸੀ। ਬਿਲਕੁਲ। ਦੇਖੋ, ਇੱਕ ਸਿੱਖਾਂ ਦਾ ਜਿਹੜਾ ਉਸ ਵੇਲੇ ਰਾਜਸੀ ਨਾਅਰਾ ਸੀਗਾ, ਉਹ ਬਿਲਕੁਲ ਸਪਸ਼ਟ ਸੀਗਾ। ਜੇ ਤੁਸੀਂ ਉਹਨੂੰ ਪੜ੍ਹੋ, ਦੇਗੋ ਤੇਗੋ ਫਤਿਹੋ ਨੁਸਰਤ ਬੇਦਰੰਗ, ਕਿ ਦੇਗ ਤੇ ਤੇਗ ਦੀ ਫਤਿਹ ਤੇ ਨੁਸਰਤ ਬੇਦਰੰਗ। ਕੁੰਮਕ ਨੁਸਰਤ ਹੁੰਦੀ ਸਹਾਇਤਾ, ਕੁੰਮਕ ਕਿਸੇ ਗਰੀਬ ਦੀ, ਕਿਸੇ ਨਿਤਾਣੇ ਦੀ ਸਹਾਇਤਾ, ਬੇਦਰੰਗ ਬਿਨਾਂ ਦੇਰ ਤੋਂ। ਤੇ ਸਿੱਖਾਂ ਦੇ ਰਾਜ ਦੇ ਵਿੱਚ ਤਲਵਾਰ ਮੀਨੇ ਹਾਰਡ ਪਾਵਰ, ਦੇਗ ਮੀਨੇ ਸਹੂਲਤਾਂ ਜੋ ਵੀ ਸਾਰੀਆਂ ਦੁਨੀਆਦਾਰੀ ਦੀਆਂ ਨੇ, ਤਾਕਤ, ਸਹੂਲਤਾਂ ਅਤੇ ਗਰੀਬ ਨਿਤਾਣਿਆਂ ਦੀ ਰੱਖਿਆ। ਅਤੇ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਉਹ ਜਿਹੜੀ ਇਹਦਾ ਅਗਲਾ ਹਿੱਸਾ ਸੀਗਾ, ਯਾਫਤ ਅਜ਼ਨਾਨਕ ਗੁਰੂ ਗੋਬਿੰਦ ਸਿੰਘ, ਕਿ ਇਹ 10ਵੇਂ ਪਾਤਸ਼ਾਹ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਪ੍ਰਾਪਤ ਹੋਈ। ਉਸ ਤੋਂ ਪਹਿਲਾਂ ਰਾਜ ਇੱਦਾਂ ਨਹੀਂ ਮੰਨਿਆ ਜਾਂਦਾ ਸੀਗਾ। ਰਾਜ ਦੀ ਪ੍ਰਾਪਤੀ ਜਾਂ ਵਿਰਾਸਤ ਜੋ ਮੰਨੀ ਜਾਂਦੀ ਸੀਗੀ, ਜਾਂ ਆਪਣੀ ਤਾਕਤ ਦੇ ਸਿਰ 'ਤੇ ਮੰਨੀ ਜਾਂਦੀ ਸੀ। ਅੱਜ ਵੀ ਇਸ ਤਰ੍ਹਾਂ ਦੇ ਹੀ ਆਈਡੀਏ ਹੈਗੇ, ਪਰ ਸਿੱਖ ਉਸ ਵੇਲੇ ਬਹੁਤ ਇਸ ਗੱਲ 'ਚ ਸਪਸ਼ਟ ਸੀਗੇ ਕਿ ਰਾਜ ਅਸੀਂ ਕਿਉਂ ਕਰ ਰਹੇ ਹਾਂ, ਇਕੱਲਾ ਆਪਣੇ ਲਈ ਨਹੀਂ ਕਰ ਰਹੇ। ਜਾਂ ਉਸ ਵੇਲੇ ਸਿੱਖਾਂ ਦਾ ਪੰਥ ਦਾ ਨਾਅਰਾ ਸੀਗਾ ਵੀ ਹਮ ਅਕਾਲੀ ਸਭ ਕੇ ਬਾਲੀ, ਇਹ ਸਾਰਿਆਂ ਦਾ ਲਈ ਸੀਗਾ। ਅਤੇ ਦੂਜਾ ਆਉਣਾ ਕਿੱਥੋਂ ਆ, ਉਹ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ। ਕਿਉਂਕਿ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈਗਾ, ਉਹ ਇੰਨਾ ਹੀ ਨਹੀਂ ਹੈ ਕਿ ਆਪਾਂ ਸਿਰਫ ਸਾਡੇ ਰਾਜ ਦੇ ਵਿੱਚ ਸਾਡੇ ਚਿੰਨ੍ਹ ਹੋਣੇ, ਉਹ ਜੋ ਅਕਾਲ ਪੁਰਖ ਦੀ ਪ੍ਰੈਜ਼ੈਂਸ ਹੈ ਸਾਰੀ ਜਗ੍ਹਾ, ਜਿੱਥੇ ਸਾਰਾ ਰਮ ਰਿਹਾ ਉਹ ਸਾਰੀ ਜਗ੍ਹਾ, ਜੇ ਉਹਨੂੰ ਤੁਸੀਂ ਮਹਿਸੂਸ ਕਰੋਗੇ ਤਾਂ ਉਸ ਦੇ ਵਿੱਚੋਂ ਹੀ ਅਸਲ ਦੇ ਵਿੱਚ ਖਾਲਸਾ ਰਾਜ ਪ੍ਰਗਟ ਹੋਣਾ, ਉਹ ਦਿਸਣਾ, ਉਹਦੇ ਵਿੱਚੋਂ ਹੀ ਦਿਸਣਾ। ਸੋ ਜਦੋਂ ਹੁਣ ਆਪਾਂ ਅੱਗੇ ਵੱਧਦੇ ਹਾਂ, ਵੀ ਤੁਸੀਂ ਰਾਖੀ ਪ੍ਰਬੰਧ ਦੀ ਗੱਲ ਕੀਤੀ ਸੀਗੀ, ਸੋ ਉਹ ਬਹੁਤ ਵਾਰੀ ਇਹ ਸ਼ਬਦ ਇਤਿਹਾਸ ਪੜ੍ਹਦੇ ਹਾਂ ਤਾਂ ਸੁਣਿਆ ਤਾਂ ਬਹੁਤ ਆ, ਅਤੇ ਇਹਦਾ ਵਰਣਨ ਵੀ ਬਹੁਤ ਹੁੰਦਾ। ਇਹਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਹੁਣ ਆਪਾਂ ਸਿਧਾਂਤ ਬਾਰੇ ਆਪਾਂ ਗੱਲ ਕੀਤੀ ਆ, ਆਦਰਸ਼ ਬਾਰੇ ਗੱਲ ਕੀਤੀ ਹੈ, ਸਿੱਖਾਂ ਨੇ ਸਰਗਰਮੀ ਕਿਸ ਤਰੀਕੇ ਨਾਲ ਕੀਤੀ ਆ। ਹੁਣ ਉਹ ਜਿਹੜਾ ਪੋਲੀਟੀਕਲ ਸਟਰਕਚਰ ਸੀਗਾ ਰਾਖੀ ਪ੍ਰਬੰਧ ਦਾ, ਜਿਹੜਾ ਇੱਕ ਕਹਿ ਲਓ ਵੀ ਇੱਕ ਸਿੱਖ ਰਾਜ ਦੀ ਇੱਕ ਨੀਂਹ ਸੀਗੀ ਜਦੋਂ ਉਹ ਰੱਖੀ ਗਈ ਆ, ਉਹ ਰਾਜ ਪ੍ਰਬੰਧ ਕਿੱਦਾਂ ਦਾ ਸੀਗਾ? ਤੁਸੀਂ ਜਦੋਂ ਤੁਹਾਡੇ ਨਾਲ ਗੱਲਬਾਤ ਹੁੰਦੀ ਆ, ਹੰਨੇ ਮੀਰੀ ਬਾਰੇ, ਉਸ ਸਿਧਾਂਤ ਬਾਰੇ ਤੁਸੀਂ ਗੱਲ ਕਰਦੇ ਹੋ, ਤੁਸੀਂ ਹੁਣ ਜ਼ਿਕਰ ਕੀਤਾ ਸੀਗਾ ਵੀ ਜੋ ਡੀਸੈਂਟਰਲਾਈਜ਼ਡ ਪੋਲੀਟੀਕਲ ਸਟਰਕਚਰ ਸੀਗਾ ਉਸ ਸਮੇਂ ਦੇ ਵਿੱਚ, ਉਹਦੇ ਬਾਰੇ ਥੋੜ੍ਹਾ ਜਿਹਾ ਵਿਸਥਾਰ ਨਾਲ ਸਾਨੂੰ ਦੱਸੋ ਵੀ ਰਾਖੀ ਪ੍ਰਬੰਧ ਚੱਲਦਾ ਕਿਵੇਂ ਸੀ? ਦੇਖੋ, ਰਾਖੀ ਪ੍ਰਬੰਧ ਇਹ ਆ ਵੀ ਕਿਸੇ ਵੀ ਇੰਡੀਵਿਜੂਅਲ ਦੀ ਜਾਂ ਕਿਸੇ ਦੀ ਹੋਰ ਦੀ ਵੀ ਨਿਤਾਣੇ ਦੀ ਰੱਖਿਆ ਕਰਨਾ ਹੀ ਕਿਸੇ ਜਰਵਾਣੇ ਤੋਂ, ਉਹ ਸਿੱਖਾਂ ਦਾ ਵੈਸੇ ਹੀ ਫਰਜ਼ ਹੈ। ਪਰ ਉਹਨੂੰ ਜਦੋਂ ਉਹਨੇ ਸੰਸਥਾਗਤ ਕੀਤਾ, ਉਸ ਵਕਤ ਉਹਨਾਂ ਨੇ ਕਿਸੇ ਪਿੰਡ ਦੀ, ਕਿਸੇ ਇਲਾਕੇ ਦੀ ਰਾਖੀ ਦਾ ਪ੍ਰਬੰਧ ਸਥਾਪਿਤ ਕੀਤਾ। ਉਹਦੀਆਂ 4 ਚੀਜ਼ਾਂ ਬੁਨਿਆਦੀ ਸੀਗੀਆਂ। ਇੱਕ ਇਹ ਕਿ ਉਦੋਂ ਕਿਉਂਕਿ ਇੰਡਸਟਰੀਲਾਈਜੇਸ਼ਨ ਨਹੀਂ ਸੀਗੀ ਕਿਤੇ ਵੀ, ਉਸ ਵਕਤ ਜਿਹੜੀ ਖੇਤੀਬਾੜੀ ਸੀਗੀ ਇਹ ਸਾਰੀ ਪ੍ਰੋਡਕਸ਼ਨ ਦਾ ਇੱਕੋ ਇੱਕ ਮੁੱਖ ਸਰੋਤ ਸੀਗੀ। ਤਾਂ ਉਸ ਵਕਤ ਏਸ਼ੀਆ ਦੇ ਵਿੱਚ ਜੋ ਸਿਸਟਮ ਚੱਲਦਾ ਸੀਗਾ ਉਹ ਇਹ ਸੀਗਾ ਕਿ ਜਿਹੜੇ ਮੁਗਲ ਸੀਗੇ ਉਹ 20% ਹਿੱਸਾ ਲੈਂਦੇ ਸੀਗੇ, ਜਿਹੜੇ ਆਪਣੇ ਮਰਾਠੇ ਸੀਗੇ ਇਹ 25% ਹਿੱਸਾ ਲੈਂਦੇ ਸੀਗੇ ਪ੍ਰੋਡਕਸ਼ਨ ਦਾ, ਜਿਹੜੇ ਇਲਾਕੇ ਸਿੱਖਾਂ ਅਧੀਨ ਸੀਗੇ ਉਹ 15% ਲੈਂਦੇ ਸੀਗੇ।
ਇੱਕ ਤਾਂ ਇਹ ਫਰਕ ਸੀਗਾ। ਦੂਜਾ ਇਹ ਸੀਗਾ ਕਿ ਜਿੱਥੇ ਜਿਹੜਾ ਇਲਾਕਾ ਸਿੱਖਾਂ ਦੇ ਅੰਦਰ ਹੁੰਦਾ ਸੀਗਾ ਉੱਥੇ ਉਹ 3 ਚੀਜ਼ਾਂ ਤੋਂ ਰਾਖੀ ਕਰਦੇ ਸੀਗੇ। ਕੋਈ ਧਾੜਵੀ ਆਏ, ਕਿਉਂਕਿ ਉੱਥੇ ਉਦੋਂ ਧਾੜਵੀ ਹਜੇ ਆਉਂਦੇ ਸੀਗੇ, ਧਾੜਵੀ ਤੋਂ, ਚੋਰ ਡਾਕੂ ਤੋਂ, ਅਤੇ ਜ਼ਾਲਮ ਅਹਿਲਕਾਰ ਤੋਂ। ਕਈ ਵਾਰ ਕੋਈ ਆਫੀਸਰ ਇੱਦਾਂ ਹੁੰਦੇ ਸੀਗੇ ਜਿਹੜੇ ਧੱਕਾ ਕਰਦੇ, ਅੱਜ ਵੀ ਪੰਜਾਬ 'ਚ ਅੱਜ ਵੀ ਚੱਲਦਾ ਹੈ ਸਾਰਾ ਕੁਛ। ਤਾਂ ਇਸ 3-4 ਕਿਸਮ ਦੇ ਬੰਦਿਆਂ ਤੋਂ ਰਾਖੀ ਕਰਨਾ ਉਹਨਾਂ ਦਾ ਕਮਿਟਮੈਂਟ ਹੁੰਦੀ ਸੀਗੀ। ਉਸ 15% ਜਿਹੜੀ ਉਹਨਾਂ ਨੇ ਉਪਜ ਲੈਣੀ ਸਾਂਝੀ। ਤਾਂ ਉਹ ਹੌਲੀ ਹੌਲੀ ਇੱਕ ਪਿੰਡ ਦਾ ਮਤਲਬ ਕਿਸੇ ਮਿਸਲ ਕੋ ਕਿਸੇ ਪਿੰਡ ਦੀ ਰਾਖੀ ਸੀਗੀ, ਕਿਸੇ ਕੋ ਸੀਗੀ, ਉਹ ਹੌਲੀ ਹੌਲੀ ਇਲਾਕੇ ਵੱਧਦੇ ਗਏ। ਉਹੀ ਮੁੜ ਕੇ ਫਿਰ ਮਿਸਲਾਂ ਦੇ ਰੂਪ 'ਚ ਜਦੋਂ ਰਾਜ ਆਇਆ 1764 ਤੋਂ ਬਾਅਦ ਉਹ ਡਿਵੈਲਪ ਹੋ ਗਏ। ਸੋ ਉਹ ਸਿੱਖਾਂ ਨੇ ਹੌਲੀ ਹੌਲੀ ਪਿੰਡ ਵਾ ਪਿੰਡ ਇੱਕ ਪਿੰਡ ਜੋੜ ਕੇ, ਜਦੋਂ ਮਤਲਬ ਇੱਕ ਪਿੰਡ ਨੂੰ ਲੱਗਿਆ ਕਿ ਇਹ ਸਭ ਤੋਂ ਚੰਗੇ ਰਾਖੀ ਕਰਨ ਵਾਲੇ ਨੇ, ਤਾਂ ਉਹਦੇ ਤੋਂ ਹੀ ਅਗਲੇ ਪਿੰਡ ਵਾਲਿਆਂ ਨੇ, ਉਸ ਤੋਂ ਬਾਅਦ ਅਗਲੇ ਪਿੰਡ ਵਾਲਿਆਂ ਨੇ, ਇਸ ਤਰੀਕੇ ਦੇ ਨਾਲ ਉਹ ਇਲਾਕੇ ਫੈਲੇ ਸਾਰੇ ਪੰਜਾਬ 'ਚ। ਸੋ ਉਹਨਾਂ ਹਾਲਾਤਾਂ ਦੇ ਵਿੱਚ ਆਪਾਂ ਕਾਫੀ ਗੱਲ ਕੀਤੀ ਹੈ ਵੀ ਸਿੱਖਾਂ ਦੀ ਸਰਗਰਮੀ ਕਿੱਦਾਂ ਦੀ ਰਹੀ, ਸਟਰਕਚਰ ਕਿਵੇਂ ਰਿਹਾ। ਹੁਣ ਜਿਹੜਾ ਮੇਰਾ ਇੰਟਰਸਟ ਹੈਗਾ ਵੀ ਇੰਨੇ ਵੋਲੇਟਾਈਲ ਸਮੇਂ ਨੂੰ ਨੈਵੀਗੇਟ ਕਰਨਾ ਅਤੇ ਉਸ ਵਿੱਚੋਂ ਉਹ ਰਾਜ ਸਥਾਪਿਤ ਕਰਨਾ, ਇਹ ਤਾਂ ਇੱਕ ਕਰਿਸ਼ਮੇ ਬਰਾਬਰ ਦੀ ਗੱਲ ਹੈਗੀ ਆ। ਪਰ ਜਿਹੜਾ ਹੁਣ ਜਿਹੜੀ ਗੱਲ ਮੈਨੂੰ ਇੰਟਰਸਟ ਕਰਦੀ ਆ ਕਿ ਅੱਜ ਦੇ ਸੰਦਰਭ ਦੇ ਨਾਲ ਜਦੋਂ ਜੋੜ ਕੇ ਵੇਖਦੇ ਹਾਂ, ਵੀ ਇੱਕ ਤਾਂ ਨੈਚੁਰਲੀ ਹੋਊਗਾ ਵੀ ਕੁਝ ਹਿੱਸੇ ਤਾਂ ਹੋਣਗੇ ਜਿਹੜੇ ਸੋਚਦੇ ਹੋਣੇ ਵੀ ਵੱਡੀਆਂ ਤਾਕਤਾਂ ਹੈਗੀਆਂ, ਆਪਾਂ ਇਹਨਾਂ ਕੋਲੋਂ ਕੁਛ ਹਾਸਲ ਕਰ ਲਈਏ, ਸਾਨੂੰ ਹੋਰ ਇਹ ਸਾਨੂੰ ਕੁਛ ਪਦਵੀ ਕੋਈ ਅਹੁਦਾ ਇਹ ਦੇ ਦੇਣ, ਆਪਾਂ ਇਹਨਾਂ ਨਾਲ ਕੋਈ ਸਮਝੌਤਾ ਕਰ ਲਈਏ, ਰਾਜ ਆਪਾਂ ਨਹੀਂ ਲੈਂਦੇ ਤਾਂ ਆਪਾਂ ਜਿਹੜੇ ਆਪਣਾ ਸਰੀਰਾਂ ਨੂੰ ਪ੍ਰੋਟੈਕਟ ਕਰ ਲਵਾਂਗੇ, ਵੀ ਜਿਹੜੀ ਜਾਨ ਪਿਆਰੀ ਹੋ ਜਾਂਦੀ ਆ। ਸੋ ਇੱਕ ਤਾਂ ਇਹ ਚੀਜ਼ ਵੀ ਉਹ ਡਾਇਨਾਮਿਕ ਕਿਸ ਤਰੀਕੇ ਨਾਲ ਸਿੱਖਾਂ ਨੇ ਨੈਵੀਗੇਟ ਕੀਤਾ। ਫਿਰ ਨੈਚੁਰਲੀ ਉਹਦੇ ਨਾਲ ਫਿਰ ਜਿਹੜੀ ਸਿੱਖਾਂ ਦੀ ਡਿਸੀਜਨ ਮੇਕਿੰਗ ਕਿਸ ਤਰ੍ਹਾਂ ਦੀ ਹੁੰਦੀ ਸੀਗੀ, ਵੀ ਜੇ ਕੋਈ ਇਸ ਤਰ੍ਹਾਂ ਦਾ ਚਾਹੁੰਦਾ ਵੀ ਸੀ, ਉਹਨੂੰ ਕਾਬੂ ਰੱਖਣ ਵਾਸਤੇ ਸਿੱਖਾਂ ਦੀ ਮੈਕੈਨਿਜ਼ਮ ਕਿੱਦਾਂ ਦੀ ਸੀ। ਦੇਖੋ, ਇੱਕ ਤਾਂ ਇਹਦੇ ਸੰਬੰਧ ਦੇ ਵਿੱਚ ਇਹ ਹੈ ਕਿ ਉਸ ਵਕਤ ਵੀ 3 ਤਰ੍ਹਾਂ ਦੇ, ਈਵਨ 4 ਤਰ੍ਹਾਂ ਦੀ ਪੋਲੀਟਿਕਸ ਦੇ ਵਿੱਚ ਸਿੱਖ ਸੀਗੇ। ਇੱਕ ਤਾਂ ਅਕਾਲੀ ਸੀਗੇ ਜਿਹੜੇ ਸਭ ਤੋਂ ਉੱਤੇ ਸੀਗੇ। ਅਕਾਲੀ ਉਹਨਾਂ ਨੂੰ ਕਹਿੰਦੇ ਸੀਗੇ ਜਿਹੜੇ ਰਹਿਤ ਸਭ ਤੋਂ ਪਰਪੱਕ ਹੁੰਦੇ ਸੀਗੇ। ਅਤੇ ਉਹਨਾਂ ਦੀ ਮਿਸਲ ਸ਼ਹੀਦਾਂ ਉਹਨਾਂ ਦੀ ਮੇਨ ਮਿਸਲ ਸੀਗੀ। ਉਹ ਜੇ ਰਾਜ ਆ ਵੀ ਜਾਏ ਅਤੇ ਰਾਜ ਦੇ ਵਿੱਚ ਜਾਂ ਈਵਨ ਗੁਰਦੁਆਰਿਆਂ ਦੇ ਪ੍ਰਬੰਧ ਦੇ ਵਿੱਚ ਵੀ ਨਹੀਂ ਕੋਈ ਅਹੁਦਾ ਲੈਂਦੇ ਸੀਗੇ। ਉਹਨਾਂ ਦੀ ਕਮਿਟਮੈਂਟ ਬਿਲਕੁਲ ਸੈਲਫਲੈਸ ਸਟਰਗਲ ਦੀ ਸੀਗੀ ਕਿ ਰਹਿਤ ਦੇ ਵਿੱਚ ਸਭ ਤੋਂ ਪਰਪੱਕ ਹੋਣਾ, ਸਟਰਗਲ ਸਭ ਤੋਂ ਅੱਗੇ ਹੋਣਾ, ਅਤੇ ਕੋਈ ਵੀ ਪਰਸਨਲ ਪ੍ਰੋਪਰਟੀ, ਕੋਈ ਪਰਸਨਲ ਅਹੁਦਾ ਉਹ ਨਹੀਂ ਲੈਣਾ। ਇਹ ਸਭ ਤੋਂ ਉੱਪਰ ਵਾਲੀ ਬਣ ਗਈ ਸੀਗੀ ਜੀ। ਉਸ ਤੋਂ ਬਾਅਦ ਰਾਠ ਸਰਦਾਰ ਹੁੰਦੇ ਸੀਗੇ, ਉਹ ਬਾਗੀ ਜਾਂ ਬਾਦਸ਼ਾਹ ਵਾਲੀ ਪਾਲਿਸੀ 'ਤੇ ਲੜਦੇ ਸੀਗੇ, ਜਾਂ ਬਾਦਸ਼ਾਹ ਬਣਾਂਗੇ ਨਹੀਂ ਬਾਗੀ, ਕੋਈ ਇਹਦੇ ਇਨ ਬਿਟਵੀਨ ਕੋਈ ਗੱਲ ਨਹੀਂ। ਜਿੰਨੀਆਂ ਬਾਕੀ ਸਾਰੀਆਂ ਮਿਸਲਾਂ ਸੀਗੀਆਂ 11 ਚੋਂ ਬਾਕੀ 10 ਮਿਸਲਾਂ, ਉਹ ਸਾਰੀਆਂ ਇਸ ਕੈਟਾਗਰੀ ਸੀਗੀਆਂ। ਅਤੇ ਇੱਕ ਥਰਡ ਕੈਟਾਗਰੀ ਸੀਗੀ ਮਿਲਵਰਤਣੀ ਸਰਦਾਰਾਂ ਦੀ। ਉਹ ਸਰਦਾਰ ਸੀਗੇ ਜਿਹੜੇ ਆਪਣੀ ਕਲੈਕਟਿਵ ਇੱਕ ਹੋਂਦ ਨੂੰ ਇੱਕ ਮਿਸਲ ਦਾ ਬਣਾਉਂਦੇ ਸੀਗੇ, ਪਿਓਰ ਸਿੱਖ ਮਿਸਲ ਬਣਾਉਂਦੇ ਸੀਗੇ, ਪਰ ਉਹ ਬਾਗੀ ਜਾਂ ਬਾਦਸ਼ਾਹ ਵਾਲੀ ਕਮਿਟਮੈਂਟ 'ਤੇ ਨਹੀਂ ਖੜ੍ਹਦੇ ਸੀਗੇ। ਉਹ ਜਿਹੜਾ ਵੀ ਸਮੇਂ ਦਾ ਬਾਦਸ਼ਾਹ ਹੋਏ ਉਹਦੇ ਨਾਲ ਸਮਝੌਤਾ ਕਰਕੇ ਸੂਬੇਦਾਰੀ ਲੈ ਲੈਂਦੇ ਸੀਗੇ। ਜਿਹੜੀਆਂ ਪਟਿਆਲੇ ਵਾਲਿਆਂ ਦੀਆਂ 5-6 ਰਿਆਸਤਾਂ ਰਹੀਆਂ ਉਹ ਮਿਲਵਰਤਣੀਆਂ ਸਰਦਾਰਾਂ ਦੀਆਂ ਸੀਗੀਆਂ। ਇਹ ਆਲਾ ਸਿੰਘ ਹੋਣੀ, ਅਮਰ ਸਿੰਘ ਹੋਣੀ, ਗਜਪਤ ਸਿੰਘ, ਜਿੰਨੇ ਵੀ ਸਾਰੇ ਸੀਗੇ, ਜੀਂਦ ਵਾਲੇ, ਇਹ ਸਾਰੇ ਉਸੇ ਹੀ ਪਟਿਆਲੇ ਵਾਲੇ, ਨਾਭੇ ਵਾਲੇ, ਇਹ ਉਸੇ ਕੈਟਾਗਰੀ 'ਚ ਆਉਂਦੇ ਸੀਗੇ। ਅਤੇ ਕੁਝ ਸਿੱਖ ਇੰਡੀਵਿਜੂਅਲ ਸਿੱਖ ਸੀਗੇ, ਉਹ ਜਥਿਆਂ ਦੇ ਰੂਪ ਦੇ ਵਿੱਚ ਆਪਣੀਆਂ ਸਰਵਿਸਿਜ਼ ਦਿੰਦੇ ਸੀਗੇ। ਉਹ ਸਾਰੀ ਇੰਡੀਆ 'ਚ ਹੀ ਮਿਲ ਜਾਂਦੇ ਸੀ। ਮਤਲਬ ਬਿਲਕੁਲ ਸਾਊਥ ਦ੍ਰਵਿੜਸਤਾਨ ਦੇ ਵਿੱਚ ਨਿਜ਼ਾਮ ਹੈਦਰਾਬਾਦ ਕੋਲ ਵੀ, ਈਵਨ ਹੈਦਰ ਅਲੀ ਜਿਹੜਾ ਸੀਗਾ ਬਿਲਕੁਲ ਮੈਸੂਰ, ਅੱਜ ਦਾ ਕਰਨਾਟਕ ਸਟੇਟ, ਬਿਲਕੁਲ ਡਾਊਨ ਸਾਊਥ ਦੇ ਵਿੱਚ, ਉੱਥੇ ਤੱਕ ਸਿੱਖਾਂ ਦੇ ਇਸ ਤਰ੍ਹਾਂ ਦੇ ਸਿੱਖ ਸੀਗੇ ਜਿਹੜੇ ਕਿਸੇ ਦੂਜੇ ਦੇ ਅੰਡਰ ਨੌਕਰੀ ਕਰ ਲੈਂਦੇ ਸੀਗੇ। ਉਹਨਾਂ ਨੂੰ ਚਕਰੈਲ ਸਿੱਖ ਵੀ ਕਹਿੰਦੇ ਸੀਗੇ, ਤਨਖਾਹੀਏ ਸਿੱਖ ਵੀ ਕਹਿੰਦੇ ਸੀਗੇ। ਹੁਣ ਤਨਖਾਹੀਏ ਹੁਣ ਹੋਰ ਤਰ੍ਹਾਂ ਹੋ ਗਈ, ਧਾਰਮਿਕ ਇੱਕ ਟਰਮ ਬਣ ਗਈ। ਉਸ ਵਕਤ ਸਭ ਤੋਂ ਪਹਿਲਾਂ ਜਿਹੜੇ ਤਨਖਾਹੀਏ ਸਿੱਖ ਕਹਿਣਾ ਸ਼ੁਰੂ ਕੀਤਾ, ਉਹਨਾਂ ਨੂੰ ਕੀਤਾ ਜਿਹੜੇ ਸਿੱਖ ਤਨਖਾਹ ਲੈ ਕੇ ਕਿਸੇ ਦੇ ਲਈ ਲੱਗ ਜਾਣ, ਨੌਕਰੀ ਕਰਨ ਲੱਗ ਜਾਂਦੇ ਸੀ, ਉਹਨਾਂ ਨੂੰ ਚਕਰੈਲ ਵੀ ਕਹਿੰਦੇ ਸੀਗੇ। ਬਟ ਜਿਹੜੀ ਪੰਥ ਦੀ ਰੀਪ੍ਰਜੈਂਟੇਸ਼ਨ ਦੀ ਗੱਲ ਹੈ, ਗੁਰੂ ਖਾਲਸਾ ਪੰਥ, ਉਹਦੇ ਵਿੱਚ ਪਹਿਲੀਆਂ 2 ਕੈਟਾਗਰੀਆਂ ਹੀ ਆਉਣੀਆਂ ਸੀਗੀਆਂ। ਮੰਨ ਲਓ ਕੋਈ ਅਕਾਲ ਤਖਤ ਸਾਹਿਬ ਦੇ ਗੁਰਮਤਾ ਹੋਣਾ,
ਤੋਂ ਮੁੱਖ ਰੂਪ ਦੇ ਵਿੱਚ ਜਿਹੜੇ ਅਕਾਲੀਆਂ ਦੇ ਜਥੇ ਨੇ ਜਾਂ ਜਿਹੜੇ ਰਾਠ ਸਰਦਾਰਾਂ ਦੇ ਜਥੇ ਨੇ ਉਹਨਾਂ ਨੂੰ ਹੀ ਸੱਦਿਆ ਜਾਂਦਾ ਸੀਗਾ। ਪੰਥ ਦੇ ਨੁਮਾਇੰਦਾ ਉਹਨਾਂ ਨੂੰ ਹੀ ਮੰਨਿਆ ਜਾਂਦਾ ਸੀਗਾ। ਦੂਜੇ ਜਿਹੜੇ ਮਿਲਵਰਤਨੀਏ ਜਾਂ ਚਕਰੈਲ ਸਰਦਾਰ ਨੇ ਉਹ ਗੁਰਮਤੇ ਦੇ ਵਿੱਚ ਪੰਥ ਦੇ ਤੌਰ 'ਤੇ ਸ਼ਾਮਲ ਹੋਣ ਦੇ ਹੱਕਦਾਰ ਨਹੀਂ ਮੰਨੇ ਜਾਂਦੇ ਸੀਗੇ। ਸੋ ਜਦੋਂ ਵੀ ਕੋਈ ਪੰਥ ਦਾ ਫੈਸਲਾ ਹੋਣਾ ਸੀਗਾ ਵੀ ਇੱਕ ਥ੍ਰੈਸ਼ਹੋਲਡ ਸੀ ਵੀ ਤੁਸੀਂ ਇਹ ਰਿਕੁਆਇਰਮੈਂਟਸ ਪੂਰੇ ਕਰ ਦਵੋ ਤਾਂ ਹੀ ਤੁਸੀਂ ਉਹਦੇ ਵਿੱਚ ਸ਼ਾਮਲ ਹੋ ਸਕਦੇ। ਇਹ ਅੱਜ ਦੇਖੋ ਕਿਸ ਤਰ੍ਹਾਂ ਦੀ ਦਿੱਕਤ ਹੈ। ਅੱਜ ਜਦੋਂ ਬਹੁਤੀ ਵਾਰੀ ਇੰਡੀਆ ਦੇ ਕੰਟੈਕਸਟ ਦਾ ਮੈਂ ਕਹਿ ਸਕਦਾ ਵੀ ਵੱਖ-ਵੱਖ ਪਾਰਟੀਆਂ ਦੇ ਵੋਟਾਂ 'ਚ ਲੜਨ ਵਾਲੇ ਬੰਦੇ BJP, ਕਾਂਗਰਸ, ਆਮ ਆਦਮੀ ਪਾਰਟੀ, ਉਹ ਸਾਰੇ ਚਕਰੈਲ ਸਿੱਖਾਂ ਦੀ ਕੈਟਾਗਰੀ 'ਚ ਆਉਂਦੇ ਨੇ। ਉਹ ਵੀ ਇੱਛਾ ਰੱਖਦੇ ਨੇ ਵੀ ਪੰਥ ਦੀ ਡਿਸੀਜਨ ਮੇਕਿੰਗ 'ਚ ਅਸੀਂ ਹਿੱਸਾ ਹੋਈਏ। ਅਤੇ ਜਿਹੜੇ ਉੱਥੋਂ ਐਕਚੁਅਲੀ ਫਿਰ ਤਾਂ ਵਿਗਾੜ ਆਉਣੀ ਹੀ ਆ ਵੀ ਉਹਨਾਂ ਦੇ ਆਪਦੇ ਹਿੱਤ ਹੈਗੇ ਆ ਜਾਂ ਉਹਨਾਂ ਦੇ ਮਾਸਟਰ ਹੋਰ ਹੈਗੇ ਆ। ਇਸੇ ਤਰ੍ਹਾਂ ਜਿਹੜੀਆਂ ਉੱਥੇ ਦੀਆਂ ਵੋਟ ਲੜਨ ਵਾਲੀਆਂ ਪਾਰਟੀਆਂ ਨੇ ਉਹ ਮਿਲਵਰਤਨੀਆਂ ਕੈਟਾਗਰੀ 'ਚ ਆਉਣੀਆਂ। ਉਸ ਤਰ੍ਹਾਂ ਦੀ ਕੈਟਾਗਰੀ ਵੀ ਨਹੀਂ ਸੱਦੀ ਜਾਂਦੀ ਸੀਗੀ। ਉਹ ਤਾਂ ਹੁਣ ਕਬਜ਼ਾ ਹੀ ਕਰਕੇ ਬੈਠੇ ਨੇ ਸਿੱਖਾਂ ਦੀਆਂ ਇੰਸਟੀਟਿਊਸ਼ਨਸ 'ਤੇ। ਤਦੇ ਹੀ ਇਸੇ ਕਰਕੇ ਪੰਥ ਦੇ ਵਿੱਚ ਸਾਰੀਆਂ ਸਮਰੱਥਾ ਹੋਣ ਦੇ ਬਾਵਜੂਦ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸਿੱਖਾਂ ਦੇ ਵਿੱਚ ਇੰਡੀਵਿਜੂਅਲ ਲੈਵਲ 'ਤੇ ਜਾਂ ਵੱਖ-ਵੱਖ ਇਲਾਕਿਆਂ ਦੀਆਂ ਸਿੱਖਾਂ ਦੀਆਂ ਜਿਹੜੀਆਂ ਸੰਸਥਾਵਾਂ 'ਚ ਬੜੀ ਤਾਕਤ ਹੈ ਹੁਣ। ਉਹਦੇ ਬਾਵਜੂਦ ਵੀ ਜੇ ਸਿੱਖਾਂ ਦੀ ਕੋਈ ਸਾਂਝੀ ਇੱਕ ਲਾਈਨ ਨਹੀਂ ਬਣ ਰਹੀ ਐਕਟਿਵਿਜ਼ਮ ਦੀ, ਉਹਦੀ ਇਹੀ ਵਜ੍ਹਾ ਹੈ ਕਿ ਉੱਥੇ ਤਖ਼ਤਾਂ ਦੇ ਉੱਤੇ ਅਸਲ ਦੇ ਵਿੱਚ ਪੰਥ ਦੀਆਂ ਜਿਹੜੀਆਂ ਨੁਮਾਇੰਦਾ ਧਿਰਾਂ ਹੈਗੀਆਂ ਜਿਨ੍ਹਾਂ ਨੇ ਜਾਂ ਤਾਂ ਬਿਲਕੁਲ ਅਕਾਲੀਆਂ ਵਾਂਗੂ ਨਿਸ਼ਕਾਮ ਲੜਨਾ ਜਾਂ ਬਾਗੀ ਬਾਦਸ਼ਾਹ ਦੀ ਸਥਿਤੀ 'ਚ ਲੜਨਾ, ਉਹਦੇ ਬਜਾਏ ਜਿਹੜੇ ਮਿਲਵਰਤਨ ਰੱਖਦੇ ਨੇ ਦਿੱਲੀ ਤਖ਼ਤ ਦੇ ਨਾਲ, ਉਹ ਸਾਰੇ ਕਾਸੇ ਦਾ ਧੁਰਾ ਬਣੇ ਹੋਏ ਨੇ। ਸੋ ਇੱਕ ਪਾਰਟੀਸਿਪੇਸ਼ਨ ਦਾ ਥ੍ਰੈਸ਼ਹੋਲਡ ਸੀਗਾ। ਯੂਨੀਵਰਸਲ ਐਕਸੈਸ ਨਹੀਂ ਵੀ ਹਰ ਜਣੇ ਖਣੇ ਨੂੰ ਵਿੱਚ ਵਾੜ ਦਿਓ ਵੀ ਇਹ ਇੱਦਾਂ ਖੁੱਲ੍ਹੀ ਮੀਟਿੰਗ ਕਰਨੀ ਹੈ। ਉਹ ਫਿਰ ਦੂਜਾ ਪ੍ਰੋਸੈਸ ਕਿੱਦਾਂ ਦਾ ਸੀਗਾ ਵੀ ਜਦੋਂ ਫੈਸਲੇ ਲੈਂਦੇ ਸੀਗੇ ਵੀ ਹੁਣ ਇੰਨੇ ਸਾਰੇ ਬੰਦੇ ਇੰਨੇ ਵੋਲੇਟਾਈਲ ਸਮੇਂ ਦੇ ਵਿੱਚ ਜਿੱਥੇ ਜ਼ਿੰਦਗੀ ਮੌਤ ਦੀ ਲੜਾਈ ਲੜੀ ਜਾ ਰਹੀ ਆ, ਉਹਨਾਂ ਸਮਿਆਂ ਦੇ ਵਿੱਚ ਤੁਸੀਂ ਸਾਂਝੇ ਫੈਸਲਿਆਂ ਦੀ ਗੱਲਾਂ ਕਰਦੇ ਆ ਵੀ ਉਹ ਕਿਸ ਤਰੀਕੇ ਨਾਲ ਹੋ ਸਕਦਾ? 10ਵੇਂ ਪਾਤਸ਼ਾਹ ਮਹਾਰਾਜ ਦੇ ਵੇਲੇ ਤੋਂ ਹੀ ਪਾਤਸ਼ਾਹ ਨੇ ਯੁਗਤ ਦਿੱਤੀ ਸਿੱਖਾਂ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਸਾਂਝੇ ਫੈਸਲੇ ਲੈਣੇ। 10ਵੇਂ ਪਾਤਸ਼ਾਹ ਦੇ ਵੇਲੇ ਜਿਹੜੀ 5 ਸਿੰਘਾਂ ਰਾਹੀਂ ਫੈਸਲਾ ਲੈਣ ਦੀ ਪ੍ਰਥਾ ਉਹ ਸਿੱਖਾਂ ਦੇ ਵਿੱਚ ਸੀਗੀ। ਜਦੋਂ ਪਾਤਸ਼ਾਹ 10ਵੇਂ ਪਾਤਸ਼ਾਹ ਜੀ ਨੇ ਹਜ਼ੂਰ ਸਾਹਿਬ ਤੋਂ ਜਥਾ ਭੇਜਿਆ ਵੀ 25 ਸਿੰਘਾਂ ਦਾ, ਉਹ ਜਥੇ ਦੇ ਵਿੱਚ 3 ਹਿੱਸੇ ਸੀਗੇ। ਇੱਕ ਉਹਨਾਂ ਦਾ ਆਗੂ, 5 ਨਾਲ ਸਿੰਘ ਅਤੇ 20 ਨਾਲ ਫੌਜ। ਜਿਹੜਾ ਉਹਨਾਂ ਦਾ ਆਗੂ ਸੀਗਾ ਉਹ ਕਨਵੀਨਰ ਦੀ ਜਾਂ ਬੁਲਾਰੇ ਦੀ ਹੈਸੀਅਤ 'ਚ ਸੀਗਾ। ਅਗਵਾਈ ਫੈਸਲਾ 5 ਸਿੰਘਾਂ ਨੇ ਕਰਨਾ ਹੁੰਦਾ ਸੀਗਾ। ਸੋ ਇਹ ਇੱਕ ਸਿੱਖਾਂ ਦੇ ਕੋਲ ਪਹਿਲਾਂ ਹੀ ਸੈਟਲ ਮੈਕੈਨਿਜ਼ਮ ਸੀਗਾ ਜਿਹਦੇ ਵਿੱਚ ਜਿਹੜੇ ਵੀ ਕੋਈ ਨੀਤੀਗਤ ਫੈਸਲੇ ਹੋਣੇ ਆ ਉਹਦੇ ਵਿੱਚ ਸਿੱਖਾਂ ਦੇ ਵਿੱਚ ਕੋਈ ਇੱਕ ਆਗੂ ਨਹੀਂ ਸੀਗਾ। ਉਹ ਫੈਸਲਾ ਲੈਣ ਦੇ ਲਈ ਸਾਂਝੀ ਪ੍ਰਥਾ ਗੁਰਮਤੇ ਦੀ 5 ਸਿੰਘਾਂ ਰਾਹੀਂ ਕੀਤੀ ਜਾਂਦੀ ਸੀਗੀ। ਉਹ ਠੀਕ ਹੈ ਕਿ ਜਦੋਂ ਉਸੇ ਹੀ ਫੈਸਲਾ ਲੈ ਲਿਆ ਗਿਆ ਉਹਨੂੰ ਲਾਗੂ ਕਰਨ ਦੇ ਲਈ ਜਿਹੜਾ ਲੀਡਰਸ਼ਿਪ ਦਾ ਸਟਰਕਚਰ ਉਹ ਡਿਫਰੈਂਟ ਸੀਗਾ। ਬਟ ਫੈਸਲਾ ਲੈਣ ਦੇ ਲਈ ਸਦਾ ਹੀ ਸਿੱਖਾਂ ਦੇ ਵਿੱਚ ਪਾਤਸ਼ਾਹ ਦਾ ਦਿੱਤਾ ਹੋਇਆ ਜਿਹੜਾ ਸਾਂਝੀ ਲੀਡਰਸ਼ਿਪ ਦਾ ਆਈਡੀਆ ਉਹ ਪਹਿਲਾਂ ਤੋਂ ਹੀ ਰਿਹਾ। ਔਰ ਉਹਦੇ ਵਿੱਚ ਸਭ ਤੋਂ ਬੁਨਿਆਦੀ ਗੱਲ ਇਹ ਸੀਗੀ ਕਿ ਜਦੋਂ ਗੁਰਮਤਾ ਹੁੰਦਾ ਸੀਗਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਤੇ 5 ਸਿੰਘਾਂ ਰਾਹੀਂ ਹੁੰਦਾ ਸੀਗਾ। ਅਤੇ ਜਿਹੜਾ 10ਵੇਂ ਪਾਤਸ਼ਾਹ ਗੁਰਿਆਈ ਦੇ ਕੇ ਗਏ ਉਹ ਗੁਰੂ ਗ੍ਰੰਥ ਅਤੇ ਗੁਰੂ ਪੰਥ ਨੂੰ ਸਾਂਝੇ ਰੂਪ ਦੇ ਵਿੱਚ ਦੇ ਕੇ ਗਏ। ਅਤੇ ਉਦੋਂ ਅਟੱਲ ਰੂਪ ਦੇ ਵਿੱਚ ਸਿੱਖਾਂ ਦਾ ਵਿਸ਼ਵਾਸ ਗੁਰੂ ਗ੍ਰੰਥ ਅਤੇ ਗੁਰੂ ਪੰਥ ਸਾਂਝੇ ਰੂਪ ਦੇ ਵਿੱਚ ਅਜੇ ਐਗਜ਼ਿਸਟ ਕਰਦਾ ਸੀਗਾ ਕਿ ਜੇ ਗੁਰੂ ਗ੍ਰੰਥ ਦੀ ਹਜ਼ੂਰੀ ਦੇ ਵਿੱਚ ਜੇ 5 ਸਿੰਘਾਂ ਰਾਹੀਂ ਕੋਈ ਫੈਸਲਾ ਹੋਏਗਾ ਉਹਦੇ ਵਿੱਚ ਗੁਰੂ ਆਪ ਵਰਤੇਗਾ ਅਤੇ ਉਹ ਲਿਆ ਹੋਇਆ ਫੈਸਲਾ ਉਹ ਪਛਾੜਿਆ ਨਹੀਂ ਜਾ ਸਕਦਾ ਹੈ ਕਿਉਂਕਿ ਉਹਦੇ ਵਿੱਚ ਪਾਤਸ਼ਾਹ ਦੀ ਬਰਕਤ ਆ ਜਾਂਦੀ। ਸੋ ਉਹ ਇੱਕ ਜਿਹੜਾ ਗੁਰੂ 'ਤੇ ਵਿਸ਼ਵਾਸ ਕਰਨ ਵਾਲੀ ਗੱਲ ਸੀਗੀ ਉਹ ਬਹੁਤ ਬੁਨਿਆਦੀ ਸੀਗੀ ਸਾਂਝਾ ਫੈਸਲਾ ਲੈਣ 'ਚ। ਅੱਜ ਇੱਕ ਗਿਆਨ ਦੀ ਹਉਮੈ ਹੋ ਸਕਦੀ, ਪਦਾਰਥ ਦੀ ਹਉਮੈ ਹੋ ਸਕਦੀ, ਪ੍ਰਾਪਤੀਆਂ ਦੀ ਹਉਮੈ ਹੋ ਸਕਦੀ ਹੈ ਜਿਹਦੇ ਚੱਲਦਿਆਂ ਅੱਜ ਬੰਦਿਆਂ ਨੂੰ ਆਪਣੀ ਅਕਲ ਛੱਡ ਕੇ ਕਿਸੇ ਦੂਜੇ ਰਾਹੀਂ ਕਲੈਕਟਿਵ ਡਿਸੀਜ਼ਨ ਕਰਨ ਦੀ ਇਹ ਗੱਲ ਆ ਜਿਹੜੀ ਉਹ ਬਹੁਤ ਵੱਡਾ ਅੜਿੱਕਾ ਬਣ ਗਈ ਹੋਈ ਹੈ। ਬਟ ਉਦੋਂ ਕਿਉਂਕਿ ਗੁਰੂ ਦੇ ਉੱਤੇ 5 ਸਿੰਘਾਂ ਦੇ ਉੱਤੇ ਬੜਾ ਵਿਸ਼ਵਾਸ, ਅਟੱਲ ਵਿਸ਼ਵਾਸ ਸੀਗਾ ਸਿੱਖਾਂ ਨੂੰ, ਤਾਂ ਸਿੱਖ ਕਰਦੇ ਰਹੇ ਹੋ। ਸੋ ਜਦੋਂ ਦੂਜੀਆਂ ਧਿਰਾਂ ਦੇ ਨਾਲ ਇੰਗੇਜ ਕਰਦੇ ਆ, ਇੱਕ ਤਾਂ ਜੰਗ ਤਾਂ ਨੈਚੁਰਲੀ ਹੁੰਦੀ ਆ ਮੈਦਾਨ ਦੇ ਵਿੱਚ,
ਇੱਕ ਫਿਰ ਜਿੰਨੇ ਵੋਲਟਾਈਲ ਸਮੇਂ ਬਾਰੇ ਤੁਸੀਂ ਦੱਸ ਰਹੇ ਹੋ ਵੀ ਉਹ ਡਿਪਲੋਮੇਸੀ ਵੀ ਹੁੰਦੀ ਹੋਣੀ ਆ। ਇਹੋ ਜਿਹੇ ਕੋਈ ਉਦਾਹਰਨ ਹੈਗੀ ਵੀ ਜਦੋਂ ਹੋਰ ਧਿਰਾਂ ਵੱਲੋਂ ਕੋਈ ਸਿੱਖਾਂ ਨੂੰ ਪੇਸ਼ਕਸ਼ ਆਈ ਆ ਵੀ ਆਪਾਂ ਤੁਹਾਨੂੰ ਆਹ ਦੇਵਾਂਗੇ, ਇਸ ਤਰੀਕੇ ਨਾਲ ਨਵਾਜ ਦੇਵਾਂਗੇ, ਵੀ ਤੁਸੀਂ ਆਪਣੀ ਲੜਾਈ ਕਰਨੀ ਬੰਦ ਕਰੋ ਤੇ ਸਾਡਾ ਨੁਕਸਾਨ ਕਰਨਾ ਬੰਦ ਕਰੋ, ਸਾਡੇ ਨਾਲ ਰਲ ਜਾਓ। ਹਾਂ, ਬੜੀ ਇੰਟਰਸਟਿੰਗ ਹੈਗੀ ਇੱਕ। ਜਦੋਂ ਅਬਦਾਲੀ ਪੰਜਾਬ ਦੇ ਅਤੇ ਹਿੰਦੁਸਤਾਨ ਦੇ ਹਮਲਿਆਂ 'ਤੇ ਆਉਂਦਾ ਸੀਗਾ, ਉਸ ਵਕਤ ਜਦੋਂ ਸਿੱਖਾਂ ਦਾ ਲਗਭਗ ਪੰਜਾਬ ਦੇ ਸਾਰੇ ਇਲਾਕਿਆਂ 'ਤੇ ਰਾਜ ਹੋ ਗਿਆ ਸੀਗਾ 1764 'ਚ। ਉਸ ਤੋਂ ਬਾਅਦ ਉਹ ਆਇਆ ਨਾ, ਉਹਨੂੰ ਪਤਾ ਸੀਗਾ ਕਿ ਰਾਜ ਇਹਨਾਂ ਦੇ ਕੋਲ ਆ ਗਿਆ। ਬਟ ਜਿਹੜੇ ਉਹਨਾਂ ਦੇ ਹਿਸਾਬ ਦੇ ਨਾਲ ਜਿੱਦਾਂ ਰਾਜ ਚੱਲਦਾ ਸੀਗਾ, ਉਦੋਂ ਜਿਹੜੀ ਕੈਪੀਟਲ ਸਿਟੀਜ਼ ਤੋਂ ਚੱਲਦਾ ਸੀਗਾ, ਜਿੱਦਾਂ ਅੱਜ ਵੀ ਦੁਨੀਆ ਦੀਆਂ ਮਾਡਰਨ ਸਟੇਟ ਦਾ ਚੱਲਦਾ, ਤੋ ਉਹਦਾ ਜਿਹੜਾ ਗਵਰਨਰ ਸੀਗਾ, ਉਹਦਾ ਇਨਫਲੂਐਂਸ ਲਾਹੌਰ ਜਿਹੜਾ ਸ਼ਹਿਰ ਹੈ ਉਹਦੀ ਚਾਰ ਦੀਵਾਰੀ ਤੋਂ ਬਾਹਰ ਨਹੀਂ ਸੀਗਾ। ਤਾਂ ਉਦੋਂ ਉਹਨੇ ਇੱਕ ਵਾਰ ਕਿਆ ਕੀਤਾ ਕਿ ਪੰਜਾਬ ਦੀ ਜਿਹੜੀ ਸਾਰੀ ਐਲੀਟ ਸੀਗੀ, ਉਹ ਲਾਹੌਰ ਰਹਿੰਦੀ ਸੀਗੀ, ਉਹਨਾਂ ਨੂੰ ਇਕੱਠਿਆਂ ਕੀਤਾ। ਉਹਨਾਂ ਨੂੰ ਕਹਿਣ ਲੱਗਾ ਕਿ ਮੈਂ ਕੋਈ ਗਵਰਨਰ ਲਾ ਕੇ ਜਾਂਦਾ, ਬਟ ਉਹਦਾ ਇਨਫਲੂਐਂਸ ਇਕੱਲਾ ਲਾਹੌਰ ਸ਼ਹਿਰ ਤੱਕ ਹੀ ਰਹਿ ਜਾਂਦਾ, ਪੰਜਾਬ 'ਚ ਉਹਦੀ ਕੋਈ ਨਹੀਂ ਮੰਨਦਾ। ਉਹ ਇਸ ਕਰਕੇ ਆ ਕਿ ਤੁਸੀਂ ਜਿਹੜੇ ਸਾਰੇ ਪਤਵੰਤੇ ਆ ਉਹਦੇ ਨਾਲ ਨਹੀਂ ਖੜ੍ਹਦੇ। ਫਿਰ ਮੈਂ ਕਹਿੰਦਾ ਇਸ ਵਾਰ ਕਿਸੇ ਨੂੰ ਪੰਜਾਬ ਦਾ ਗਵਰਨਰ ਨਹੀਂ ਲਾਉਂਦਾ, ਅਪੁਆਇੰਟ ਨਹੀਂ ਕਰਦਾ। ਤੁਸੀਂ ਜਿਹਨੂੰ ਵੀ ਕਹਿ ਦਿਓ ਮੈਂ ਉਹਨੂੰ ਵੀ ਪੰਜਾਬ ਦਾ ਗਵਰਨਰ ਲਾ ਦੂੰਗਾ, ਬਟ ਤੁਸੀਂ ਉਹਦੇ ਨਾਲ ਖੜੋ, ਉਹਦੀ ਸਹਾਇਤਾ ਕਰੋ ਐਡਮਿਨਿਸਟ੍ਰੇਸ਼ਨ ਚਲਾਉਣ 'ਚ। ਅੱਛਾ, ਉਸ ਵਕਤ ਲਾਹੌਰ ਦੇ ਵਿੱਚ ਪਤਵੰਤਿਆਂ 'ਚ ਸਿੱਖ ਤਾਂ ਕੋਈ ਵੀ ਨਹੀਂ ਸੀਗੇ, ਕਿਉਂਕਿ ਸਿੱਖ ਤਾਂ ਲੜ ਰਹੇ ਸੀਗੇ ਸਟੇਟ ਦੇ ਖਿਲਾਫ, ਜਾਂ ਮੁਸਲਮਾਨ ਸੀਗੇ ਜਾਂ ਹਿੰਦੂ ਸੀ। ਉਹਨਾਂ ਸਾਰਿਆਂ ਨੇ ਸਲਾਹ ਕਰਕੇ ਅਬਦਾਲੀ ਨੂੰ ਕਿਹਾ ਕਿ ਲਹਿਣਾ ਸਿੰਘ ਭੰਗੀ ਨੂੰ ਲਾ ਦਿਓ। ਭੰਗੀ ਮਿਸਲ ਵੱਡੀਆਂ ਮਿਸਲਾਂ ਦੇ ਵਿੱਚੋਂ ਸੀਗੀ, ਮੋਹਰੀ ਮਿਸਲ ਸੀਗੀ, ਅਤੇ ਉਹਦੇ ਕਾਫੀ ਸਰਦਾਰ ਹੁੰਦੇ ਸੀ। ਅਤੇ ਉਹਨਾਂ ਦੇ ਵਿੱਚੋਂ ਇੱਕ ਉਹਨੇ ਕਿਹਾ ਵੀ ਤੁਸੀਂ ਲਹਿਣਾ ਸਿੰਘ ਭੰਗੀ ਨੂੰ ਲਾ ਦਿਓ, ਕਿਉਂਕਿ ਲਹਿਣਾ ਸਿੰਘ ਭੰਗੀ ਦੇ ਅਧੀਨ ਜਿਹੜਾ ਲਾਹੌਰ ਤੋਂ ਦੱਖਣ ਵਾਲਾ ਏਰੀਆ, ਕਸੂਰ ਦਾ ਏਰੀਆ, ਉੱਥੇ ਉਹਦਾ ਰਾਖੀ ਪ੍ਰਬੰਧ ਸੀਗਾ ਲਹਿਣਾ ਸਿੰਘ ਭੰਗੀ ਹੋਣਾ ਦਾ। ਅਤੇ ਉਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦਾ ਪ੍ਰਬੰਧ ਬਹੁਤ ਜ਼ਿਆਦਾ ਵਧੀਆ, ਅਤੇ ਉਹ ਕਹਿਣ ਲੱਗੇ ਵੀ ਤੁਸੀਂ ਉਹਨਾਂ ਨੂੰ ਲਾ ਦਿਓ। ਅਬਦਾਲੀ ਨੇ ਉਹਨੂੰ ਪੰਜਾਬ ਦੀ ਸੂਬੇਦਾਰੀ ਦੀ, ਗਵਰਨਰਸ਼ਿਪ ਦੀ ਖਿੱਲਤ ਭੇਜ ਦਿੱਤੀ, ਅਪਾਇੰਟਮੈਂਟ ਕਰ ਦਿੱਤੀ ਉਹਦੀ। ਅਤੇ ਜਦੋਂ ਉਹ ਖਿੱਲਤ ਗਈ, ਉਹਨੇ ਉਹ ਵਾਪਸ ਕਰ ਦਿੱਤੀ, ਨਾਲ ਇੱਕ ਛੋਲਿਆਂ ਦੀ ਮੁੱਠ ਭੇਜੀ। ਅਤੇ ਉਹ ਕਹਿਣ ਲੱਗਾ ਵੀ ਮੈਂ ਕਿਸੇ ਦੂਜੇ ਦਾ ਦਿੱਤਾ ਹੋਇਆ ਤਰਲੋਕੀ ਦਾ ਰਾਜ ਵੀ ਨਾ ਲਵਾਂ, ਤੇਰੀ ਦਿੱਤੀ ਹੋਈ ਸੂਬੇਦਾਰੀ ਦਾ ਮੈਂ ਕਦੇ ਵੀ ਨਹੀਂ ਪ੍ਰਵਾਨ ਕਰ ਸਕਦਾ। ਪੰਥ ਦੀ ਦਿੱਤੀ ਹੋਈ ਸੇਵਾ ਮੈਨੂੰ ਪ੍ਰਵਾਨ, ਅਸੀਂ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਜਾਂ ਆਪਣੀ ਤਲਵਾਰ ਦੇ ਸਿਰ 'ਤੇ ਰਾਜ ਲੈ ਲਾਂਗੇ ਜਦੋਂ ਲੈਣਾ ਹੋਇਆ, ਤੇਰਾ ਦਿੱਤਾ ਹੋਇਆ ਨਹੀਂ ਅਸੀਂ ਲੈਂਦੇ। ਤਾਂ ਉਸ ਵਕਤ ਮਤਲਬ ਇਹ ਉਸ ਵਕਤ ਦੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਵੱਡੀ ਪੇਸ਼ਕਸ਼ ਸੀਗੀ, ਜਦੋਂ ਆਲਮੋਸਟ 40 ਸਾਲ ਲਗਾਤਾਰ ਉਹਨਾਂ ਨੂੰ ਲੜਦਿਆਂ ਨੂੰ ਹੋ ਗਏ ਸੀਗੇ। ਹੁਣ ਵੀ ਬਹੁਤ ਸਾਰੇ ਬੰਦੇ ਗੱਲ ਕਰਦੇ ਨਾ ਵੀ ਥੋੜ੍ਹਾ ਸਾਹ ਲੈ ਲਓ। ਸੋ ਸਾਹ ਨਹੀਂ, ਉਸ ਵੇਲੇ ਪੂਰੀ ਮਤਲਬ ਸੂਬੇਦਾਰੀ ਸਭ ਤੋਂ ਵੱਡੀ ਖਿੱਤੇ ਦੀ ਮਿਲ ਰਹੀ ਸੀਗੀ। ਕਿਸੇ ਦੀ ਦਿੱਤੀ ਹੋਈ ਸਿੱਖਾਂ ਨੇ ਨਹੀਂ, ਪੰਥ ਨੇ ਨਹੀਂ ਪ੍ਰਵਾਨ ਕੀਤੀ। ਆਈ ਥਿੰਕ ਇਸੇ ਉਦਾਹਰਨ ਦੇ ਵਿੱਚ ਜਿੰਨੀ ਸਪਸ਼ਟਤਾ, ਜਿੰਨੀ ਦ੍ਰਿੜਤਾ, ਉਹ ਤਾਂ ਕਾਫੀ ਕੁਛ ਇਹਦੇ ਨਾਲ ਸਾਫ਼ ਹੋ ਜਾਂਦਾ। ਬਾਕੀ ਜਿਹੜੀ ਉਸ ਵਕਤ ਸਿੱਖਾਂ ਨੇ 1765-64 ਤੱਕ ਸਿੱਖਾਂ ਨੇ ਪੰਜਾਬ ਦੇ ਵਿੱਚ ਜਮਨਾ ਤੋਂ ਲੈ ਕੇ ਈਸਟ ਜਮਨਾ ਅਤੇ ਵੈਸਟ ਜੇਹਲਮ, ਇਹਨਾਂ ਦਰਿਆਵਾਂ ਦੇ ਵਿੱਚ ਸਾਰਾ ਆਪਣਾ ਇਲਾਕਾ ਆਲਮੋਸਟ ਸਟੇਬਲ ਕਰ ਲਿਆ ਸੀਗਾ। ਉਸ ਵਕਤ ਫਿਰ 1764-65 ਤੋਂ ਬਾਅਦ ਦੀ, 64 ਤੋਂ ਬਾਅਦ ਦੀ ਜਿੰਨੀ ਸਾਰੀ ਹਿਸਟਰੀ ਹੈਗੀ ਹੈ ਅਗਲੇ 20 ਸਾਲ ਦੀ ਸਟਰਗਲ ਦੀ, ਉਹ ਜਮਨਾ ਤੋਂ ਪੂਰਬ ਦੀ ਹੈ। ਜਮਨਾ ਔਰ ਗੰਗਾ ਦਰਿਆਵਾਂ ਦੇ ਵਿਚਾਲੇ ਵਾਲਾ ਜਿਹੜਾ ਇਲਾਕਾ, ਉਸ ਵਕਤ ਉਹ ਦੋ ਸੂਬੇ ਬਣਦੇ ਸੀਗੇ, ਇੱਕ ਸਹਾਰਨਪੁਰ ਸੂਬਾ, ਇੱਕ ਦਿੱਲੀ ਸੂਬਾ। ਉਹਨਾਂ ਸੂਬਿਆਂ 'ਚ ਹੋਈ ਸੋ ਮਾਡਰਨ ਜਿਓਗ੍ਰਾਫੀ ਦੇ ਹਿਸਾਬ ਨਾਲ ਵੀ ਉਹ ਕਿਹੜੇ ਵੈਸਟਰਨ ਯੂਪੀ। ਅੱਛਾ, ਵੈਸਟਰਨ ਯੂਪੀ ਕਹਿੰਦੇ ਉਹਨੂੰ, ਰੇਲਖੰਡ ਕਹਿ ਦਿੰਦੇ ਆ, ਹਰਿਤ ਪ੍ਰਦੇਸ਼ ਕਹਿ ਦਿੰਦੇ ਆ, ਵੈਸਟਰਨ ਯੂਪੀ ਬਣਦਾ ਇਹ ਸਾਰਾ, ਜਿਹਦੇ ਸਹਾਰਨਪੁਰ, ਮੇਰਠ, ਮੁਜ਼ੱਫਰਨਗਰ, ਦਿੱਲੀ, ਮਥੁਰਾ, ਬਾਗਪਤ, ਇਹ ਸਾਰਾ ਏਰੀਆ ਸੈਂਟਰਲ ਇੰਡੀਆ ਦਾ ਹਿੱਸਾ। ਸੋ ਹਾਂ। pretty much ਸਾਰੀਆਂ ਧਿਰਾਂ ਜਿਹੜੀਆਂ ਲੜ ਰਹੀਆਂ ਵੀ ਇਹ ਇੱਕ ਮੈਦਾਨ ਬਣੇ ਜਿੱਥੇ ਸਾਰਿਆਂ ਦੀ ਕਸ਼ਮਕਸ਼ ਚੱਲ ਰਹੀ ਆ। ਉਹ ਇਸ ਤਰ੍ਹਾਂ ਹੋ ਗਿਆ ਕਿ ਜਿਹੜੀ ਗੰਗਾ ਰਿਵਰ ਹੈਗੀ ਆ, ਉਸ ਤੋਂ ਚੜ੍ਹਦੇ ਪਾਸੇ ਈਸਟ 'ਚ ਉੱਥੇ ਤੱਕ ਅੰਗਰੇਜ਼ ਆ ਗਏ ਸੀਗੇ ਉਦੋਂ ਤੱਕ। ਅਤੇ ਜਿਹੜਾ ਇਹ ਸਹਾਰਨਪੁਰ ਦਾ ਇਲਾਕਾ ਸੀਗਾ, ਬਰੇਲੀ, ਸਹਾਰਨਪੁਰ, ਇਹ ਨਜੀਬ ਉਦ ਦੌਲਾ ਪਠਾਣਾ ਦਾ ਇੱਕ ਵੱਡਾ ਸਰਦਾਰ ਸੀਗਾ, ਗਵਰਨਰ ਸੀਗਾ।
ਉਹ ਇੱਕ ਇੰਡੀਪੈਂਡੈਂਟ ਗਵਰਨਰ ਬਣ ਗਿਆ ਸੀਗਾ। ਤੋ ਦਿੱਲੀ ਤੋਂ ਨਾਰਥ ਦੇ ਵਿੱਚ ਪਠਾਨ ਆ ਗਏ ਸੀਗੇ, ਈਸਟ ਅੰਗਰੇਜ਼ ਆ ਗਏ ਸੀਗੇ, ਵੈਸਟ ਤੱਕ ਪੰਜਾਬ ਸਾਰੇ ਸੀਗਾ, ਅਤੇ ਸਾਊਥ ਦੇ ਵਿੱਚ ਮਰਾਠੇ ਆ ਗਏ ਸੀਗੇ। ਮਰਾਠੇ ਮਤਲਬ ਗਵਾਲੀਅਰ ਭਰਤਪੁਰ ਤੱਕ ਆ ਗਏ ਸੀਗੇ, ਜਿਹੜਾ ਹੁਣ ਵਾਲਾ ਮੱਧ ਪ੍ਰਦੇਸ਼ ਇੰਡੀਆ ਦਾ ਹੈਗਾ ਉੱਥੇ ਤੱਕ। ਸੋ ਉਹ ਏਰੀਆ ਸੀਗਾ ਜਿੱਥੇ ਫਿਰ ਇਹ 4 ਫੋਰਸਿਸ ਦਾ, ਅਤੇ ਮੁਗਲ ਆਫਕੋਰਸ ਉੱਥੇ ਸੀਗੇ ਹੀ, ਦਿੱਲੀ ਪਹਿਲਾਂ ਹੀ 5 ਫੋਰਸਿਸ ਦਾ 20 ਸਾਲ ਲੜਾਈ ਚੱਲੀ। ਅਤੇ ਉੱਥੇ ਸਿੱਖਾਂ ਨੇ ਮਤਲਬ ਆਪਣੀ ਜਿਹੜੀ ਸਾਰੀ ਡਿਪਲੋਮੈਸੀ ਸੀਗੀ ਉਹਦੀ ਬੜੀ ਕਮਾਲ ਦਿਖਾਈ। ਸਿੱਖਾਂ ਨੇ ਉੱਥੇ ਜਿੰਨੀਆਂ ਫੋਰਸਿਸ ਸੀਗੀਆਂ ਕਿਸੇ ਨਾ ਕਿਸੇ ਵਕਤ ਸਾਰਿਆਂ ਦੇ ਖਿਲਾਫ ਲੜੇ, ਕਿਸੇ ਨਾ ਕਿਸੇ ਵਕਤ ਸਾਰਿਆਂ ਨਾਲ ਕਿਸੇ ਨਾਲ ਅਲਾਇੰਸ ਕੀਤੇ। ਮਰਾਠਿਆਂ ਨਾਲ ਵੀ ਅਲਾਇੰਸ ਕੀਤਾ, ਮੁਗਲਾਂ ਨਾਲ ਵੀ ਇੱਕ ਵਾਰ ਕੀਤਾ, ਪਠਾਣਾਂ ਨਾਲ ਵੀ ਕੀਤਾ। ਜਾਟ ਉਦੋਂ ਲੜ ਰਹੇ ਸੀਗੇ, ਉਹਨਾਂ ਦੀ ਰਿਆਸਤ ਬਣ ਗਈ ਸੀਗੀ ਭਰਤਪੁਰ, ਉਹਨਾਂ ਨਾਲ ਤਾਂ ਬਹੁਤ ਸਮਾਂ ਨਾਲ ਰਹਿ ਕੇ ਲੜੇ। ਤੋ ਸਾਰਿਆਂ ਦੇ ਨਾਲ ਕਦੇ ਨਾ ਕਦੇ ਉਹਨਾਂ ਨੇ ਸਮਝੌਤਾ ਕੀਤਾ, ਪੰਥ ਦੇ ਇੰਟਰਸਟ ਨੂੰ ਮੁੱਖ ਰੱਖ ਕੇ ਅਤੇ ਲੋਕਾਂ ਦੇ ਇੰਟਰਸਟ ਨੂੰ ਮੁੱਖ ਰੱਖ ਕੇ ਸਾਰਿਆਂ ਨਾਲ ਹੀ ਕੀਤਾ। ਕਦੇ ਇਹ ਈਵਨ ਮਤਲਬ ਮੁਗਲਾਂ ਨਾਲ ਵੀ ਹੋਏ ਇੱਕ ਲੜਾਈ ਦੇ ਵਿੱਚ, ਉਹ ਕੁਛ ਸਮਾਂ ਉਹਨਾਂ ਨਾਲ ਲੜੇ ਜਦੋਂ ਦੂਜਿਆਂ ਨੂੰ ਹਰਾਉਣਾ ਸੀਗਾ। ਸੋ ਇਹ ਇੱਕ ਬਹੁਤ ਦਿਲਚਸਪ ਗੱਲ ਹੈਗੀ ਹੈ, ਜਿਹੜੀ ਉਸ ਵਕਤ ਦੇ ਉਸ 20 ਸਾਲ ਦੇ ਇਸ ਪੀਰੀਅਡ ਸਿੱਖ ਸਕਦੇ ਆ ਵੀ ਤੁਸੀਂ ਆਪਣੇ ਜੋ ਤੁਹਾਡਾ ਪੋਲੀਟਿਕਸ ਦਾ ਆਈਡੀਆ ਉਹਨੂੰ ਐਡਵਾਂਸ ਕਰਨ ਦੇ ਲਈ ਕਿਸ ਤਰੀਕੇ ਦੇ ਨਾਲ ਆਪਣੇ ਸਮਝੌਤੇ ਕਰਨੇ। ਹਾਲਾਂਕਿ ਸਿੱਖ ਉਦੋਂ ਮੈਨੂੰ ਤਾਂ ਨਹੀਂ ਲੱਗਦਾ ਹੈ ਵੀ ਕੋਈ ਵੀ ਹੁਣ ਵਾਂਗੂ ਯੂਨੀਵਰਸਿਟੀਆਂ ਦੇ ਵਿੱਚ ਡਿਪਲੋਮੈਸੀ ਪੜ੍ਹਿਆ ਸੀਗਾ, ਬਟ ਉਹਨਾਂ ਦੀ ਜਿਹੜੀ ਡਿਪਲੋਮੈਸੀ ਦੀ ਪ੍ਰੈਕਟਿਸ ਸੀਗੀ ਉਹ ਅਨਮੈਚ ਸੀਗੀ ਉਸ ਵਕਤ ਦੇ ਹਿਸਾਬ ਦੇ ਨਾਲ। ਆਈ ਥਿੰਕ ਜੇ ਉਹ ਜਿਹੜਾ ਲਹਿਣਾ ਸਿੰਘ ਭੰਗੀ ਵਾਲੀ ਉਦਾਹਰਨ ਦੇ ਨਾਲ ਆਈ ਥਿੰਕ ਬਹੁਤ ਕੁਛ ਉਹਦੇ ਨਾਲ, ਜੇ ਤੁਹਾਡੇ ਸਿਧਾਂਤ ਪ੍ਰਤੀ ਅਤੇ ਤੁਹਾਡੀ ਦ੍ਰਿੜਤਾ ਦੇ ਹਿਸਾਬ ਨਾਲ ਵੀ ਤੁਸੀਂ ਸਾਫ਼ ਹੈਗੇ ਹੋ, ਤੁਸੀਂ ਕਾਹਦੇ ਵਾਸਤੇ ਲੜ ਰਹੇ ਹੋ, ਕਿਸ ਤਰੀਕੇ ਨਾਲ ਲੜ ਰਹੇ ਹੋ, ਕਿਹੜੇ ਆਧਾਰ 'ਤੇ, ਕਿਹਦੀ ਟੇਕ 'ਤੇ ਤੁਸੀਂ ਲੜ ਰਹੇ ਹੋ, ਫਿਰ ਉਹ ਨੈਚੁਰਲੀ ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਫਿਰ ਉਹ ਡਿਪਲੋਮੇਸੀ ਵੀ ਸਾਰੀ ਸਾਫ਼ ਹੋ ਜਾਂਦੀ। ਹਾਂ, ਮਤਲਬ ਉਹਨਾਂ ਦੀ ਡਿਪਲੋਮੈਸੀ ਸਭ ਤੋਂ ਇੰਪੋਰਟੈਂਟ ਗੱਲ ਇਹ ਦੇਖੋ ਕਿ ਜਦੋਂ ਸਿੱਖਾਂ ਨੇ ਦਿੱਲੀ ਮਾਰਚ 1783 ਜਿੱਤੀ ਹੈ ਨਾ, ਅਤੇ ਉਸ ਵਕਤ ਸਿੱਖਾਂ ਨੇ ਉੱਥੇ ਜਿਹੜੇ ਆਪਣੇ 8 ਇਤਿਹਾਸਕ ਸਥਾਨ ਸੀਗੇ ਉਹ ਬਣਾਉਣੇ ਸੀਗੇ, ਅਤੇ ਉਹਨਾਂ 'ਚ ਸਭ ਤੋਂ ਜਿਹੜਾ ਔਖਾ ਮਸਲਾ ਸੀਗਾ ਉਹ ਚਾਂਦਨੀ ਚੌਂਕ, ਗੁਰੂ ਤੇਗ ਬਹਾਦਰ ਮਹਾਰਾਜ ਦੀ ਜਿਹੜੀ ਸ਼ਹਾਦਤ ਵਾਲਾ ਸਥਾਨ ਹੈ ਉੱਥੇ ਬਣਾਉਣਾ ਸੀਗਾ। ਉਹ ਇਸ ਕਰਕੇ ਸਭ ਤੋਂ ਇੰਪੋਰਟੈਂਟ ਔਖਾ ਸੀਗਾ ਕਿ ਉਹ ਉਸ ਵੇਲੇ ਦਿੱਲੀ ਦਾ ਨਾਂ ਸ਼ਾਹਜਹਾਂਬਾਦ ਸੀਗਾ। ਸ਼ਾਹਜਹਾਂਬਾਦ ਜਿਹੜਾ ਉੱਥੋਂ ਦੇ ਅਲੀਟ ਦਾ ਸ਼ਹਿਰ ਸੀਗਾ, ਅਤੇ ਉਸ ਅਲੀਟ ਦੇ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਸਥਾਨ ਸੀਗਾ, ਅਤੇ ਉੱਥੇ ਮਸਜਿਦ ਸੀਗੀ। ਇੱਕ ਤਾਂ ਮੁਸਲਿਮ ਅਲੀਟ ਜਿਹੜਾ ਇੰਨੇ ਸਮੇਂ ਤੋਂ ਰਾਜ ਕਰ ਰਿਹਾ ਉਹ ਸਾਰੀ ਵੰਨਗੀ ਦਾ ਅਲੀਟ ਸੀਗਾ, ਉਹ 'ਚ ਤੁਰਕ ਵੀ ਸੀਗੇ, ਇਰਾਨੀ ਵੀ ਸੀਗੇ ਅਤੇ ਪਠਾਨ ਵੀ ਸੀਗੇ। ਉਹਨਾਂ ਦੇ ਬਿਲਕੁਲ ਇਲਾਕੇ ਦੇ ਵਿੱਚ ਅਤੇ ਮਸਜਿਦ ਢਾਹ ਕੇ ਉਹ ਬਣਾਉਣਾ ਪੈਣਾ ਸੀਗਾ। ਅਤੇ ਸਿੱਖਾਂ ਨੇ ਉੱਥੇ ਬਹੁਤ ਮਤਲਬ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਇਹ ਗੁੰਝਲ ਹੱਲ ਕੀਤੀ। ਉਹਨਾਂ ਨੇ ਆਲੇ ਦੁਆਲੇ ਸਾਰੇ ਜਿੰਨੇ ਵੀ ਇਹ ਸਾਰੇ ਮੁਸਲਮਾਨ ਦੇ ਵੱਡੇ ਲੀਡਰ ਸੀਗੇ ਉਹ ਕਿਸ ਤਰ੍ਹਾਂ ਨਿਊਟਰਲਾਈਜ਼ ਕੀਤੇ। ਹਾਲਾਂਕਿ ਰੌਲਾ ਪਿਆ ਉੱਥੇ ਥੋੜ੍ਹਾ ਬਹੁਤ, ਬਟ ਉਹ ਰੌਲੇ ਦੇ ਬਾਵਜੂਦ ਵੀ ਉਹ ਉੱਥੇ ਮਸਜਿਦ ਢਾਹ ਕੇ ਉਹਨਾਂ ਦੇ ਸਭ ਤੋਂ ਮੇਨ ਇਲਾਕੇ ਦੇ ਵਿੱਚ ਉਹਨਾਂ ਨੇ ਗੁਰਦੁਆਰਾ ਸਥਾਪਿਤ ਕੀਤਾ, ਅਤੇ ਜਿਹੜਾ ਅੱਜ ਤੱਕ ਉਸੇ ਤਰ੍ਹਾਂ ਹੈ, ਅਤੇ ਬਿਲਕੁਲ ਉਹਨਾਂ ਦੇ ਐਨ ਨੱਕ ਦੇ ਸਾਥ। ਉਹ ਇਕੱਲੀ ਤਾਕਤ ਨਾਲ ਨਹੀਂ ਹੋਇਆ, ਉਹ ਬੜਾ ਇੱਕ ਡਿਪਲੋਮੈਟਿਕ ਮਤਲਬ ਸਿੱਖਾਂ ਦਾ ਅਚੀਵਮੈਂਟ ਬਹੁਤ ਵੱਡੀ। ਸੋ ਇਹ ਸਾਰਾ ਕੁਛ ਚੱਲਦੇ ਆ ਫਿਰ ਜਿਸ ਤਰੀਕੇ ਨਾਲ ਤੁਸੀਂ ਡਿਸਕ੍ਰਾਈਬ ਕਰ ਰਹੇ ਆ ਵੀ ਉਸ ਸੈਂਟਰਲ ਹਿੱਸੇ ਦੇ ਵਿੱਚ ਉਹ ਕਸ਼ਮਕਸ਼ ਚੱਲ ਰਹੀ ਹੈ, ਡਿਪਲੋਮੇਸੀ ਅਤੇ ਜੰਗ ਚੱਲ ਰਹੀ ਆ। ਫਿਰ ਜੋ ਸਿੱਖਾਂ ਦਾ ਰਾਜ ਦੀ ਜਿਹੜੀ ਕੰਸੋਲੀਡੇਸ਼ਨ ਹੁੰਦੀ ਆ, ਵੀ ਜਿਹਨੂੰ ਆਪਾਂ ਸਰਕਾਰੇ ਖਾਲਸਾ ਵਜੋਂ ਯਾਦ ਕਰਦੇ ਹਾਂ, ਉਸ ਮੁਕਾਮ ਤੱਕ ਸਿੱਖ ਕਿਵੇਂ ਪਹੁੰਚੇ? ਉਸ ਵੇਲੇ ਤੱਕ ਮਤਲਬ ਜਿਸ ਵੇਲੇ ਦੀਆਂ ਹੈਗਾ ਆਪਾਂ ਗੱਲ ਕਰਦੇ ਹਾਂ 1783 85, ਉਸ ਵੇਲੇ ਸਿੱਖਾਂ ਦਾ ਜਿਹੜਾ ਜਮਨਾ ਤੋਂ ਪੱਛਮ ਵਾਲਾ ਇਲਾਕਾ ਉਹ ਉੱਥੇ ਸਿੱਖਾਂ ਦਾ ਰਾਜ ਆਲਮੋਸਟ ਸਟੇਬਲ ਹੋ ਗਿਆ ਹੋਇਆ ਸੀਗਾ, ਅਤੇ ਉਹਦੇ ਵਿੱਚ ਜੋ ਸਿੱਖਾਂ ਦਾ ਪੋਲੀਟੀਕਲ ਆਈਡੀਆ ਸੀਗਾ ਰਾਜ ਦਾ, ਜਿਹਦੇ ਵਿੱਚ ਹੰਨੇ ਮੀਰੀ ਇੱਕ ਬਹੁਤ ਬੁਨਿਆਦੀ ਨੁਕਤਾ ਸੀਗਾ। ਅਤੇ ਜਿਹੜੀ ਪਾਵਰ ਹੈ ਸਟੇਟ ਦੀ, ਜਿਹੜੀਆਂ ਮੈਂ ਪਹਿਲਾਂ 2 ਗੱਲਾਂ ਕੀਤੀਆਂ ਕਿ ਸਟੇਟ ਉਸ ਵੇਲੇ ਸਟੇਟ ਦਾ ਮਤਲਬ ਸੀਗਾ ਕਿ ਇਨਸਾਫ ਦਾ ਇੱਕ ਸਟਰਕਚਰ ਖੜ੍ਹਾ ਕਰਨਾ ਅਤੇ ਸਿਕਿਉਰਿਟੀ ਦਾ। ਉਹਦੇ ਲਈ ਸਿੱਖ ਰਾਜ ਦੇ ਸਾਰੇ ਇਲਾਕੇ ਦੇ ਵਿੱਚ ਜਿਹੜੇ ਪਿੰਡ ਸੀਗੇ, ਪਿੰਡ ਪੱਧਰ ਦੇ ਉੱਤੇ ਜਿਹੜੀ ਪਿੰਡ ਦੀ ਪੰਚਾਇਤ ਹੈ ਅਤੇ ਪਿੰਡ ਦਾ ਹੀ ਇੱਕ ਰਾਖੀ ਜਥਾ,
ਉਹ ਉਹਨਾਂ ਨੇ ਜਿੱਥੇ ਸਿੱਖਾਂ ਦਾ ਇਹ ਰਾਜ ਸੀਗਾ, ਉਹ ਸਾਰੀ ਜਗ੍ਹਾ ਉਹਨਾਂ ਪਿੰਡਾਂ ਦੇ ਵਿੱਚ ਇਹ ਇੱਕ ਇੰਡੀਪੈਂਡੈਂਟ ਸਟਰਕਚਰ ਪਿੰਡ ਲੈਵਲ 'ਤੇ ਖੜੇ ਕਰ ਦਿੱਤੇ ਸੀ। Bottom up rather than top down. ਸੋ ਉਹ ਸਿਸਟਮ ਉਸ ਵੇਲੇ ਤੱਕ ਸਿੱਖਾਂ ਨੇ ਆਲਰੇਡੀ ਇਸ ਸਾਰੇ ਏਰੀਏ ਦੇ ਵਿੱਚ ਸਥਾਪਿਤ ਕਰ ਦਿੱਤਾ ਸੀਗਾ, ਜਿਹੜਾ ਬਾਅਦ ਦੇ ਵਿੱਚ ਬਹੁਤ ਬਾਅਦ ਤੱਕ ਅੰਗਰੇਜ਼ਾਂ ਨੇ ਜਾ ਕੇ ਕਿਤੇ 1925 ਤੱਕ ਜਾ ਕੇ ਇਹ ਕਿਤੇ ਕੰਪਲੀਟਲੀ ਡਿਸਟਰੋਏ ਕੀਤਾ। ਨਹੀਂ, ਉਸ ਵੇਲੇ ਤੱਕ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਐਗਜ਼ਿਸਟ ਕਰਦਾ ਰਿਹਾ ਅਤੇ ਰੈਜ਼ਿਸਟੈਂਸ ਦਿੰਦਾ ਰਿਹਾ। ਸੋ ਜਦੋਂ ਰਾਜ ਦੀ ਗੱਲ ਕਰਦੇ ਹਾਂ, ਉਸ ਸਮੇਂ ਦਾ ਵੀ ਉਹਦਾ ਬਣਤਰ ਕਿਸ ਤਰ੍ਹਾਂ ਦੇ ਸੀ, ਉਹਦੇ ਮਕੈਨਿਕਸ ਕਿਸ ਤਰ੍ਹਾਂ ਦੇ ਸੀਗੇ। ਇੱਕ ਹੋਰ ਮੈਨੂੰ ਲੱਗਦਾ ਇੱਕ ਗੁੰਝਲ ਸਾਨੂੰ ਖੋਲ੍ਹਣ ਦਾ ਮੌਕਾ ਹੈਗਾ ਵੀ ਜੇ ਆਪਾਂ ਗੱਲਬਾਤ ਰਾਹੀਂ ਕਰ ਸਕਦੇ ਹਾਂ, ਜੇ ਤੁਸੀਂ ਇਸ 'ਤੇ ਚਾਨਣਾ ਪਾ ਸਕਦੇ ਹੋ ਵੀ ਜੋ ਸਿੱਖਾਂ ਦਾ ਰਾਜ ਪ੍ਰਬੰਧ ਦਾ ਜਿਹੜਾ ਸਿਧਾਂਤ ਹੈਗਾ, ਜਿਸ ਤਰੀਕੇ ਨਾਲ ਤੁਸੀਂ ਡਿਸਕ੍ਰਾਈਬ ਕੀਤਾ ਹੰਨੇ ਮੀਰੀ ਦੇ ਕੌਨਸੈਪਟ ਨੂੰ ਲਾਗੂ ਕਿਸ ਤਰੀਕੇ ਨਾਲ ਡੀਸੈਂਟਰਲਾਈਜ਼ ਪੋਲੀਟੀਕਲ ਸਟਰਕਚਰ ਰਾਹੀਂ ਕੀਤਾ ਗਿਆ, ਸਰਬੱਤ ਦੇ ਭਲੇ ਦੇ ਆਸ਼ੇ ਅਨੁਸਾਰ ਜਾਂ ਉਸ ਆਦਰਸ਼ ਨੂੰ ਰੂਪਮਾਨ ਕਰਨ ਵਾਸਤੇ। ਅਤੇ ਨਾਲ ਉਹ ਜਿਹੜਾ ਹੁਣ ਪਾਤਸ਼ਾਹੀ ਦੀ ਗੱਲ ਜਿਹੜੀ ਹੈਗੀ ਵੀ ਜਦੋਂ ਗੁਰੂ ਖਾਲਸਾ ਪੰਥ ਵਿਚਰਦਾ ਹੈ ਧਰਤੀ ਉੱਪਰ, ਵੀ ਉਹਨੂੰ ਹੋਰ ਕਿਸੇ ਵੀ ਤਾਕਤ ਤੋਂ ਆਥੋਰਾਈਜ਼ੇਸ਼ਨ ਨਹੀਂ ਚਾਹੀਦੀ ਕਿਸੇ ਵੀ ਕਾਰਜ ਕਰਨ ਵਾਸਤੇ। ਤਾਂ ਇਸੇ ਕਰਕੇ ਵੀ ਜੋ ਸੁਤੰਤਰ ਵਿਚਰਨ ਦਾ ਜਿਹੜਾ ਖਾਲਸੇ ਦਾ ਚੱਲਦਾ ਰਿਹਾ ਰਾਜ ਸਿਰਜਣ ਤੋਂ ਪਹਿਲਾਂ, ਹੁਣ ਜਦੋਂ ਖਾਲਸੇ ਦਾ ਰਾਜ ਸਿਰਜਿਆ ਜਾਂਦਾ ਧਰਤੀ ਉੱਪਰ, ਤਾਂ ਖਾਲਸੇ ਦਾ ਅਤੇ ਰਾਜ ਪ੍ਰਬੰਧ ਦਾ ਰਿਸ਼ਤਾ ਕਿੱਦਾਂ ਦਾ ਬਣਦਾ। ਕਿਉਂਕਿ ਹੁਣ ਜਿਹੜਾ ਹੁਣ ਸਾਡੇ ਵਾਸਤੇ ਖਾਸ ਕਰਕੇ, ਬਾਹਰਲਿਆਂ ਵਾਸਤੇ ਤਾਂ ਨਹੀਂ ਕਹੂੰਗਾ, ਪਰ ਜਿੰਨੇ ਵੀ ਮਾਡਰਨ ਆਧੁਨਿਕ ਜ਼ਮਾਨੇ ਦੇ ਵਿੱਚ ਆਪਾਂ ਜਿਹੜੇ ਅਦਾਰਿਆਂ 'ਚੋਂ ਯੂਨੀਵਰਸਿਟੀਆਂ 'ਚੋਂ ਆਪਾਂ ਪੜ੍ਹੇ ਹਾਂ, ਸੋਵਰਨਟੀ ਦਾ ਇੱਕ ਸਪੈਸੀਫਿਕ ਡੈਫੀਨੇਸ਼ਨ ਆ, ਉਹਦਾ ਕੌਨਸੈਪਟ ਆ, ਅਤੇ ਜਦੋਂ ਆਪਾਂ ਇਮੈਜਿਨ ਕਰਦੇ ਹਾਂ ਉਹਦਾ ਸਟਰਕਚਰ ਹੀ ਮਾਡਰਨ ਵੈਸਟਰਨ ਸਟੇਟ ਹੀ ਬਣਦਾ, ਜਿਹਦੇ ਵਿੱਚ ਸੋਵਰਨਟੀ ਦਾ ਧੁਰਾ ਇੱਕੋ ਹੀ ਹੋ ਸਕਦਾ। ਸੋ ਉਸ ਸਮੇਂ ਦੇ ਵਿੱਚ ਜੋ ਹੁਣ ਆਪਾਂ ਅਕਾਲੀ ਫੂਲਾ ਸਿੰਘ ਦੀ ਉਦਾਹਰਨ ਆਪਾਂ ਲੈ ਸਕਦੇ ਹਾਂ, ਜਿਵੇਂ ਤੁਸੀਂ ਵੰਨਗੀਆਂ ਬਾਰੇ ਵੀ ਦੱਸਿਆ ਵੀ ਸਰਦਾਰ ਵੀ ਸੀਗੇ ਅਤੇ ਅਕਾਲੀ ਵੀ ਸੀਗੇ। ਸੋ ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ, ਅਕਾਲੀਆਂ ਦਾ ਜਥਾ ਅਤੇ ਜੋ ਸਰਕਾਰੇ ਖਾਲਸਾ, ਜੋ ਰਾਜ ਪ੍ਰਬੰਧ ਸੀਗਾ, ਜੋ ਸ਼ਾਸਨ ਸੀਗਾ ਧਰਤੀ ਉੱਪਰ ਪ੍ਰੈਕਟੀਕਲ ਤੌਰ 'ਤੇ, ਇਹਨਾਂ ਦੋਵਾਂ ਦਾ ਰਿਲੇਸ਼ਨਸ਼ਿਪ ਕਿੱਦਾਂ ਦਾ ਸੀ? ਹਾਂ, ਇੱਕ ਤਾਂ ਨਾ ਜਿਹੜੀ ਤੁਸੀਂ ਗੱਲ ਕੀਤੀ ਵੀ ਹੁਣ ਆਪਾਂ ਨੂੰ ਲੱਗਦਾ ਵੀ ਆਥੋਰਾਈਜ਼ ਕੌਣ ਕਰੂਗਾ ਸਾਨੂੰ। ਆਥੋਰਾਈਜੇਸ਼ਨ ਤਾਂ ਸਿੱਖ ਕਿਸੇ ਦੀ ਨਹੀਂ ਮੰਨਦੇ ਸੀ, ਹੈ ਨਾ। ਇੱਕ ਮੈਂ ਤੁਹਾਨੂੰ ਘਟਨਾ ਸੁਣਾਉਣਾ, ਇੱਕ ਅੰਗਰੇਜ਼ ਦੀ ਦਰਜ ਕੀਤੀ ਹੋਈ ਆ, ਮੈਨੂੰ ਲੱਗਦਾ ਫੋਸਟਰ ਦੀ ਸ਼ਾਇਦ। ਉਹ ਰਾਜਪੁਤਾਨੇ 'ਚ ਗਿਆ, ਕਿਉਂਕਿ ਰਾਜਪੁਤਾਨੇ ਦਾ ਜਿਹੜਾ ਰਾਜਸਥਾਨ ਹੈ ਹੁਣ ਦਾ, ਰਾਜਸਥਾਨ ਦਾ ਵੀ ਜਿਹੜਾ ਨਾਰਦਰਨ ਏਰੀਆ ਜਿਹਨੂੰ ਸ਼ਖਾਵਤੀ ਬੋਲਦੇ, ਉਹ ਸਿੱਖਾਂ ਦੇ ਇਨਫਲੂਐਂਸ ਦਾ ਹੀ ਏਰੀਆ ਸੀਗਾ। ਉੱਥੇ ਉਹ ਗਿਆ ਅਤੇ ਉੱਥੇ ਇੱਕ ਨਿਹੰਗ ਸਿੰਘ ਸੀਗਾ, ਉਹਦੇ ਸਾਰੇ ਸ਼ਸਤਰ ਪਾਏ ਹੋਏ ਸੀਗੇ, ਅਤੇ ਉਹਨੂੰ ਲੱਗਿਆ ਵੀ ਇਹ ਕੋਈ ਫੌਜ ਦਾ ਅਫਸਰ ਹੈ ਕਿਸੇ ਦੀ ਦਾ। ਉਹ ਉਹਨੂੰ ਪੁੱਛਣ ਲੱਗਾ ਵੀ ਤੂੰ ਕਿਹਦੇ ਲਈ ਕੰਮ ਕਰਦਾ, ਮਤਲਬ ਤੇਰਾ ਜਨਰਲ ਕੌਣ ਹੈ, ਕੌਣ ਤੇਰਾ ਮਾਲਕ ਹੈ। ਅਤੇ ਉਹਦੇ ਹੱਥ 'ਚ ਬਰਛਾ ਸੀਗਾ, ਉਹਨੇ ਉੱਪਰ ਨੂੰ ਕਰਿਆ ਵੀ ਅਕਾਲ ਪੁਰਖ। ਫਿਰ ਉਹ ਕਹਿੰਦਾ ਨਹੀਂ, ਉਹ ਤਾਂ ਸਾਰਿਆਂ ਦਾ, ਇਸ ਧਰਤੀ 'ਤੇ ਕੌਣ ਹੈ, ਤੇਰਾ ਮਾਲਕ ਕੌਣ ਹੈ। ਉਹਨੇ ਮਤਲਬ ਬਹੁਤ ਗੁੱਸੇ 'ਚ ਆ ਕੇ ਉਹਨੇ ਇੱਥੇ ਮਾਰਿਆ ਹੱਥ, ਵੀ ਮੈਨੂੰ ਕਿਸੇ ਦੀ ਆਥੋਰਾਈਜੇਸ਼ਨ ਥੋੜ੍ਹੀ ਚਾਹੀਦੀ ਹੈ, ਮੈਂ ਸੁਤੰਤਰ ਵਿਚਰਦਾ। ਸੋ ਇਹ ਗੱਲ ਅੱਜ ਉਦੋਂ ਵੀ ਉਸ ਨੂੰ ਸਮਝਣੀ ਔਖੀ ਸੀਗੀ, ਅੱਜ ਵੀ ਬਹੁਤ ਬੰਦਿਆਂ ਨੂੰ ਇਹ ਗੱਲ ਸਮਝਣੀ ਔਖੀ ਹੈ ਵੀ ਇੱਕ ਬੰਦਾ ਕਿੱਦਾਂ ਸੁਤੰਤਰ ਵਿਚਰ ਸਕਦਾ, ਕਿੱਦਾਂ ਖੁਦ ਮੁਖਤਿਆਰ ਹੋ ਕੇ ਵਿਚਰ ਸਕਦਾ। ਸਟੇਟ ਤੋਂ ਬਾਹਰ ਜਾਂ ਸਟੇਟ ਤੋਂ ਉੱਪਰ ਇੱਕ ਮਨੁੱਖ ਕਿਵੇਂ ਹੋ ਸਕਦਾ? ਹਾਂ, ਇਮੈਜਿਨ ਹੀ ਕਰਨਾ ਔਖਾ। ਹਾਂ, ਉਹ ਇਸ ਕਰਕੇ ਸਿੱਖਾਂ ਦੇ ਵਿੱਚ ਜਿਹੜੀ ਹੰਨੇ ਮੀਰੀ ਵਾਲੀ ਗੱਲ ਹੈਗੀ ਕਿ ਜਦੋਂ ਸਾਡੇ ਲਈ ਟਰੂ ਸੋਵਰਨ ਅਕਾਲ ਪੁਰਖ ਹੈ, ਅਤੇ ਅਕਾਲ ਪੁਰਖ ਦਾ ਅੰਸ਼ ਸਾਰਿਆਂ 'ਚ ਹੈ, ਤਾਂ ਹਰ ਬੰਦਾ ਸੋਵਰਨ ਹੋ ਸਕਦਾ ਜਿੰਨਾ ਉਹਦੇ ਵਿੱਚ ਗੁਣ ਅਕਾਲ ਪੁਰਖ ਵਰਗਾ ਆਈ ਜਾਣਾ। ਤਾਂ ਸੋਵਰੈਨਟੀ ਦਾ ਜਿਹੜਾ ਸਭ ਤੋਂ ਛੋਟਾ ਬਿੰਦੂ ਇਕਾਈ ਆ, ਉਹ ਇੱਕ ਜੀਵ ਤੱਕ ਚਲੀ ਜਾਂਦੀ ਹੈ, ਕਿਉਂਕਿ ਉਹ ਵੀ ਅਕਾਲ ਪੁਰਖ ਦਾ ਅੰਸ਼ ਹੈ। ਅਸਲ ਟਰੂ ਸੋਵਰਨ ਅਕਾਲ ਪੁਰਖ ਹੀ, ਉਦੋਂ ਬਿਨਾਂ ਤਾਂ ਸਿੱਖ ਮੰਨਦੇ ਨਹੀਂ ਕਿਸੇ ਨੂੰ। ਸੋ ਇਹ ਨੁਕਤਾ ਜਿਹੜਾ ਸੀਗਾ ਸਿੱਖਾਂ ਨੇ ਰੂਪਮਾਨ ਕੀਤਾ ਆਪਣੇ ਰਾਜ ਦੇ ਪ੍ਰਬੰਧ 'ਚ। ਜਦੋਂ ਮਿਸਲਾਂ ਦਾ ਰਾਜ ਆਏ ਤੇ ਵੀ ਤੁਸੀਂ ਦੇਖੋ, ਕੱਲ੍ਹ ਆਪਾਂ ਜਦੋਂ ਉੱਥੇ ਵੈਲਸ ਕਲੈਕਸ਼ਨ ਗਏ, ਉੱਥੇ ਮਹਾਰਾਜਾ ਰਣਜੀਤ ਸਿੰਘ ਦੀ, ਜਿਹਨੂੰ ਉਸ ਵਕਤ ਸਰਕਾਰੀ ਖਾਲਸਾ ਹੀ ਕਹਿੰਦੇ ਸੀਗੇ, ਉਹਦੀਆਂ ਆਪਣੀਆਂ ਸਾਰੀਆਂ ਲਿਖਤਾਂ 'ਚ ਸਰਕਾਰ ਹੀ ਬੋਲਦੇ ਸੀਗੇ, ਉਹਨਾਂ ਦੀ ਕੁਰਸੀ ਹੈ ਇੱਕ ਬਈ, ਜਿੱਥੇ ਤੱਕ ਵੀ ਖਾਲਸੇ ਦਾ ਰਾਜ ਹੈ, ਉੱਥੇ ਜਿਹੜਾ ਤਖਤ ਹੈ ਉਹ ਇੱਕੋ ਹੀ ਸੀਗਾ, ਅਕਾਲ ਤਖਤ।
ਬਾਕੀ ਸਾਰੇ ਉਸ ਤਖਤ ਤੋਂ ਜਿਹੜੀ ਸਰਬੱਤ ਦੇ ਭਲੇ ਦੀ ਪਾਲਿਸੀ ਆ, ਜਿਹੜੀ ਬੇਗਮਪੁਰੇ ਦੀ ਪਾਲਿਸੀ ਆ, ਜਿਹੜੀ ਹਲੇਮੀ ਰਾਜ ਦੀ ਪਾਲਿਸੀ ਆ, ਉਸ ਨੂੰ ਪ੍ਰੈਕਟਿਸ ਕਰਨ ਦੇ ਲਈ ਸਾਰੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ। ਇਸ ਕਰਕੇ ਉਹਨੂੰ ਕੁਰਸੀ ਤੋਂ ਉੱਤੇ ਤਖਤ 'ਤੇ ਬੈਠਣ ਦੀ ਇਜਾਜ਼ਤ ਨਹੀਂ ਸੀਗੀ। ਜੇ ਅੱਜ ਵੀ ਤੁਸੀਂ ਲਾਹੌਰ ਕਿਲ੍ਹੇ ਦੇ ਵਿੱਚ ਜਾਓ, ਲਾਹੌਰ ਕਿਲ੍ਹੇ ਦੇ ਵਿੱਚ ਅਕਬਰ ਦੇ ਜ਼ਮਾਨੇ ਤੋਂ ਇੱਕ ਤਖਤ ਬਣਿਆ ਹੋਇਆ। ਉਸ ਤਖਤ ਤੋਂ ਬੈਠ ਕੇ ਅਕਬਰ ਤੋਂ ਬਾਅਦ ਅਕਬਰ, ਜਹਾਂਗੀਰ, ਬਾਕੀ ਸਾਰੇ ਉਸ ਤਖਤ ਤੋਂ ਬੈਠ ਕੇ ਇੰਡੀਆ ਦਾ ਰਾਜ ਚਲਾਉਂਦੇ ਰਹੇ। ਦਿੱਲੀ ਦੇ ਵਿੱਚ ਇਹ 2 ਤਖਤ ਸੀਗੇ ਜਿੱਥੋਂ ਬੈਠ ਕੇ ਰਾਜ ਚਲਾਇਆ ਜਾਂਦਾ ਸੀ, ਇੱਕ ਲਾਹੌਰ, ਇੱਕ ਦਿੱਲੀ। ਪਰ ਮਹਾਰਾਜਾ ਰਣਜੀਤ ਸਿੰਘ ਨੂੰ ਕਦੇ ਵੀ ਪੰਥ ਨੇ ਇਹ ਆਗਿਆ ਨਹੀਂ ਦਿੱਤੀ ਵੀ ਇਹ ਉਸ ਤਖਤ ਤੋਂ ਬੈਠ ਕੇ ਰਾਜ ਚਲਾ ਸਕੇ। ਇਸ ਕਰਕੇ ਅੱਜ ਵੀ ਤੁਸੀਂ ਪੇਂਟਿੰਗਾਂ ਦੇਖਿਓ ਮਹਾਰਾਜਾ ਰਣਜੀਤ ਸਿੰਘ ਦੀਆਂ ਬਣੀਆਂ ਹੋਈਆਂ, ਉਹ ਇੱਕ ਬਰਾਂਡੇ ਦੇ ਵਿੱਚ ਕੁਰਸੀ ਢਾਹ ਕੇ ਬੈਠਾ ਹੁੰਦਾ। ਉਹ ਬਿਲਕੁਲ ਲਾਹੌਰ ਜਿਹੜਾ ਕਿਲ੍ਹੇ ਦਾ ਇੱਕ ਸਾਦਾ ਪਾਰਟ ਹੈ ਜਿੱਥੇ ਉਹਨੂੰ ਬੈਠਣ ਦੀ ਆਗਿਆ ਸੀਗੀ, ਉੱਥੇ ਨਹੀਂ ਕਦੇ ਪੰਥ ਨੇ ਦਿੱਤੀ। ਕਿਉਂਕਿ ਜਿੱਥੇ ਖਾਲਸੇ ਦਾ ਰਾਜ ਹੈ ਉੱਥੇ ਇੱਕੋ ਤਖਤ ਹੋਣਾ ਹੈ, ਉਹ ਅਕਾਲ ਦਾ ਤਖਤ। ਅਤੇ ਈਵਨ ਹਿਸਟਰੀ ਦੇ ਵਿੱਚ ਇਹ ਵੀ ਮਿਲਦਾ ਕਿ ਜਦੋਂ 1710 ਦੇ ਵਿੱਚ ਸਿੱਖਾਂ ਦਾ ਰਾਜ ਹੋਇਆ, ਪਹਿਲੀ ਵਾਰੀ ਖਾਲਸਾ ਰਾਜ ਹੋਇਆ, ਉਸ ਵਕਤ ਰਾਹੋਂ ਤੋਂ ਦੁਆਬੇ ਦਾ ਸਾਰਾ ਰਾਜ ਚੱਲਦਾ ਸੀਗਾ। ਸੂਬੇਦਾਰ ਰਾਹੋਂ ਬੈਠਦਾ ਸੀਗਾ। ਦੁਆਬੇ 3 ਮੇਨ ਸੀਗੇ ਸ਼ਹਿਰ ਜਿੱਥੋਂ ਰਾਜ ਐਡਮਿਨਿਸਟ੍ਰੇਸ਼ਨ ਚੱਲਦਾ ਸੀਗਾ, ਰਾਹੋਂ, ਸੁਲਤਾਨਪੁਰ ਲੋਧੀ, ਜਲੰਧਰ। ਤੋ ਰਾਹੋਂ ਦੇ ਉੱਤੇ ਸਿੱਖਾਂ ਨੇ ਕਬਜ਼ਾ ਕਰ ਲਿਆ। ਉਸ ਵੇਲੇ ਜਿਹੜਾ ਉੱਥੋਂ ਦਾ ਸੂਬੇਦਾਰ ਸੀਗਾ ਉਹ ਸ਼ਾਇਦ ਸੁਲਤਾਨਪੁਰ ਲੋਧੀ ਸੀਗਾ। ਉਹਨੂੰ ਸਿੱਖਾਂ ਨੇ ਚਿੱਠੀ ਭੇਜੀ। ਸਿੱਖਾਂ ਨੇ ਕਿਹਾ ਕਿ ਇੱਥੇ ਹੁਣ ਖਾਲਸੇ ਦਾ ਰਾਜ ਹੋ ਗਿਆ ਹੋਇਆ, ਵੀ ਜੇਕਰ ਤੂੰ ਖਾਲਸੇ ਦੀ ਨੀਤੀ ਦੇ ਉੱਤੇ ਰਾਜ ਕਰਨਾ ਫਿਰ ਮੁਲਾਕਾਤ ਹੈ, ਜੇ ਤੂੰ ਖਾਲਸੇ ਦੀ ਨੀਤੀ 'ਤੇ ਰਾਜ ਨਹੀਂ ਕਰਨਾ ਫਿਰ ਜੰਗ ਦੇ ਮੈਦਾਨ 'ਚ ਤਲਵਾਰ ਹੈ। ਭਾਵ ਕਿ ਖਾਲਸੇ ਨੇ ਜਿੱਥੇ ਵੀ ਰਾਜ ਕਰਨਾ ਹੈ ਉੱਥੇ ਇੱਕ ਸਰਬੱਤ ਦੇ ਭਲੇ ਦੀ ਜਾਂ ਜਿੰਨੇ ਵੀ ਸਾਰਾ ਖਾਲਸੇ ਦਾ ਇੱਕ ਸਟੇਟ ਦਾ ਆਈਡੀਆ, ਰਾਜ ਦਾ ਆਈਡੀਆ, ਉਹਦੇ ਆਧਾਰ ਦੇ ਉੱਤੇ ਰਾਜ ਕਰਨਾ। ਉਹਦੇ ਵਿੱਚ ਦੂਜੇ ਵੀ ਭਾਗੀਦਾਰ ਹੋਣ ਤਾਂ ਉਹਨਾਂ ਨੂੰ ਸ਼ਾਮਲ ਕਰ ਲੈਣਾ, ਇਕੱਲੇ ਸਿੱਖ ਸਰਦਾਰ ਨੂੰ। ਸੋ ਇਹ ਗੱਲ ਅੱਜ ਸਾਡੇ ਲਈ ਸਮਝਣੀ ਇਸ ਕਰਕੇ ਔਖੀ ਹੋ ਗਈ ਆ। ਉਦੋਂ ਵੀ ਅਤੇ ਹੁਣ ਵੀ ਸਾਰੀ ਜਗ੍ਹਾ ਜਿਹੜਾ ਰਾਜ ਹੈ ਇੱਕ ਵਰਗ ਦਾ ਮੰਨਿਆ ਜਾਂਦਾ, ਅਤੇ ਜਿਸ ਵਰਗ ਦਾ ਰਾਜ ਹੁੰਦਾ ਉਹਦੇ ਵਿੱਚੋਂ ਹੀ ਲੀਡਰ ਹੈ ਜਿਹੜੇ ਉੱਥੇ ਤਖਤ 'ਤੇ ਸੁਸ਼ੋਭਿਤ ਹੁੰਦੇ ਨੇ। ਸਿੱਖਾਂ ਦਾ ਇਹ ਉਸ ਵੇਲੇ ਵੀ ਨਹੀਂ ਆਈਡੀਆ ਸੀਗਾ। ਜੇ ਸਿੱਖਾਂ ਨੇ ਗੁਰਮਤਿ ਅਨੁਸਾਰ ਚੱਲਣਾ, ਇਹ ਭਵਿੱਖ 'ਚ ਵੀ ਨਹੀਂ ਸਿੱਖਾਂ ਦਾ ਆਈਡੀਆ ਹੋਣਾ ਚਾਹੀਦਾ। ਇੱਕ ਮਤਲਬ ਹੋਰ ਐਗਜ਼ਾਮਪਲ ਮੈਂ ਦੇਣੀ ਚਾਹੁੰਦਾ ਵੀ 1809 ਦੇ ਵਿੱਚ ਜਦੋਂ ਲਾਹੌਰ ਦਰਬਾਰ ਦਾ ਅੰਗਰੇਜ਼ਾਂ ਦੇ ਨਾਲ ਸਮਝੌਤਾ ਹੋਇਆ, ਉਸ ਵਕਤ ਅਕਾਲੀ ਫੂਲਾ ਸਿੰਘ ਹੁਣਾਂ ਨੇ ਖਾਸ ਕਰਕੇ ਅੰਗਰੇਜ਼ਾਂ ਨੂੰ ਇਹ ਦੱਸਣ ਦੇ ਲਈ ਵੀ ਤੁਹਾਡਾ ਸਮਝੌਤਾ ਲਾਹੌਰ ਦਰਬਾਰ ਨਾਲ ਹੋਇਆ, ਪੰਥ ਨਾਲ ਨਹੀਂ ਹੋਇਆ। ਉਹਨਾਂ ਨੇ ਸਤਲੁਜ ਕ੍ਰਾਸ ਕਰਕੇ ਸਤਲੁਜ ਤੋਂ ਦੱਖਣ 'ਚ ਪੂਰੇ ਅਕਾਲੀ ਜਥੇ ਸਮੇਤ ਜਿਹੜਾ ਹੋਣ ਵਾਲਾ ਮਾਲਵਾ ਉਹ ਸਾਰੇ ਦਾ ਇੱਕ ਗੇੜਾ ਦਿੱਤਾ। ਕਿਉਂਕਿ ਲਾਹੌਰ ਦਰਬਾਰ ਦੇ ਸਮਝੌਤੇ ਦੇ ਅਨੁਸਾਰ ਜਿਹੜਾ ਸਤਲੁਜ ਤੋਂ ਦੱਖਣ ਵਾਲਾ ਇਲਾਕਾ ਆ ਉਹ ਅੰਗਰੇਜ਼ਾਂ ਦਾ ਮੰਨ ਲਿਆ ਗਿਆ ਸੀਗਾ। ਸੋ ਉਹਨੇ ਇਹ ਦੱਸਣ ਨੂੰ ਵੀ ਤੁਹਾਡਾ ਲਾਹੌਰ ਦਰਬਾਰ ਨਾਲ ਹੋਇਆ ਸਮਝੌਤਾ, ਪੰਥ ਨਾਲ ਨਹੀਂ। ਪੰਥ ਇੱਕ ਵੱਖਰੀ ਅਤੇ ਸੁਤੰਤਰ ਵਿਚਰਨ ਵਾਲੀ ਚੀਜ਼ ਹੈ। ਲਾਹੌਰ ਦਰਬਾਰ ਦੇ ਸਮਝੌਤੇ ਨਾਲ ਅਸੀਂ ਪਾਬੰਦ ਨਹੀਂ ਹੈ ਵੀ ਅਸੀਂ ਦੱਖਣ 'ਚ ਸਤਲੁਜ 'ਚੋਂ ਨਾ ਆਈਏ। ਸੋ ਉਹਦੇ ਕਰਕੇ ਫਿਰ ਮਹਾਰਾਜੇ ਨੂੰ ਇੱਕ ਮੈਕੈਨਿਜ਼ਮ ਕ੍ਰੀਏਟ ਕਰਨਾ ਪਿਆ, ਕਿਉਂਕਿ ਅਨੰਦਪੁਰ ਸਾਹਿਬ ਸਤਲੁਜ ਤੋਂ ਦੱਖਣ 'ਚ ਪੈਂਦਾ ਸੀਗਾ। ਫਿਰ ਜਿੰਨਾ ਵੀ ਇਹ ਸਾਰਾ ਅਨੰਦਪੁਰ ਸਾਹਿਬ ਦਾ ਇਲਾਕਾ ਸੀਗਾ ਰੋਪੜ ਤੋਂ ਉੱਪਰ, ਜਿਹਨੂੰ ਦੂਣੀ ਬੋਲਦੇ, ਉਹ ਸਾਰੀ ਦੂਣੀ ਦੇ ਵਿੱਚੋਂ 11 ਮਹੀਨੇ ਇਹ ਨਫਰੰਗੀ ਦਾ ਰਾਜ ਹੁੰਦਾ ਸੀਗਾ। 1 ਮਹੀਨਾ ਉੱਥੇ ਪੰਥ ਦੇ ਕੋਲ ਐਡਮਿਨਿਸਟ੍ਰੇਸ਼ਨ ਹੁੰਦਾ ਸੀਗਾ, ਹੋਲੇ ਮਹੱਲੇ ਅਤੇ ਵਿਸਾਖੀ ਦੇ ਵੇਲੇ ਐਡਮਿਨਿਸਟ੍ਰੇਸ਼ਨ ਵੀ। ਸੋ ਪੰਥ ਦੀ ਹੈਸੀਅਤ ਈਵਨ ਆਪਣੇ ਖਾਲਸੇ ਦੇ ਰਾਜ ਦੇ ਵੇਲੇ ਵੀ ਉਸ ਦੇ ਰਾਜ ਦੇ ਸਟਰਕਚਰ ਤੋਂ ਉੱਤੇ ਰਹੀ ਹੈ। ਇਸ ਤਰ੍ਹਾਂ ਦੀਆਂ ਇਤਿਹਾਸ 'ਚ ਐਗਜ਼ਾਮਪਲ ਮਿਲ ਜਾਂਦੀਆਂ ਕਿ ਲਗਾਤਾਰ ਜਿਹੜੀਆਂ ਅੰਗਰੇਜ਼ਾਂ ਨੂੰ ਨਹੀਂ ਸਮਝ ਆਉਣੀਆਂ ਸੀਗੀਆਂ ਉਹ ਬੜੀ ਨਫ਼ਰਤ ਨਾਲ ਲਿਖਦੇ, ਵੈਸੇ ਇਹ ਗੱਲ ਹੈਰਾਨੀ ਨਾਲ ਵੀ ਲਿਖਦੇ ਵੀ ਇਹ ਆਪਣੇ ਸ਼ਾਸਕ ਨੂੰ ਨਹੀਂ ਰਿਸਪੈਕਟ ਨਹੀਂ ਕਰਦੇ। ਇੱਕ ਜ਼ਿਕਰ ਕਰਿਆ ਹੋਇਆ ਕਿ ਅੰਗਰੇਜ਼ ਨੇ ਵੀ ਅੰਮ੍ਰਿਤਸਰ ਤੋਂ ਅਕਾਲੀ ਆਉਂਦੇ ਆ, ਉਹ ਆਪਣੇ ਗੰਦੇ ਸ਼ੂ ਲੈ ਕੇ, ਗੰਦੇ ਜੋੜੇ ਲੈ ਕੇ ਇਹਦੇ ਮਹਿਲ 'ਚ ਆ ਜਾਂਦੇ ਆ ਅਤੇ ਗੋਲੀਆਂ ਮਾਰ ਕੇ ਸ਼ੀਸ਼ੇ ਤੋੜ ਦਿੰਦੇ ਆ, ਤਾਕੀਆਂ ਤੋੜ ਦਿੰਦੇ ਆ। ਅਤੇ ਉਹੀ ਦੱਸਣ ਆਉਂਦੇ ਸੀਗੇ ਵੀ ਰਾਜ ਪੰਥ ਦਾ, ਤੇਰਾ ਨਹੀਂ ਹੈ। ਉਹ ਲਗਾਤਾਰ ਚੇਤੇ ਕਰਾਉਣ ਆਉਂਦੇ ਰਹਿੰਦੇ ਸੀ। ਜਦੋਂ ਆਪਾਂ ਸਿੱਖਾਂ ਦੀ ਵਿਲੱਖਣਤਾ ਬਾਰੇ ਆਪਾਂ ਗੱਲ ਕਰਦੇ ਹਾਂ
ਬਹੁਤ ਵਾਰ ਮੈਨੂੰ ਮੈਂ ਇਸ ਤਰ੍ਹਾਂ ਮਹਿਸੂਸ ਕਰਦਾ ਵੀ ਜਿਹੜੀ ਆਪਣੀ ਵਿਲੱਖਣਤਾ ਆ, ਕਈ ਵਾਰ ਬਹੁਤ ਬੰਦੇ ਜਦੋਂ ਗੱਲਬਾਤ ਕਰਦੇ ਜਾਂ ਪ੍ਰਚਾਰ ਕਰਦੇ ਸਿਰਫ ਆਪਣੇ ਸਰੂਪ ਤੱਕ ਹੀ ਉਹ ਰੁਕ ਜਾਂਦੇ ਵੀ ਸਾਡਾ ਸਰੂਪ ਹੀ ਵਿਲੱਖਣ ਆ। ਜਿੰਨੀ ਆਪਾਂ ਗੱਲਬਾਤ ਕੀਤੀ ਆ ਵੀ ਜੋ ਮਹਾਰਾਜ ਨੇ ਸਿੱਖਾਂ ਨੂੰ ਬਖਸ਼ਿਸ਼ ਕੀਤਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਕੁਛ ਹੀ ਵਿਲੱਖਣ ਆ। ਹੁਣ ਜਿਸ ਤਰੀਕੇ ਨਾਲ ਤੁਸੀਂ ਇਹਨੂੰ ਡਿਸਕ੍ਰਾਈਬ ਕੀਤਾ ਵੀ ਜੋ ਸੋਵਰਨਟੀ ਨੂੰ ਆਪਾਂ ਸਮਝਦੇ ਹਾਂ ਮਾਡਰਨ ਜ਼ਮਾਨੇ ਦੇ ਵਿੱਚ ਰਹਿੰਦੇ ਹੋਏ, ਵੀ ਸੋਵਰਨਟੀ ਦਾ ਹੀ ਕਨਸੈਪਟ ਨੂੰ ਹੀ ਬਿਲਕੁਲ ਅਗੇਨ ਇਟਸ ਬਿਨ ਫਲਿਪਡ ਔਨ ਇਟਸ ਹੈਡ, ਵੀ ਜੋ ਪ੍ਰਚਲਿਤ ਜਿਹੜੀ ਮਾਨਤਾ ਹੈਗੀ ਸੋਵਰਨਟੀ ਬਾਰੇ ਉਹ ਸਿੱਖਾਂ ਉੱਪਰ ਲਾਗੂ ਹੋ ਨਹੀਂ ਸਕਦੀ, ਕਿਉਂਕਿ ਆਪਣਾ ਸਿਧਾਂਤ ਜਿਹੜਾ ਹੈਗਾ ਸੱਤਾ ਬਾਰੇ, ਪ੍ਰਭੂ ਸੱਤਾ ਬਾਰੇ ਬਿਲਕੁਲ ਵਿਲੱਖਣ ਆ। ਵੀ ਜਿਹੜੀ ਸੋਵਰਨਟੀ ਹੈਗੀ ਆ ਵੀ ਉਹ ਅਕਾਲ ਪੁਰਖ ਦੀ ਹੀ ਆ, ਜੋ ਸੱਚਾ ਪਾਤਸ਼ਾਹ ਆ। ਖਾਲਸੇ ਦੀ ਸੁਤੰਤਰ ਹੋਂਦ ਸਿੱਧੀ, ਕਿਉਂਕਿ ਸੱਚਾ ਪਾਤਸ਼ਾਹ ਦੇ ਨਾਲ ਆਪਣਾ ਨਾਤਾ ਜੁੜਦਾ ਆ ਵੀ ਇਸ ਧਰਤੀ ਉੱਪਰ ਕੋਈ ਸ਼ੈ ਨਹੀਂ ਹੋ ਸਕਦੀ ਜਿਹੜੀ ਸਾਨੂੰ ਕਿਸੇ ਵੀ ਕੰਮ ਵਾਸਤੇ ਆਥੋਰਾਈਜ਼ ਕਰ ਸਕਦੀ ਆ। ਜਿਹੜਾ ਆਪਣਾ ਰਾਜ ਆ ਉਹ ਅਕਾਲ ਪੁਰਖ ਦੀ ਪ੍ਰਭੂ ਸੱਤਾ ਦੇ ਅਧੀਨ ਇੱਕ ਪ੍ਰਬੰਧੀ ਆ ਸਰਬੱਤ ਦੇ ਭਲੇ ਵਾਸਤੇ। ਸੋ ਤੇ ਉਹ ਜਿਹੜਾ ਫ੍ਰਿਕਸ਼ਨ, ਉਹ ਜਿਹੜਾ ਰਾਜ ਪ੍ਰਬੰਧ ਤੇ ਪੰਥ ਦੇ ਵਿਚਕਾਰ ਉਹ ਰਹਿੰਦਾ ਹੀ ਆ। ਸੋ ਆਈ ਥਿੰਕ ਜਿੰਨੀਆਂ ਗੱਲਾਂ ਬਾਤਾਂ ਆਪਾਂ ਕੀਤੀਆਂ, ਕਾਫੀ ਇੱਕ ਇਤਿਹਾਸਕ ਪੱਖ ਤੋਂ, ਪ੍ਰੈਕਟੀਕਲ ਜਾਂ ਨੀਤੀ ਪੈਂਤੜੇ ਦੇ ਪੱਖ ਤੋਂ ਤੇ ਸਿਧਾਂਤ ਪੱਖ ਤੋਂ ਬਹੁਤ ਕੁਝ ਆਪਾਂ ਸਪਸ਼ਟ ਕੀਤਾ ਵੀ ਜੋ ਉਹ 18ਵੀਂ ਸਦੀ ਦਾ ਇਤਿਹਾਸ ਸੀਗਾ, ਜੋ ਸਿੱਖਾਂ ਦਾ ਰਾਜ ਸਿਰਜਿਆ ਗਿਆ ਸੀਗਾ ਉਸ ਸਮੇਂ ਦੇ ਵਿੱਚ, ਵੀ ਉਹ ਕਿੰਨਾ ਨਿਵੇਕਲਾ ਸੀਗਾ ਤੇ ਅੱਜ ਦੇ ਸੰਦਰਭ ਦੇ ਵਿੱਚ ਸਾਨੂੰ ਕਿੰਨੀ ਸੇਧ ਮਿਲਣੀ ਚਾਹੀਦੀ ਆ। ਜੇ ਆਪਾਂ ਲਗਾਤਾਰ ਇਸ ਸਮੇਂ 'ਤੇ ਆਪਾਂ ਰਿਫਲੈਕਟ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ, ਵਿਚਾਰ ਕਰਾਂਗੇ। ਸੋ ਹੁਣ ਮੈਂ ਥੋੜ੍ਹਾ ਨਹੀਂ ਬਹੁਤ ਜ਼ਿਆਦਾ ਫਾਸਟ ਫੋਰਵਰਡ ਕਰਨਾ ਚਾਹੁੰਦਾ ਕਿ ਉਹ ਸਿੱਖਾਂ ਦੇ ਰਾਜ ਦੇ ਪਤਨ ਤੋਂ ਬਾਅਦ ਜੋ 1849 ਜਦੋਂ ਬਸਤੀਵਾਦ ਦਾ ਦੌਰ ਸ਼ੁਰੂ ਹੁੰਦਾ ਫਰੰਗੀ ਦੇ ਹੱਥੋਂ, ਉਸ ਤੋਂ ਬਾਅਦ 1947 ਦੇ ਵਿੱਚ ਜੋ ਸੱਤਾ ਦਾ ਤਬਾਦਲਾ ਇਸ ਖਿੱਤੇ ਦੇ ਵਿੱਚ ਹੁੰਦਾ, ਅਤੇ ਉਸ ਸਾਰੇ ਵਕਫੇ ਦੌਰਾਨ ਜਿੰਨੀ ਵਿਆਪਕ ਪੱਧਰ 'ਤੇ ਸਿੱਖਾਂ ਵਿੱਚ ਕਲਚਰਲੀ, ਐਪਿਸਟਮੋਲੋਜਿਕਲੀ, ਐਕਨੋਮਿਕਲੀ, ਪੋਲੀਟੀਕਲੀ ਬਹੁਤ ਸਾਰਾ ਬਦਲਾਅ ਆਇਆ। ਉਸ ਤੋਂ ਬਾਅਦ ਜਿੰਨੀ ਵੀ ਸਿੱਖਾਂ ਦੀ ਰਾਜਨੀਤਿਕ ਸਰਗਰਮੀ ਰਹੀ ਆ, ਕੋਈ ਮੋਰਚਿਆਂ ਰਾਹੀਂ, ਲਹਿਰਾਂ ਰਾਹੀਂ, ਅਕਾਲੀ ਦਲ ਰਾਹੀਂ, ਜੋ ਇੰਡੀਅਨ ਸਟੇਟ ਦੇ ਨਾਲ ਰਿਸ਼ਤਾ ਚੱਲਦਾ ਰਿਹਾ, ਅਤੇ ਫਿਰ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਉਦਾਹਰਨ ਦੇ ਵਿੱਚ ਬਹੁਤ ਕੁਛ ਜਿੰਨੀ ਆਪਾਂ ਗੱਲਬਾਤ ਕੀਤੀ ਆ, ਇਹਦੀਆਂ ਝਲਕਾਂ ਸਾਨੂੰ ਦੁਬਾਰਾ ਮਿਲ ਜਾਂਦੀਆਂ। ਜੋ ਸੁਤੰਤਰ ਵਿਚਰਨ ਦਾ ਜਿਹੜਾ ਤਰੀਕਾ ਹੈਗਾ, ਜੋ ਪਾਤਸ਼ਾਹੀ ਦਾਅਵਾ ਆ ਵੀ ਸਿੱਖਾਂ ਨੇ ਆਪਣੀ ਸੁਤੰਤਰ ਤਾਕਤ ਉਭਾਰਨੀ ਆ, ਇਸ ਸਰਬੱਤ ਦੇ ਭਲੇ ਦੇ ਆਧਾਰਿਤ ਹਲੇਮੀ ਰਾਜ, ਜੋ ਖਾਲਿਸਤਾਨ ਦਾ ਨਾਮ ਅਜੋਕੇ ਦੌਰ ਦੇ ਵਿੱਚ ਆਪਾਂ ਸੰਬੋਧਨ ਹੁੰਦੇ ਆ, ਉਸ ਚੀਜ਼ ਨੂੰ ਲੈ ਕੇ ਦੁਬਾਰਾ ਉਹ ਸਾਰਾ 18ਵੀਂ ਸਦੀ ਦਾ ਇਤਿਹਾਸ, ਉਹ ਸਿਧਾਂਤ, ਉਹ ਸੰਕਲਪ, ਉਹ ਇੰਸਟੀਟਿਊਸ਼ਨਸ ਦੁਬਾਰਾ ਰੂਪਮਾਨ ਹੋਏ ਸੀਗੇ ਉਸ ਸਮੇਂ ਦੌਰਾਨ। ਹੁਣ ਜਦੋਂ ਆਪਾਂ ਆਲਾ ਦੁਆਲਾ ਦੇਖਦੇ ਹਾਂ, ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਇਹ 18ਵੀਂ ਸਦੀ ਦੇ ਨਾਲ ਬਹੁਤ ਜ਼ਿਆਦਾ ਸਿਮਿਲੈਰਿਟੀਜ਼ ਹੈਗੀਆਂ, ਕਿਉਂਕਿ ਜਿੰਨੇ ਨਾਜ਼ੁਕ ਦੌਰ ਦੇ ਵਿੱਚੋਂ ਆਪਾਂ ਹੁਣ ਲੰਘ ਰਹੇ ਹਾਂ, ਭਾਵੇਂ ਜੀਓ ਪੋਲੀਟੀਕਲ ਲੈਵਲ ਤੋਂ ਤੁਸੀਂ ਦੇਖ ਲਵੋ ਵੀ ਜੋ ਸਾਊਥ ਏਸ਼ੀਆ ਦੇ ਵਿੱਚ ਪੱਛਮੀ ਤਾਕਤਾਂ ਨੂੰ ਲੈ ਕੇ, ਚੀਨ ਨੂੰ ਲੈ ਕੇ ਜੋ ਇੰਟਰਸਟ, ਜੋ ਟੈਂਸ਼ਨ, ਜੋ ਕੌਨਫਲਿਕਟ ਵੱਧ ਰਿਹਾ, ਜੋ ਇੰਡੀਆ ਦੇ ਵਿੱਚ ਜੋ BJP, ਹਿੰਦੂਤਵਾ, ਫੈਸ਼ਿਜ਼ਮ ਦਾ ਉਭਾਰ ਦੇ ਨਾਲ ਜੋ ਤਣਾਅ ਵੱਧ ਰਿਹਾ, ਅਤੇ ਪੰਜਾਬ ਦੇ ਵਿੱਚ ਜੋ ਰਾਜਨੀਤਿਕ ਤੌਰ 'ਤੇ ਜਿਹੜੀ ਉਥਲ ਪੁਥਲ ਹੋਈ ਆ ਪਿਛਲੇ ਕੁਝ ਸਾਲਾਂ ਦੇ ਵਿੱਚ, ਬਿਲਕੁਲ ਇੱਕ ਵੈਕਿਊਮ ਆਲਮੋਸਟ ਕ੍ਰੀਏਟ ਹੋ ਗਿਆ, ਫਰੈਗਮੈਂਟੇਸ਼ਨ, ਪੋਲਰਾਈਜੇਸ਼ਨ ਬਹੁਤ ਵੱਧ ਗਈ ਆ। ਸੋ ਅੱਜ ਦੇ ਸੰਦਰਭ ਦੇ ਵਿੱਚ ਜੇ ਆਪਾਂ ਇਹ ਸਾਰੀਆਂ ਗੱਲਾਂ ਖੋਲ੍ਹ ਕੇ ਵੇਖਣੀ ਵੀ, ਇੱਕ ਜੇ ਤੁਸੀਂ ਆਪਣਾ ਜੇ ਸੈਟਿੰਗ ਕਰ ਸਕਦੇ ਹੋ, ਕਿਉਂਕਿ ਤੁਸੀਂ ਵੀ ਪੰਜਾਬ ਦੀ ਧਰਤੀ ਤੋਂ ਤੁਸੀਂ ਹੁਣ ਆਏ ਹੈਗੇ ਆ, ਤੁਸੀਂ ਗਰਾਊਂਡ 'ਤੇ ਵਿਚਰਦੇ ਆ, ਵੀ ਜਿਹੜੀ ਹੁਣ ਪੰਜਾਬ ਦੇ ਅੱਜ ਦੇ ਹਾਲਾਤ ਹੈਗੇ ਆ ਉਹ ਤੁਸੀਂ ਕਿਸ ਤਰ੍ਹਾਂ ਦੇ ਵੇਖਦੇ ਆ? ਦੇਖੋ, ਪੰਜਾਬ ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਗੱਲ ਕੀਤੀ 18ਵੀਂ ਸਦੀ ਦੀ ਹਨ, ਉਸ ਵਕਤ ਵੀ ਪੰਜਾਬ ਆਪਣੇ ਮੌਕੇ ਦੀਆਂ ਏਸ਼ੀਆ ਦੀਆਂ 5 ਵੱਡੀਆਂ ਫੋਰਸਿਸ ਦਾ ਬੈਟਲ ਗਰਾਊਂਡ ਸੀਗਾ। ਪੰਜਾਬ ਆਪਣੀ ਭੂਗੋਲਿਕ ਸਥਿਤੀ ਕਰਕੇ, ਆਪਣੇ ਹਿਊਮਨ ਰਿਸੋਰਸਿਸ ਕਰਕੇ ਅਤੇ ਨੈਚੁਰਲ ਰਿਸੋਰਸਿਸ ਕਰਕੇ ਪੰਜਾਬ ਸਦਾ ਹੀ ਇਸ ਖਿੱਤੇ ਦੇ, ਪੂਰੇ ਏਸ਼ੀਆ ਦੇ ਖਿੱਤੇ ਦੇ ਵਿੱਚ ਸਭ ਤੋਂ ਇੰਪੋਰਟੈਂਟ ਨੁਕਤਾ ਬਣਿਆ ਰਿਹਾ, ਅਤੇ
ਉਹ ਅੱਜ ਵੀ ਉਨਾ ਹੀ ਆ ਇੰਪੋਰਟੈਂਟ। ਜੇ ਹੁਣ ਇੰਡੀਆ, ਜੇ ਸਾਰੇ ਇੰਡੀਆ ਦੇ ਕੰਟੈਕਸਟ ਦੇਖਣਾ ਹੋਵੇ ਤਾਂ ਸਾਰੀ ਏਸ਼ੀਆ ਜਾਂ ਦੁਨੀਆ ਦੇ ਕੰਟੈਕਸਟ ਮੈਂ ਕਹਿ ਰਿਹਾ ਵੀ ਉਹ ਆਪਣੀ ਜੀਓਗ੍ਰਾਫੀ ਕਰਕੇ, ਆਪਣੀਆਂ ਫਰਟਾਈਲ ਲੈਂਡਸ ਕਰਕੇ, ਵਾਟਰ ਦੀ ਅਵੇਲੇਬਿਲਿਟੀ ਕਰਕੇ, ਅਤੇ ਜਿਹੜੇ ਬਹੁਤ ਮਿਹਨਤੀ ਲੋਕ ਹੈ ਉਹਨਾਂ ਕਰਕੇ ਉਹ ਸਦਾ ਹੀ ਇੱਕ ਬੁਨਿਆਦੀ, ਪੂਰੇ ਏਸ਼ੀਆ ਦੇ ਵਿੱਚ ਇੱਕ ਬੁਨਿਆਦੀ ਖਿੱਤਾ ਰਿਹਾ ਜਿੱਥੇ ਕਨਫਲਿਕਟ ਜਾਂ ਸਾਰਿਆਂ ਦੇ ਇੰਟਰਸਟ ਹੁੰਦੇ ਉੱਥੇ। ਅਤੇ ਜੇ ਇੰਡੀਆ ਦੇ ਹੁਣ ਦੇ ਕੰਟੈਕਸਟ ਦੇ ਵਿੱਚ ਤੁਸੀਂ ਪੰਜਾਬ ਦੀ ਗੱਲ ਕਰਨੀ ਹੋਵੇ, ਉਹ ਵੀ ਤੁਸੀਂ ਇਹਦੇ ਤੋਂ ਬੜੇ ਆਰਾਮ ਨਾਲ ਸਮਝ ਸਕਦੇ। ਪੰਜਾਬ ਦੀ ਜਿਹੜੀ ਮਹੱਤਤਾ ਇੰਡੀਆ ਦੇ ਕੰਟੈਕਸਟ 'ਚ ਹੈਗੀ ਆ, ਉਹ ਇਹ ਆ ਕਿ ਇਸ ਵਕਤ ਜਿਹੜਾ ਦਿੱਲੀ ਦਾ ਤਖਤ ਹੈ ਉੱਤੇ ਬਿੱਪਰ ਦਾ ਰਾਜ ਹੈ। ਇੰਡੀਆ ਦੇ ਵਿੱਚ ਕਿਸੇ ਨੇ ਵੀ ਬਿੱਪਰ ਦੇ ਖਿਲਾਫ ਕੋਈ ਆਈਡੀਓਲੋਜੀਕਲ ਫਾਈਟ ਲੜਨੀ ਆ ਤਾਂ ਉਹਦਾ ਜਿਹੜਾ ਮੰਚ ਆ ਉਹ ਸਿੱਖ ਬਣਦੇ। ਇੰਡੀਆ ਦੀ ਜਿਹੜੀ ਜਿੱਥੇ ਬਹੁਤ ਸਾਰੀਆਂ ਨੇਸ਼ਨਸ ਨੇ, ਜੇ ਤੁਸੀਂ ਸਾਰੀ ਵੈਸਟ ਦੀ ਟਰਮਨੋਲੋਜੀ ਵਰਤਣੀ ਹੋਵੇ ਅਤੇ ਬਹੁਤ ਉੱਥੇ ਭਿੰਨਤਾ ਆ। ਉਹ ਸਾਰੇ ਕਾਸੇ ਨੂੰ, ਸਾਰਿਆਂ ਨੂੰ ਦੀ ਜਿਹੜੀ ਸੈਂਟਰਲਾਈਜੇਸ਼ਨ ਕੀਤੀ ਹੋਈ ਆ ਉਹਨਾਂ ਦੀ ਮਰਜ਼ੀ ਤੋਂ ਬਗੈਰ, ਉਸ ਸੈਂਟਰਲਾਈਜੇਸ਼ਨ ਦੇ ਖਿਲਾਫ ਜੇ ਡੀਸੈਂਟਰਲਾਈਜੇਸ਼ਨ ਦਾ ਇੱਕ ਪੋਲੀਟੀਕਲ ਆਈਡੀਆ ਇੰਡੀਆ ਦੇ ਕੰਟੈਕਸਟ ਦੇ ਵਿੱਚ ਜੇ ਤੁਸੀਂ ਉਹ ਸਥਾਪਿਤ ਕਰਨਾ ਤਾਂ ਉਹਦਾ ਆਧਾਰ ਵੀ ਸਿੱਖ ਬਣਦੇ ਨੇ। ਜੇ ਉੱਥੇ ਜਿਸ ਤਰੀਕੇ ਦੇ ਨਾਲ ਨੈਸ਼ਨਲਿਜ਼ਮ ਦੇ ਇੱਕ ਪ੍ਰੋਗਰਾਮ ਦੇ ਰਾਹੀਂ ਸਾਰੀ ਕਲਚਰ ਖਤਮ ਕੀਤੇ ਜਾ ਰਹੇ, ਭਾਸ਼ਾ, ਸਾਰੀ ਤਰ੍ਹਾਂ ਦੇ ਸੱਭਿਆਚਾਰ ਦੇ ਪੈਮਾਨੇ ਉਹ ਇਕਸਾਰ ਕੀਤੇ ਜਾ ਰਹੇ ਆ, ਹਿੰਦੂਤਵ ਵਾਲੀ ਜਿਹੜੀ ਗੱਲ ਚੱਲ ਰਹੀ ਉਹਦੇ ਤਹਿਤ ਸਾਰਿਆਂ 'ਤੇ ਸੁਹਾਗਾ ਫੇਰਿਆ ਜਾ ਰਿਹਾ, ਜੇ ਉਹਦੇ ਖਿਲਾਫ ਫਾਈਟ ਲੜਨੀ ਆ ਤਦ ਵੀ ਸਿੱਖ ਬੁਨਿਆਦੀ ਨੁਕਤਾ ਬਣਦੇ ਨੇ ਸਾਰਿਆਂ ਦਾ। ਜੇ ਇੰਡੀਆ ਦੇ ਵਿੱਚ ਜਿਹੜਾ ਵੈਸਟ ਤੋਂ ਨਹੀਂ ਲਿਆ ਹੋਇਆ ਮਾਡਲ, ਇਕਨੋਮਿਕ ਮਾਡਲ ਕੈਪੀਟਲਿਜ਼ਮ ਦਾ, ਉਹਦੇ ਖਿਲਾਫ ਸਾਰੇ ਗਰੀਬਾਂ ਦੀ, ਸਾਰੇ ਇੰਡੀਆ ਦੇ ਗਰੀਬਾਂ ਦੀ ਆਵਾਜ਼ ਬਣਨਾ, ਤਾਂ ਫਿਰ ਵੀ ਸਿੱਖ ਹੀ ਇੱਕ ਆਧਾਰ ਬਣਦੇ ਨੇ ਜਿਸ ਮੰਚ 'ਤੇ ਸਾਰਿਆਂ ਨੇ ਇਕੱਠੇ ਹੋਣਾ। ਤਾਂ ਉਸ ਕੰਟੈਕਸਟ ਦੇ ਵਿੱਚ ਜਿਹੜੀ ਪੰਜਾਬ ਦੀ ਸਿੱਖਾਂ ਦੀ ਜਿਹੜੀ ਅਹਿਮੀਅਤ ਹੈ ਉਹ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਹੈ। ਸੋ ਇਸੇ ਕੰਟੈਕਸਟ ਦੇ ਵਿੱਚ ਯਾਨੀ ਕਿ ਮੈਂ ਉਦਾਹਰਣ ਦੇਣਾ ਚਾਹੁੰਦਾ ਕਿ ਸੰਤ ਜਰਨੈਲ ਸਿੰਘ ਹੁਣਾਂ ਦੇ ਸੰਬੰਧ ਦੇ ਵਿੱਚ ਜਦੋਂ ਗੱਲ ਕੀਤੀ ਜਾਂਦੀ ਆ, ਇਹ ਗੱਲ ਸਦਾ ਭੁੱਲ ਜਾਂਦੇ ਆ ਲੋਕ ਕਿ ਸੰਤ ਜਰਨੈਲ ਸਿੰਘ ਹੁਣਾਂ ਨੇ ਉਸ ਵਕਤ ਦਿੱਲੀ ਤਖਤ ਦੇ ਖਿਲਾਫ, ਜਿੱਥੇ ਇੱਕ ਆਪਣੀ ਨੁਕਤੇ ਤੋਂ ਸਟਰਗਲ ਖੜੀ ਕੀਤੀ, ਉੱਥੇ ਜਿੰਨੀਆਂ ਉਸ ਵਕਤ ਦਿੱਲੀ ਤਖਤ ਦੇ ਖਿਲਾਫ ਲੜ ਰਹੀਆਂ ਧਿਰਾਂ ਸੀਗੀਆਂ ਉਹਨਾਂ ਨੂੰ ਇੱਕ ਸਾਂਝੇ ਮੰਚ 'ਤੇ ਲਿਆਉਣ ਦੀ ਪਹਿਲ ਕਦਮੀ ਵੀ ਕੀਤੀ। ਉਹਨਾਂ ਦੀ ਸਪੋਰਟ ਦੇ ਨਾਲ, ਉਹਨਾਂ ਦੇ ਕਹੇ 'ਤੇ ਹੀ ਉਦੋਂ ਫਾਰੂਕ ਅਬਦੁੱਲਾ ਦੇ ਨਾਲ ਸਿੱਖਾਂ ਨੇ ਫੋਟੋਆਂ ਦੇਖੀਆਂ ਸੰਤਾਂ ਦੀਆਂ, ਜੋ ਪ੍ਰੋਗਰਾਮ ਕੀਤਾ ਸੀਗਾ ਉਹ ਇਹ ਸੀਗਾ ਕਿ ਉਸ ਵਕਤ 8 ਖੇਤਰੀ ਪਾਰਟੀਆਂ ਦੀ ਮੀਟਿੰਗ ਸ਼੍ਰੀਨਗਰ ਫਾਰੂਕ ਅਬਦੁੱਲਾ ਨੇ ਕਰਾਈ ਸੀਗੀ ਸੰਤਾਂ ਦੇ ਕਹੇ 'ਤੇ, ਭਾਵ ਕਿ ਦਿੱਲੀ ਤਖਤ ਦੇ ਪੈਰਲਲ ਸੱਤਾ ਦਾ ਇੱਕ ਬਰਾਬਰ ਤਖਤ ਦਾ ਇੱਕ ਧੁਰਾ ਖੜਾ ਕਰ ਲਿਆ ਸੀਗਾ। ਸੋ ਇਸ ਕੈਪੈਸਿਟੀ ਕਰਕੇ ਸਿੱਖ ਸਦਾ ਹੀ ਇੰਡੀਅਨ ਸਟੇਟ ਦੇ ਹਮਲੇ ਦੇ ਸਭ ਤੋਂ ਨਾਜ਼ੁਕ ਹਿੱਸੇ 'ਚ ਰਹਿੰਦੇ ਹੀ ਨੇ ਸਦਾ, ਕਿਉਂਕਿ ਸਿੱਖਾਂ ਦੀ ਇਹ ਪੋਟੈਂਸ਼ੀਅਲ, ਇਹ ਕੈਪੈਸਿਟੀ, ਸਿੱਖਾਂ ਨੂੰ ਇਹਦੀ ਗੱਲ ਕਿੰਨੀ ਸਮਝ ਹੈ ਜਾਂ ਨਹੀਂ ਹੈ ਇਹ ਆਪਣਾ ਮਸਲਾ, ਬਟ ਸਟੇਟ ਨੂੰ ਇਸ ਗੱਲ ਦੀ ਬਹੁਤ ਸਮਝ ਹੈ ਕਿ ਸਿੱਖਾਂ ਦੀ ਸਮਰੱਥਾ ਇੰਡੀਆ ਦੇ ਸੰਬੰਧ ਦੇ ਵਿੱਚ ਦਿੱਲੀ ਤਖਤ ਦੇ ਖਿਲਾਫ ਜਿਸ ਤਰ੍ਹਾਂ ਦੀ ਫਾਈਟ ਹੋਣੀ ਉਹ 'ਚ ਕਿਸ ਤਰ੍ਹਾਂ ਦੀ। ਸੋ ਤੀਜਾ ਨੁਕਤਾ ਪੰਜਾਬ ਦਾ, ਕਿ ਪੰਜਾਬ ਦੇ ਵਿੱਚ ਪਿਛਲੇ ਬੜੇ ਸਮੇਂ ਤੋਂ ਪੰਥ ਦੀਆਂ ਸੰਸਥਾਵਾਂ ਅਤੇ ਆਰਗੇਨਾਈਜੇਸ਼ਨ ਅਤੇ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਸਾਰੀਆਂ ਆਰਗੇਨਾਈਜੇਸ਼ਨਸ ਨੇ, ਉਹ ਸਟੇਟ ਹੀ ਆਪਣੀ ਪਾਵਰ ਦੇ ਨਾਲ ਉਹਨਾਂ ਆਰਗੇਨਾਈਜੇਸ਼ਨ ਦੀ ਜਿਹੜੀ ਲੀਡਰਸ਼ਿਪ ਹੈਗੀ ਆ ਉਹ ਚੁਣਦਾ, ਖੜੀ ਕਰਦਾ, ਡਿਵੈਲਪ ਕਰਦਾ ਅਤੇ ਉਹਨੂੰ ਸੱਤਾ 'ਚ ਬਣਾਈ ਰੱਖਦਾ ਆਪਣੇ ਟੂਲਸ ਦੇ ਰਾਹੀਂ, ਜਿਹੜੇ ਗਵਰਨਮੈਂਟ ਦੇ ਟੂਲਸ ਨੇ। ਅਤੇ ਉਸ ਕਰਕੇ ਉਹ ਸਾਰੇ ਚੱਲਦੇ ਆ, ਜਿੰਨੇ ਵੀ ਪਿਛਲੇ ਸਾਰੇ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਦੇਖੋ ਜਾਂ ਸ਼੍ਰੋਮਣੀ ਕਮੇਟੀ ਦੇ ਦੇਖੋ, ਉਹ ਉਹਨਾਂ ਨੇ ਖੜੇ ਕੀਤੇ ਹੁੰਦੇ ਆ, ਤਕੜੇ ਕੀਤੇ ਹੁੰਦੇ ਆ। ਜਿਹੜੀ 2014 ਤੋਂ ਪਹਿਲਾਂ ਇੰਡੀਅਨ ਸਟੇਟ ਦੀ ਪਾਲਿਸੀ ਸੀਗੀ ਉਹ ਡਿਫਰੈਂਟ ਸੀਗੀ। ਉਹ ਪੈਰੀਫੇਰੀ ਸਟੇਟਸ ਦੇ ਉੱਤੇ ਜਾਂ ਜਿਹੜੀਆਂ ਧਿਰਾਂ ਇੰਡੀਆ ਦੇ ਖਿਲਾਫ ਲੜਦੀਆਂ ਉਹਨਾਂ 'ਚੋਂ ਇੱਕ ਜਿਹੜਾ ਨਿਕੰਮਾ ਲੀਡਰ ਹੁੰਦਾ ਸੀਗਾ ਉਹਨੂੰ ਸਟੇਟ ਪਾਵਰ ਦੇ ਨਾਲ ਤਕੜਾ ਕਰਕੇ ਚਲਾ ਲੈਂਦੇ ਸੀਗੇ। ਬਟ ਜਿਹੜੀ ਹੁਣ ਵਾਲੀ ਉੱਥੇ ਦੀ ਰਜੀਮ ਹੈ ਉਹਨੇ ਆਈਡੀਆ, ਆਪਣੀ ਸਟ੍ਰੈਟਜੀ ਬਦਲ ਲਈ ਹੈ। ਉਹ ਸਾਰੀ ਜਗ੍ਹਾ ਹੀ ਇੱਕ ਲੀਡਰ ਦੀ ਬਜਾਏ ਬਹੁਤ ਸਾਰੇ ਲੀਡਰ ਲਿਆ ਕੇ
ਪੈਰੀਫੇਰੀ ਸਾਰੀਆਂ ਸਟੇਟਸ ਦੇ ਵਿੱਚ ਕਨਫਿਊਜ਼ਨ ਕ੍ਰੀਏਟ ਕਰਨਾ, ਮਤਭੇਦ ਪੈਦਾ ਕਰਨਾ, ਸਿੱਖਾਂ ਦੇ ਕੰਟੈਕਸਟ ਦੇ ਵਿੱਚ ਤਾਂ ਦੁਸ਼ਮਣੀ ਤੱਕ ਲੈ ਕੇ ਜਾਣਾ, ਇਸ ਸਾਰੇ ਨੂੰ ਉਹ ਫੈਲਾ ਰਹੇ, ਜਿਹਦੇ ਕਰਕੇ ਹੁਣ ਉੱਥੇ ਵੈਕਿਊਮ ਲੱਗਣ ਲੱਗ ਗਿਆ। ਵੈਕਿਊਮ ਪਹਿਲਾਂ ਵੀ ਸੀਗਾ, ਬਟ ਉਹ ਪਹਿਲਾਂ ਸਟੇਟ ਦੀ ਸਪੋਰਟ ਕਰਕੇ ਜ਼ਾਹਰਾ ਨਹੀਂ ਸੀਗਾ। ਲੀਡਰਸ਼ਿਪ ਤਾਂ ਪਹਿਲਾਂ ਵੀ ਕਦੇ ਵੀ ਪੰਜਾਬ ਦੇ ਵਿੱਚ ਉਸ ਤਰ੍ਹਾਂ ਕ੍ਰੈਡੀਬਲ ਨਹੀਂ ਆਈ। ਜਦੋਂ ਬਰਨਾਲਾ ਸੀਗਾ ਸਾਰੇ ਬਰਨਾਲੇ ਨੂੰ ਗਾਲਾਂ ਕੱਢਦੇ ਸੀਗੇ, ਬੇਅੰਤ ਆਇਆ ਸਾਰੇ ਬੇਅੰਤੇ ਨੂੰ ਗਾਲਾਂ ਕੱਢਦੇ ਸੀਗੇ, ਬਾਦਲ ਆਇਆ ਸਾਰੇ ਬਾਦਲ ਨੂੰ ਗਾਲਾਂ ਕੱਢਦੇ ਸੀਗੇ, ਬਟ ਉਹ ਸਟੇਟ ਕਰਕੇ ਕਿਸੇ ਤਰ੍ਹਾਂ ਮੈਨੇਜ ਕਰੀ ਜਾਂਦੇ ਸੀਗੇ। ਹੁਣ ਸਟੇਟ ਨੇ ਆਪਣੀ ਪਾਲਿਸੀ ਬਦਲ ਲਈ ਅਤੇ ਉੱਥੇ ਵੈਕਿਊਮ ਬਣ ਗਿਆ। ਇਹ ਓਵਰਆਲ ਸਿਚੁਏਸ਼ਨ ਆ ਜਿਹਦੇ ਵਿੱਚੋਂ ਜਿੱਥੇ ਆਪਾਂ ਹੁਣ ਖੜ੍ਹੇ ਹਾਂ। ਸੋ ਹੁਣ ਪੋਲੀਟੀਕਲੀ ਜਦੋਂ ਪੰਥਕ ਸਫਾਂ ਦੇ ਵਿੱਚ ਵਿਚਰਦੇ ਹਾਂ, ਜਿਹੜੀ ਗੱਲਾਂ ਬਾਤਾਂ ਹੋ ਰਹੀਆਂ, ਜੋ ਵਿਚਾਰ ਹੋ ਰਹੇ ਆ, ਜ਼ਿਆਦਾਤਰ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਜਾਂ ਵਿਧਾਨ ਸਭਾ ਦੇ ਵਿੱਚ ਚੋਣਾਂ ਦੇ ਰਾਹੀਂ ਉੱਥੇ ਜੇਤੂ ਹੋਣ ਜਾਂ ਸਰਕਾਰ ਬਣਾਉਣ ਤੱਕ ਆਪਣਾ ਜਿਹੜੇ ਦਸੱਦੇ ਹੈਗੇ ਆਪਣੇ ਹੋਰਾਈਜ਼ਨਸ ਉੱਥੇ ਤੱਕ ਫੋਕਸਡ ਰਹੇ ਆ। ਜੋ ਪੋਲੀਟੀਕਲੀ ਵੀ ਜੇ ਨੀਤੀ ਪੈਂਤੜੇ ਵਜੋਂ ਜੋ ਉਹਦੀ ਕੀ ਸਥਾਨ ਬਣਦੀ ਹੈ ਇੱਕ ਪਾਸੇ ਆ, ਪਰ ਜਿਹੜਾ ਮੇਰਾ ਨੁਕਤਾ ਆ ਵੀ ਇਸ ਤਰ੍ਹਾਂ ਬਹੁਤ ਵਾਰੀ ਮਹਿਸੂਸ ਹੁੰਦਾ ਵੀ ਜਿਹੜਾ ਆਪਣਾ ਇਸ ਵੇਲੇ ਪੋਲੀਟੀਕਲ ਹੋਰਾਈਜ਼ਨ ਅਤੇ ਜਿਹੜੀ ਸਮਝ ਅਤੇ ਉਹਦੇ ਆਧਾਰ 'ਤੇ ਜੋ ਸਾਡੀ ਸਰਗਰਮੀ ਜਾਂ ਅਮਲ ਬਣ ਰਿਹਾ ਬਹੁਤ ਹੀ ਬੌਣਾ ਜਾਂ ਬਹੁਤ ਹੀ ਸੀਮਤ ਹੁੰਦਾ ਜਾ ਰਿਹਾ। ਵੀ ਜਿਸ ਤਰੀਕੇ ਨਾਲ ਤੁਸੀਂ ਡਿਸਕ੍ਰਾਈਬ ਕੀਤਾ ਵੀ ਜਿੰਨਾ ਜੀਓ ਪੋਲੀਟੀਕਲੀ ਸਿਚੁਏਸ਼ਨ ਤਣਾਅ ਦੇ ਵਿੱਚ ਹੈਗੀ ਆ, ਜਿੰਨਾ ਦੱਖਣੀ ਏਸ਼ੀਆ ਦੇ ਵਿੱਚ ਇੰਸਟੇਬਿਲਿਟੀ ਵੱਧ ਰਹੀ ਆ। ਹੁਣ ਜੇ ਆਪਾਂ ਕਰੋਨਾ ਵਾਇਰਸ ਦੀ ਆਪਾਂ ਉਦਾਹਰਨ ਲੈ ਲਈਏ ਵੀ ਉਹ ਬਿਲਕੁਲ ਇੱਕ ਅਣਕਿਆਸੀ ਇੱਕ ਘਟਨਾ ਸੀ ਜਾਂ ਇੱਕ ਵਰਤਾਰਾ ਸੀ ਜਿਹੜਾ ਕਿਸੇ ਨੇ ਦੇਖਿਆ ਨਹੀਂ। ਕਲਾਈਮੇਟ ਚੇਂਜ ਕਰਕੇ ਵੀ ਬਹੁਤ ਕੁਛ ਉਸ ਖਿੱਤੇ ਦੇ ਵਿੱਚ ਵਾਪਰ ਸਕਦਾ। ਸੋ ਵੀਰ ਲੁਕਿੰਗ ਐਟ ਅ ਰੀਜਨ ਡਿਊਰਿੰਗ ਅ ਪੀਰੀਅਡ ਦੈਟਸ ਇਨਕ੍ਰੈਡਿਬਲੀ ਅਨਸਟੇਬਲ, ਇਟਸ ਵੋਲੇਟਾਈਲ। ਅਤੇ ਲਗਭਗ ਜਿਸ ਤਰੀਕੇ ਨਾਲ ਆਪਾਂ 18ਵੀਂ ਸਦੀ ਬਾਰੇ ਆਪਾਂ ਗੱਲ ਕੀਤੀ ਸੀਗੀ, ਹਾਲਾਤ ਓਬਵੀਅਸਲੀ ਵੀ ਫਰਕ ਵੀ ਬਹੁਤ ਸਾਰੇ ਹੈਗੇ ਆ, ਪਰ ਸਮਾਨਤਾਵਾਂ ਵੀ ਬਹੁਤ ਜ਼ਿਆਦਾ ਹੈਗੀਆਂ। ਸੋ ਇਸ ਸੰਦਰਭ ਦੇ ਵਿੱਚ ਜੋ ਪਹਿਲਾਂ ਆਪਾਂ ਨੁਕਤੇ ਆਪਾਂ ਛੋਹੇ ਸੀਗੇ ਵੀ ਸਿੱਖਾਂ ਦੀ ਜਿਹੜੀ ਪੋਲੀਟੀਕਲ ਸਟਰੈਟਜੀ, ਪੋਲੀਟੀਕਲ ਜਿਹੜਾ ਆਪਣੀ ਸਰਗਰਮੀ ਅਤੇ ਆਪਣਾ ਜਿਹੜੀ ਆਪਣੀ ਪੋਲਿਸੀ ਹੈਗੀ ਆ ਅਤੇ ਲੌਂਗ ਟਰਮ ਜਿਹੜੀ ਸਿੱਖਾਂ ਦੀ ਵਿਜ਼ਨ ਆ ਉਹ ਕਿੱਦਾਂ ਦੀ ਹੋਣੀ ਚਾਹੀਦੀ ਹੈ। ਸੋ ਇੱਕ ਨੁਕਤਾ ਮੈਂ ਸਾਂਝਾ ਕਰਨਾ ਚਾਹੁੰਦਾ ਇੰਡੀਆ ਦੀ ਸਿਚੁਏਸ਼ਨ ਸੰਬੰਧੀ, ਜਿਹੜੀ ਤੁਸੀਂ ਪੋਲੀਟਿਕਸ ਦੀ ਗੱਲ ਕੀਤੀ ਉਹ ਕਿੰਨੀ ਵੋਲਾਟਾਈਲ ਹੈ। ਮਨਮੋਹਨ ਸਿੰਘ ਵੇਲੇ ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚ ਜਿਹੜੇ PRO ਸੀਗੇ, ਪਬਲਿਕ ਰਿਲੇਸ਼ਨ ਆਫਿਸਰ, ਸੰਜੇ ਬਾਰੂ ਹੋਏ। ਸੰਜੇ ਬਾਰੂ ਦਾ ਪਿਛਲੇ ਹਫ਼ਤੇ ਇੱਕ ਆਰਟੀਕਲ ਛਪਿਆ ਇੰਡੀਆ ਦੇ ਵਿੱਚ ਦਾ ਟ੍ਰਿਬਿਊਨ ਅਖਬਾਰ 'ਚ। ਉਹਦੇ ਵਿੱਚ ਬਹੁਤ ਸਪਸ਼ਟ ਰੂਪ ਦੇ ਵਿੱਚ ਉਹਨੇ ਕਿਹਾ ਕਿ ਜਿਹੜੀਆਂ ਵਰਲਡ ਪਾਵਰਸ ਦੀ ਹੁਣ ਖੇਡ ਹੈ ਉਹ ਸਾਊਥ ਏਸ਼ੀਆ 'ਚ ਹੋਣੀ, ਬਹੁਤ ਸਪਸ਼ਟ ਰੂਪ 'ਚ ਕਿਹਾ ਉਹਨੇ। ਤਾਂ ਉਹ ਤੋਂ ਆਪਾਂ ਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ। ਅਤੇ ਜੋ ਏਸ਼ੀਆ 'ਚ ਹੋ ਰਿਹਾ, ਜੋ ਪਾਕਿਸਤਾਨ 'ਚ ਜਿਸ ਤਰ੍ਹਾਂ ਰਜੀਮ ਚੇਂਜ ਹੋਈ, ਜਿਸ ਤਰੀਕੇ ਨਾਲ ਬੰਗਲਾਦੇਸ਼ 'ਚ ਹੋਈ, ਅਤੇ ਜਿਸ ਤਰ੍ਹਾਂ ਇੰਡੀਆ ਦੇ ਇਲੈਕਸ਼ਨ ਕੈਂਪੇਨ ਦੇ ਵਿੱਚ ਵੀ ਇੰਡੀਆ 'ਚ ਤਾਂ ਇਹ ਗੱਲ ਬਹੁਤ ਚੱਲਦੀ ਹੈ, ਇੱਥੇ ਮੈਨੂੰ ਪਤਾ ਨਹੀਂ ਕਿੰਨੀ ਚੱਲਦੀ, ਕਿ ਕਿਸ ਤਰੀਕੇ ਦੇ ਨਾਲ ਬਾਹਰੀ ਮੁਲਕਾਂ ਨੇ ਮੋਦੀ ਦੇ ਖਿਲਾਫ ਜੋ ਡਿਜੀਟਲ ਕੈਂਪੇਨ ਹੈਗਾ ਉਹ ਖੜ੍ਹਾ ਕੀਤਾ, ਜਿਹਦੇ ਕਰਕੇ ਉਹ ਮੈਜੋਰਿਟੀ ਤੋਂ ਮਾਈਨੋਰਿਟੀ 'ਚ ਆ ਗਏ। ਸੋ ਉਹ ਜਿਹੜੀ ਦਖਲ ਦੀ ਗੱਲ ਹੈ ਅਤੇ ਵੱਡੀਆਂ ਫੋਰਸਾਂ ਦੇ ਉੱਤੇ ਭੇੜ ਦੀ ਗੱਲ ਹੈਗੀ ਆ, ਉਹ ਇੰਡੀਆ ਦੇ ਵਿੱਚ ਜਿਹੜੇ ਸਟੇਬਲਿਸ਼ਮੈਂਟ 'ਚ ਰਹੇ ਵਿਦਵਾਨ ਹੈਗੇ ਆ ਉਹ ਆਰਟੀਕਲਾਂ 'ਚ ਹੁਣ ਜ਼ਾਹਰ ਕਰਦੇ ਬਹੁਤ ਸਪਸ਼ਟ ਰੂਪ 'ਚ। ਸੋ ਉਸ ਦੇ ਚੱਲਦਿਆਂ ਜੋ ਸਿੱਖਾਂ ਦੇ ਕਰਨ ਦੀ ਗੱਲ ਹੈਗੀ, ਮੈਂ ਸਮਝਦਾ ਕਿ ਜਿਸ ਤਰ੍ਹਾਂ ਸਿੱਖਾਂ ਨੇ ਪਹਿਲਾਂ ਰਾਜ ਲਿਆ ਉਹਦੇ ਵਿੱਚ ਦੋ ਚੀਜ਼ਾਂ ਹੀ ਸੀਗੀਆਂ ਬੁਨਿਆਦੀ, ਇੱਕ ਗੁਰੂ 'ਤੇ ਵਿਸ਼ਵਾਸ ਅਤੇ ਦੂਜਾ ਗੁਰੂ ਦੀਆਂ ਦਿੱਤੀਆਂ ਹੋਈਆਂ ਰਵਾਇਤਾਂ ਸੰਸਥਾਵਾਂ ਦੇ ਉੱਤੇ ਵਿਸ਼ਵਾਸ ਅਤੇ ਉਹਨਾਂ ਦੀ ਪ੍ਰੈਕਟਿਸ। ਉਸ ਸੰਬੰਧ ਦੇ ਵਿੱਚ ਸਿੱਖਾਂ ਨੇ ਆਪਣੇ ਲੀਡਰ ਕਿੱਦਾਂ ਇਵੋਲਵ ਕਰਨੇ ਆ, ਆਪਣੀ ਡਿਸੀਜਨ ਮੇਕਿੰਗ ਕਿੱਦਾਂ ਕਰਨੀ ਆ, ਆਪਣੀਆਂ ਜਥੇਬੰਦੀਆਂ ਕਿੱਦਾਂ ਜਥੇਬੰਦ ਕਰਨੀਆਂ, ਜਾਂ ਓਵਰਆਲ ਕਿੱਦਾਂ ਜਥੇਬੰਦ ਹੋਣਾ। ਅਤੇ ਇਹ ਸਿੱਖ ਆਪਣੇ ਤਰੀਕੇ ਨਾਲ ਕਰਨ ਦੀ ਬਜਾਏ ਜਿਹੜੇ ਇੰਸਟੀਟਿਊਸ਼ਨ ਪਲੇਟਫਾਰਮ ਜਿੱਥੇ ਵੀ ਸਿੱਖ ਹੈਗੇ ਆ ਉਹਨਾਂ ਦੀਆਂ ਜਿਹੜੀਆਂ ਰਿਸਪੈਕਟਿਵ ਗਵਰਨਮੈਂਟਸ ਹੈਗੀਆਂ ਜਾਂ ਸਟਰਕਚਰ ਹੈਗੇ ਆ ਜੋ ਉਹ ਮੁਹੱਈਆ ਕਰਾਉਂਦੇ ਆ, ਸਿੱਖ ਉਹਦੇ ਰਾਹੀਂ ਜਥੇਬੰਦ ਹੋਣਾ ਚਾਹੁੰਦੇ। ਸਿੱਖਾਂ ਨੂੰ ਇੰਡੀਆ ਤਾਂ ਡੀਲ ਕਰਦਾ ਵੀ ਇਹ ਗਲੋਬਲ ਕਮਿਊਨਿਟੀ ਹੈ, ਸਿੱਖ ਬਿਲਕੁਲ ਨਹੀਂ ਇੱਦਾਂ ਆਪਣੇ ਆਪ ਨੂੰ ਸਮਝਦੇ ਕਰਦੇ।
ਸਿੱਖ ਬਿਲਕੁਲ ਹੀ ਪੰਜਾਬ ਦੇ ਹਿਸਾਬ ਦੇ ਨਾਲ ਹੀ, ਅਤੇ ਪੰਜਾਬ ਦੇ ਵਿੱਚ ਵੀ ਉਹ ਜਿਹੜੀ ਆਪਣੇ ਆਪ ਨੂੰ ਜਥੇਬੰਦ ਕਰਨ ਦੀ ਜਾਂ ਡਿਸੀਜਨ ਮੇਕਿੰਗ ਦੀ ਪ੍ਰੋਸੈਸ ਅਪਣਾ ਰਹੇ ਆ, ਉਹ ਸਿੱਖਾਂ ਦੀ ਆਪਣੀ ਨਹੀਂ ਹੈ, ਸਟੇਟ ਦੀ ਦਿੱਤੀ ਹੋਈ ਹੈ, ਜਿਹਦੇ 'ਚ ਉਹਨਾਂ ਦਾ ਦਖਲ ਸਦਾ ਹੀ ਰਹਿੰਦਾ। ਜਿਸ ਤਰ੍ਹਾਂ ਉਹਨਾਂ ਦੀ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ, ਸ਼੍ਰੋਮਣੀ ਕਮੇਟੀ ਦੇ ਵਿੱਚ ਲੀਡਰ ਚੁਣਨ 'ਚ, ਡਿਸੀਜਨ ਮੇਕਿੰਗ ਦੇ ਵਿੱਚ ਸਦਾ ਹੀ ਉਹਨਾਂ ਦਾ ਦਖਲ ਰਹਿਣਾ। ਤਾਂ ਹੁਣ ਮਤਲਬ ਵੱਧ ਤੋਂ ਵੱਧ ਵਿਧਾਨ ਸਭਾ ਦੇ ਰਾਹੀਂ ਕੋਈ ਸਿੱਖ ਕਰਨਾ ਚਾਹੁੰਦੇ ਆ। ਬੜੀ ਦਿਲਚਸਪ ਗੱਲ ਮੈਂ ਤੁਹਾਨੂੰ ਸੁਣਾਉਣਾ ਕਿ 15 ਕੁ ਦਿਨ ਪਹਿਲਾਂ ਚੰਡੀਗੜ੍ਹ ਇੱਕ ਸਮਾਗਮ ਸੀਗਾ, ਉੱਥੇ ਗੁਰਤੇਜ ਸਿੰਘ IAS ਸੀਗੇ। ਉਹ ਜਦੋਂ ਸਰਵਿਸਿਜ਼ ਸੀਗੇ, ਉਹ ਪੰਜਾਬ ਦੇ ਵਿੱਚ ਤਾਇਨਾਤ ਰਹੇ ਹੋਮ ਡਿਪਾਰਟਮੈਂਟ 'ਚ, ਅਤੇ ਉਹਨਾਂ ਨੇ ਇੱਕ ਜ਼ਿਕਰ ਸੁਣਾਇਆ। ਉਹ ਕਹਿੰਦੇ ਵੀ ਕਿਉਂਕਿ ਉਹ ਹੋਮ ਡਿਪਾਰਟਮੈਂਟ ਸੀਗੇ, ਕਹਿੰਦੇ ਇੱਕ ਫਾਈਲ ਆਈ, ਉਹ ਫਾਈਲ ਦੇ ਉੱਤੇ ਲਿਖਿਆ ਸੀਗਾ ਕਿ ਇਹ ਫਾਈਲ CM ਨੂੰ ਨਹੀਂ ਦਿਖਾਉਣੀ। ਉੱਦਾਂ ਕਾਨੂੰਨੀ ਤੌਰ 'ਤੇ ਮੰਨਿਆ ਜਾਂਦਾ ਵੀ ਜਿਹੜਾ ਮਿਨਿਸਟਰ ਹੈ ਕਿਸੇ ਵੀ ਸਾਰੇ ਡਿਪਾਰਟਮੈਂਟ 'ਚ ਸਭ ਤੋਂ ਹਾਈਐਸਟ ਪਾਵਰ ਹੈ, ਬਟ ਬਿਊਰੋਕਰੇਸੀ ਦੇ ਲੈਵਲ ਦੇ ਉੱਤੇ ਇਸ ਤਰੀਕੇ ਨਾਲ ਚੱਲਦਾ ਵੀ ਇੱਕ ਫਾਈਲ ਦੇ ਉੱਤੇ ਟੈਗ ਲੱਗ ਗਿਆ ਵੀ ਇਹ CM ਨੂੰ ਨਹੀਂ ਦਿਖਾਣੀ। ਜੋ ਐਕਚੁਅਲ ਸਿਚੁਏਸ਼ਨ ਹੈ, ਬਿਊਰੋਕਰੇਸੀ ਉਹ ਨਹੀਂ ਦੱਸਦੀ ਹੈ ਪੋਲੀਟੀਕਲ ਲੀਡਰ ਨੂੰ, ਜਿੰਨੀ ਕੁ ਉਹਨਾਂ ਨੂੰ ਨੈਸ਼ਨਲ ਇੰਟਰਸਟ ਦੱਸਣੀ ਬਣਦੀ ਉਨਾ ਕੀ ਦੱਸਦੀ ਹੈ। ਇਹ ਤੋਂ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਵੀ ਇਹ 1978 ਦੀ ਗੱਲ ਹੈ, ਜਦੋਂ ਹਜੇ ਸਟੇਟਾਂ ਕੋਲ ਵੱਧ ਤਾਕਤਾਂ ਸੀਗੀਆਂ, ਪਾਵਰ ਇੰਨੀ ਸੈਂਟਰਲਾਈਜ਼ ਅਤੇ ਪਰਸਨਲਾਈਜ਼ ਨਹੀਂ ਹੋਈ ਸੀ। ਇਹ ਉਦੋਂ ਦੀਆਂ ਗੱਲਾਂ ਨੇ। ਹੁਣ ਤਾਂ ਤੁਸੀਂ ਅੰਦਾਜ਼ਾ ਲਾਓ ਕਿ ਉੱਥੇ ਕਿਸ ਤਰੀਕੇ ਦੇ ਨਾਲ ਬਿਊਰੋਕਰੇਸੀ ਦੇ ਰਾਹੀਂ ਜਿਹੜੀ ਪੋਲੀਟੀਕਲ ਲੀਡਰਸ਼ਿਪ ਜੇ ਚੁਣ ਕੇ ਆ ਵੀ ਜਾਏ, ਉਹ ਕਿਸ ਤਰ੍ਹਾਂ ਅੰਡਰਮਾਈਨ ਕੀਤੀ ਜਾ ਸਕਦੀ। ਸੋ ਇਹ ਮੈਂ ਸਮਝਦਾ ਕਿ ਸਿੱਖਾਂ ਦੇ ਲਈ ਇਹ ਸਮਾਂ ਹੈ ਕਿ ਸਿੱਖ ਅੰਦਰ ਨੂੰ ਆਪਣੇ ਵੱਲ ਨੂੰ ਝਾਕਣ, ਆਪਣੀਆਂ ਸੰਸਥਾਵਾਂ, ਆਪਣੀਆਂ ਜਥੇਬੰਦੀਆਂ, ਆਪਣੇ ਜਿਹੜੇ ਪ੍ਰੋਸੈਸ ਹੈ ਉਹਨਾਂ ਨੂੰ ਉਹ ਜੋ ਸਮੇਂ ਦੇ ਅਨੁਸਾਰ ਉਹਨਾਂ ਨੂੰ ਲੱਗਦਾ ਕੋਈ ਬਦਲਾਅ ਕਰਨੇ ਚਾਹੀਦੇ ਹੈ, ਇਵੋਲਵ ਸਾਰੀਆਂ ਚੀਜ਼ਾਂ ਇਵੋਲਵ ਹੀ ਹੁੰਦੀਆਂ। 18ਵੀਂ ਸਦੀ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਇਵੋਲਵ ਹੀ ਹੋਈਆਂ ਸੀਗੀਆਂ, ਸਮੇਂ ਦੇ ਅਨੁਸਾਰ ਹੁੰਦੀਆਂ ਨੇ। ਉਹ ਆਪਣੇ ਤਰੀਕੇ ਨਾਲ ਆਪਣੀਆਂ ਚੀਜ਼ਾਂ ਨੂੰ ਇਵੋਲਵ ਕਰ ਲੈਣਗੇ, ਤਾਂ ਉਹ ਜੋ ਪੋਲੀਟਿਕਸ ਦਾ ਫੇਜ਼ ਅੱਗੇ ਸ਼ੁਰੂ ਹੋਣਾ ਉੱਥੇ ਇਨਸਟੇਬਿਲਿਟੀ ਤੋਂ ਬਾਅਦ, ਤਾਂ ਉਹਦੇ ਵਿੱਚ ਉਹ ਆਪਣਾ ਕੋਈ ਮੌਲਿਕ ਹਿੱਸਾ ਪਾ ਸਕਦੇ ਆ, ਨਹੀਂ ਤਾਂ ਫਿਰ ਖੁਆਰੀ ਹੋਣੀ। ਸੋ ਉਸ ਪ੍ਰੋਸੈਸ ਬਾਰੇ ਥੋੜ੍ਹਾ ਜਿਹਾ ਚਾਨਣਾ ਹੋਰ ਪਾਓ ਵੀ ਇਹ ਜਿਹੜੀ ਆਪਣੀ ਪੰਥਕ ਲੀਡਰਸ਼ਿਪ ਜਾਂ ਜਿਹੜੀ ਆਪਣੀਆਂ ਸੰਸਥਾਵਾਂ ਹੈਗੀਆਂ, ਉਹ ਜਿਹੜੀ ਆਪਣੀ ਸੁਤੰਤਰ ਤਾਕਤ ਹੈਗੀ ਆ, ਉਹ ਕਿਸ ਤਰੀਕੇ ਨਾਲ ਸਾਨੂੰ ਔਰਗਨਾਈਜ਼ ਕਰਕੇ ਮੋਬਿਲਾਈਜ਼ ਕਰਨੀ ਚਾਹੀਦੀ ਆ। ਉਹਦੇ ਦੇਖੋ ਸਭ ਤੋਂ ਬੁਨਿਆਦੀ ਆਧਾਰ 'ਤੇ ਹੈ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਸਿੱਖਾਂ ਨੂੰ ਜਥੇਬੰਦ ਕੀਤਾ, ਤਾਂ ਉਹ ਜਿੱਥੇ ਵੀ ਗਏ ਉਹਨਾਂ ਨੇ ਸੰਗਤਾਂ ਬਣਾਈਆਂ। ਅੱਜ ਵੀ ਇੰਡੀਆ ਦੇ ਵਿੱਚ ਜਾਓ, ਪੂਰਬ ਦੇ ਵਿੱਚ, ਉੱਥੇ ਸੰਗਤਾਂ ਦੇ ਨਾਮ ਮਿਲਦੇ ਨੇ। ਮਤਲਬ ਪਟਨਾ ਸਾਹਿਬ ਹੀ ਜਾਓ, ਉੱਥੇ ਗੁਰਦੁਆਰਾ ਸਾਹਿਬ ਦਾ ਨਾਂ ਹੈ ਮੈਣੀ ਸੰਗਤ। ਕਲਕੱਤੇ ਜਾਓ, ਉੱਥੇ ਹੈ ਵੱਡੀ ਸੰਗਤ। ਤਾਂ ਕਿਸੇ ਵੀ ਇਲਾਕੇ ਦੀ ਸੰਗਤ ਆਪਣੇ ਆਪ 'ਚ ਪੂਰੀ ਹੁੰਦੀ ਹੈ। ਤਾਂ ਸਿੱਖਾਂ ਨੂੰ ਇੱਕ ਤਾਂ ਇਹ ਕਰਨਾ ਚਾਹੀਦਾ ਕਿ ਸਿੱਖਾਂ ਦੀ ਇਹ ਗਲੋਬਲ ਪ੍ਰੈਜ਼ੈਂਸ ਹੈ, ਸਿੱਖਾਂ ਨੂੰ ਜਿੱਥੇ ਵੀ ਸਿੱਖ ਸਾਈਜ਼ੇਬਲ ਨੰਬਰ 'ਚ ਹੈਗੇ ਆ, ਪੂਰੀ ਦੁਨੀਆ 'ਚ ਨਿਸ਼ਾਨਦੇਹੀ ਕਰਕੇ ਉੱਥੇ ਜੋ ਸਿੱਖਾਂ ਦਾ ਜਥੇਬੰਦ ਹੋਣ ਦਾ ਇੱਕ ਆਪਣਾ ਤਰੀਕਾ ਹੈ, ਅਤੇ ਜਿਹੜੀਆਂ ਇਹ 4-5 ਚੀਜ਼ਾਂ ਮੈਂ ਗਿਣੀਆਂ, ਉਹਨਾਂ ਨੂੰ ਆਪਣੀ ਉੱਥੇ ਦੀ ਕਮਿਊਨਿਟੀ ਦੇ ਵਿੱਚ ਇਹ ਕੰਮ ਕਰਨੇ ਚਾਹੀਦੇ ਆ, ਤਾਂ ਉਹ ਅਸਲ ਰਾਜ ਦਾ ਨਮੂਨਾ ਬਣੂਗੇ। ਇਹ ਨਹੀਂ ਹੈ ਕਿ ਜੇ ਪੰਜਾਬ 'ਚ ਕੋਈ ਨਿਤਾਣਾ, ਪੰਜਾਬ 'ਚ ਕੋਈ ਲੋੜਵੰਦ ਹੈ, ਸਿੱਖਾਂ 'ਚ ਕੋਈ ਲੋੜਵੰਦ ਹੈ, ਉਹਦੀ ਮਦਦ ਕਰਨੀ ਹੈ। ਸਿੱਖਾਂ ਨੇ ਤਾਂ ਨਹੀਂ ਕਿਹਾ, ਪਾਤਸ਼ਾਹ ਨੇ ਸਿੱਖਾਂ ਨੂੰ ਇਹ ਕਿਹਾ ਕਿ ਤੁਸੀਂ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਿੱਖ ਮਹਾਰਾਜ ਨੇ ਇਹ ਨਹੀਂ ਕਿਹਾ ਕਿ ਸਿੱਖ ਗਰੀਬ ਦਾ ਮੂੰਹ, ਗਰੀਬ ਦਾ ਹੀ ਕਿਹਾ। ਅਤੇ ਨਤਾਣੇ ਦਾ ਇਹ ਨਹੀਂ ਪਾਤਸ਼ਾਹ ਨੇ ਕਿਹਾ ਵੀ ਜੇ ਕੋਈ ਪੰਜਾਬ ਦਾ ਹੀ ਨਤਾਣਾ ਜਾਂ ਸਿੱਖਾਂ 'ਚੋਂ ਕੋਈ ਨਤਾਣਾ, ਉਹਦੀ ਮਦਦ ਕਰਨੀ। ਸਿੱਖ ਕਿਸੇ ਵੀ ਜਿੱਥੇ ਵੀ ਕਿਤੇ ਉਹ ਸਮਰੱਥਾ 'ਚ ਵਿਚਰ ਰਿਹਾ, ਉਹ ਸਾਰੀ ਜਗ੍ਹਾ ਹੀ ਸਿੱਖਾਂ ਦੀ ਸੰਗਤ ਹੈ ਜਿਹੜੀ ਉਹ ਕੰਪਲੀਟ ਹੈ। ਉੱਥੋਂ ਦੇ ਉਸ ਹਿਸਾਬ ਦੇ ਵਿੱਚ ਸਿੱਖਾਂ ਨੇ ਆਪਣੇ ਆਪ ਨੂੰ, ਆਪਣੀ ਤਾਕਤ ਨੂੰ ਇੱਕ ਖੁਦ ਮੁਖਤਿਆਰੀ 'ਚ ਐਕਸਰਸਾਈਜ਼ ਕਰਨਾ। ਇਹ ਸਿੱਖਾਂ ਦੀ ਪੋਲੀਟਿਕਸ ਦਾ ਆਧਾਰ ਬਣਨਾ ਇਸ ਗੱਲ ਨੇ। ਜੇ ਸਿੱਖਾਂ ਦੀ ਸਾਰੀ ਤਵੱਜੋ ਪੰਜਾਬ ਦੀਆਂ ਸੰਸਥਾਵਾਂ ਦੇ ਰਾਹੀਂ ਸੈਂਟਰਲ ਡਿਸੀਜਨ ਮੇਕਿੰਗ ਦੀ ਜਾਂ ਲੀਡਰਸ਼ਿਪ ਉਭਾਰਨ ਦੀ ਰਹੀ, ਉਹਦਾ ਬਹੁਤ ਜ਼ਿਆਦਾ ਇੰਡੀਅਨ ਸਟੇਟ ਦੇ ਕੰਟਰੋਲ ਦੇ ਅੰਦਰ ਨੇ। ਨਾ ਪੰਜਾਬ ਦੀਆਂ ਅਕਾਲੀ ਦਲ ਦਾ ਜਿੱਦਾਂ ਹੁਣ ਚੱਲ ਰਿਹਾ ਜਾਂ ਸ਼੍ਰੋਮਣੀ ਕਮੇਟੀ ਦਾ ਚੱਲ ਰਿਹਾ, ਉਹਦਾ ਬਹੁਤ ਇੱਕ ਕੰਟਰੋਲਡ ਪ੍ਰੋਸੈਸ ਹੈ, ਅਤੇ ਉਹ ਅਲਟੀਮੇਟਲੀ ਇੰਡੀਅਨ ਸਟੇਟ ਦੇ ਹੀ ਫਾਇਦੇ ਦੇ ਵਿੱਚ ਹੀ ਜਾਣਾ ਹੁੰਦਾ। ਤਾਂ ਉਹਦੀ ਬਜਾਏ ਸਿੱਖਾਂ ਨੂੰ ਆਪੋ ਆਪਣੇ ਪੰਜਾਬ 'ਚ ਵੀ, ਇੰਡੀਆ 'ਚ ਵੀ, ਅਤੇ ਇੰਡੀਆ ਤੋਂ ਬਾਹਰ ਵੀ ਹਰ ਜਗ੍ਹਾ ਆਪੋ ਆਪਣੇ ਇਲਾਕੇ ਦੇ ਹਿਸਾਬ ਦੇ ਨਾਲ ਇੱਕ ਖੁਦ ਮੁਖਤਿਆਰ ਸਟਰਕਚਰ ਜਿਹੜੇ ਹੈਗੇ ਉਹ
ਕ੍ਰੀਏਟ ਕਰਨੇ ਪੈਣੇ, ਉਤੋਂ ਸਿੱਖਾਂ ਦੀ ਪੋਲੀਟਿਕਸ ਅੱਗੇ ਵਧਣੀ। ਜੋ ਮੈਂ ਮਹਿਸੂਸ ਕਰ ਰਿਹਾ ਤੁਹਾਡੀ ਗੱਲਬਾਤ 'ਚੋਂ ਵੀ ਇਹ pretty much ਉਸੇ ਤਰਜ਼ ਦੀ ਤੁਸੀਂ ਗੱਲ ਕਰਦੇ ਹੋ ਵੀ ਜਦੋਂ ਭਾਈ ਮਨੀ ਸਿੰਘ ਸ਼ਹੀਦ ਜੀ ਨੇ ਸਿੱਖਾਂ ਨੂੰ ਇਹ ਮੈਸੇਜ ਦਿੱਤਾ ਸੀ ਵੀ ਤੁਸੀਂ ਆਪਣੇ ਜਥੇ ਬਣਾਓ, ਤੇ ਜਿਹੜੇ ਉਹ ਜਥੇ ਸੀਗੇ ਖੁਦ ਮੁਖਤਿਆਰ ਤਰੀਕੇ ਦੇ ਨਾਲ ਜੋ ਬਿਨਾਂ ਆਥੋਰਾਈਜ਼ੇਸ਼ਨ ਤੋਂ ਗੁਰੂ ਦੀ ਬਖਸ਼ਿਸ਼ ਰਾਹੀਂ ਜੋ ਖਾਲਸੇ ਦਾ ਕੰਮ ਆ, ਗਰੀਬ ਦੀ ਰੱਖਿਆ, ਜਰਵਾਣੀ ਦੀ ਪੱਖਿਆ, ਆਪੋ ਆਪਣੇ ਲੋਕਲ ਲੈਵਲ 'ਤੇ ਉਹਨੂੰ ਲਾਗੂ ਕਰਨ ਦੀ ਕਵਾਇਦ ਵਿੱਚ ਪੈਣਾ ਚਾਹੀਦਾ। ਤੇ ਉਹ ਸਾਰੇ ਦੂਜੀ ਗੱਲ ਵੀ ਜਿਹੜੇ ਤੁਸੀਂ ਸੰਗਤ ਦਾ ਜ਼ਿਕਰ ਕੀਤਾ ਵੀ ਜੋ ਸਾਡਾ ਪੋਲੀਟੀਕਲ ਆਧਾਰ, ਜਿਹੜਾ ਮੇਰਾ ਸਵਾਲ ਸੀਗਾ ਉਹ ਪੋਲੀਟੀਕਲ ਸੀਗਾ ਵੀ ਸਿੱਖਾਂ ਦੀ ਪੋਲੀਟੀਕਲ ਸਰਗਰਮੀ ਤੇ ਪੋਲੀਟੀਕਲ ਆਧਾਰ ਕਿਹੋ ਜਿਹਾ ਹੋਣਾ ਚਾਹੀਦਾ। ਤੁਸੀਂ ਸੰਗਤ ਦਾ ਜ਼ਿਕਰ ਕੀਤਾ, ਜਿਹੜਾ ਕਿ ਬਹੁਤੇ ਲੋਕਾਂ ਵਾਸਤੇ ਇਹ ਤਾਂ ਬਹੁਤ ਅਚੰਭੇ ਵਾਲੀ ਗੱਲ ਹੈਗੀ ਵੀ ਆਪਾਂ ਪੋਲੀਟੀਕਲ ਗੱਲ ਕਰਦੇ ਹਾਂ, ਤੁਸੀਂ ਸੰਗਤ ਦਾ ਜ਼ਿਕਰ ਕਰ ਦਿੱਤਾ ਵੀ ਜੋ ਸਿੱਖਾਂ ਦੀ ਸੁਤੰਤਰ ਤਾਕਤ ਨਾ ਕਿ ਕੋਈ ਸੰਸਥਾ ਰਾਹੀਂ, NGO ਰਾਹੀਂ ਜਾਂ ਪੋਲੀਟੀਕਲ ਪਾਰਟੀ ਰਾਹੀਂ, ਸਿੱਖਾਂ ਦੀ ਸੁਤੰਤਰ ਤਾਕਤ ਸੁਤੰਤਰ ਤਰੀਕੇ ਦੇ ਨਾਲ ਕਿਸ ਤਰੀਕੇ ਨਾਲ ਉਭਾਰੀ ਜਾਣੀ ਆ। ਪਰ ਉਹ ਜਦੋਂ ਆਪਾਂ ਲੋਕਲ ਸੰਗਤ ਨੂੰ ਲਾਮਬੰਦ ਕਰ ਲਿਆ ਆਪੋ ਆਪਣੇ ਇਲਾਕਿਆਂ ਦੇ ਵਿੱਚ, ਉਹਦੀ ਸੂਤਰਧਾਰਤਾ ਕਿਸ ਤਰੀਕੇ ਨਾਲ ਕੀਤੀ ਜਾ ਸਕਦੀ ਹੈ? ਫਿਰ ਸੂਤਰਧਾਰਤਾ ਦਾ ਜਿਹੜਾ ਪਹਿਲੇ ਵੇਲੇ ਇੱਕ ਧੁਰਾ ਰਿਹਾ ਉਹ ਅਕਾਲੀ ਸੀਗੇ। ਇਹ ਵੀ ਆਪਣੇ ਲਈ ਇੱਕ ਬੜਾ ਸਬਕ ਹੈ ਕਿ ਜਦੋਂ 1849 ਦੇ ਵਿੱਚ ਖਾਲਸੇ ਦਾ ਰਾਜ ਗਿਆ, ਅੰਗਰੇਜ਼ਾਂ ਨੇ ਸਿੱਖ ਫੌਜਾਂ ਦੇ ਵਿੱਚ ਜਿਹੜੇ ਬੜੇ ਵੱਡੇ ਜਨਰਲ ਸੀਗੇ ਜਾਂ ਲਾਹੌਰ ਦਰਬਾਰ ਦੇ ਜਿਹੜੇ ਵੱਡੇ ਅਹਿਲਕਾਰ ਸੀਗੇ, ਕਿਸੇ ਨੂੰ ਨਹੀਂ ਮਾਰਿਆ। ਕਾਫੀ ਵੱਡੀ ਸਿੱਖਾਂ ਦੀ ਮਤਲਬ 70,000 ਰੈਗੂਲਰ ਫੌਜ ਸੀਗੀ, ਰੈਗੂਲਰ ਰਲਾ ਕੇ 1.5 ਲੱਖ ਹੋ ਜਾਂਦਾ, ਕਿਸੇ ਨੂੰ ਨਹੀਂ ਮਾਰਿਆ। ਅਕਾਲੀ ਮਾਰੇ ਸਿਰਫ, ਜਿਹੜੇ ਕੁਝ 100 ਸੀਗੇ, ਜਿਹੜੇ ਸਾਰੇ ਸਿੱਖਾਂ ਦਾ ਧੁਰਾ ਬਣਦੇ ਸੀਗੇ ਸਿੱਖਾਂ ਦੀ ਸਾਂਝੀ ਡਿਸੀਜਨ ਮੇਕਿੰਗ ਲਈ। ਉਹ ਗੁਰਮਤੇ ਦੇ ਲਈ ਕਾਲ ਦਿੰਦੇ ਸੀਗੇ, ਉਹ ਗੁਰਮਤੇ ਦਾ ਇੱਕ ਮੈਕੈਨਿਜ਼ਮ ਸੈੱਟ ਕਰਦੇ ਸੀਗੇ, ਕਿਹੜੇ ਬੰਦੇ ਆ ਸਕਦੇ ਆ, ਕਿਹੜੇ ਇਸ਼ੂ 'ਤੇ ਹੋਣਾ, ਕਦੋਂ ਹੋਣਾ, ਕਿੱਥੇ ਹੋਣਾ, ਜੋ ਵੀ ਸਾਰੀ ਫਾਰਮੈਲਿਟੀ। ਅਤੇ ਉਹ ਆਪ ਨਿਊਟਰਲ ਰਹਿੰਦੇ ਸੀਗੇ ਇਸ ਸਾਰੇ ਕਾਸੇ 'ਚੋਂ, ਉਹ ਇਹਦੇ ਬੈਨੀਫਿਸ਼ਰੀ ਨਹੀਂ ਸੀਗੇ। ਅੱਜ ਸਿੱਖਾਂ ਨੂੰ ਉਸ ਤਰ੍ਹਾਂ ਦੇ ਬੰਦੇ ਲੱਭ ਕੇ ਇੱਕ ਇੰਟਰਨੈਸ਼ਨਲ ਉਸ ਤਰ੍ਹਾਂ ਦਾ ਇੱਕ ਜਥਾ ਬਣਾਉਣਾ ਪੈਣਾ, ਜਿਹੜੇ ਬੰਦੇ ਰਹਿਤ 'ਚ ਪੱਕੇ ਹੋਣ। ਈਵਨ ਸਿੱਖਾਂ ਦਾ ਜਦੋਂ ਦੁਬਾਰਾ ਸਿਸਟਮ ਸ਼ੁਰੂ ਹੋਇਆ 1920 'ਚ, ਉਦੋਂ ਵੀ ਸਿੱਖਾਂ ਨੇ ਇਸ ਤਰ੍ਹਾਂ ਦਾ ਹੀ ਕਾਲ ਕੀਤੀ ਸੀਗੀ। ਸਿੱਖਾਂ ਨੇ 5 ਚੀਜ਼ਾਂ ਨੁਕਤੇ ਰੱਖੇ, ਜਿਹੜੇ ਸੱਦਣੇ ਵੀ ਅੰਮ੍ਰਿਤਧਾਰੀ ਹੋਏ, ਨਿਤਨੇਮੀ ਹੋਏ, ਸਵਾ ਪਹਿਰ ਰਾਤ ਰਹਿੰਦੇ ਜਾਗਦਾ ਹੋਏ, ਅਤੇ ਦਸਵੰਧ ਦੇਣ ਵਾਲਾ ਹੋਏ। ਸੋ ਇੱਕ ਰਹਿਤ ਹੈ। ਦੂਜਾ ਉਹਦਾ ਪਾਰਟ ਇਹ ਆ ਵੀ ਇਹ ਕਿਉਂਕਿ ਪੋਲੀਟਿਕਸ ਸਟਰਗਲ ਦਾ ਮਸਲਾ, ਪੋਲੀਟਿਕਸ ਇਕੱਲਾ ਡਿਸਕਸ਼ਨ ਦਾ ਨਹੀਂ ਮਸਲਾ ਹੈ, ਪੋਲੀਟਿਕਸ ਬੇਹੱਦ ਸਟਰਗਲ ਦਾ ਮਸਲਾ ਹੁੰਦਾ। ਸਟਰਗਲ ਦੇ ਰੂਪ ਵੱਖਰੇ ਵੱਖਰੇ ਹੋ ਸਕਦੇ, ਉਹ ਸਮੇਂ ਅਨੁਸਾਰ ਸਹੂਲਤ ਅਨੁਸਾਰ ਚੁਣਨੇ ਪੈਂਦੇ। ਅਤੇ ਦੂਸਰਾ ਜਿਹੜਾ ਸਟਰਗਲ ਸਭ ਤੋਂ ਅੱਗੇ ਹੋ ਸਕੇ। ਅਤੇ ਤੀਜਾ ਜਿਹੜਾ ਜੇ ਪ੍ਰਾਪਤੀ ਹੋ ਜਾਏ ਦੁਨਿਆਵੀ ਤੌਰ 'ਤੇ, ਉਹਦਾ ਕਿਸੇ ਵੀ ਹਾਲ 'ਚ ਬੈਨੀਫਿਸ਼ਰੀ ਨਾ ਬਣਦਾ ਹੋਏ, ਕੋਈ ਅਹੁਦਾ ਨਾ ਲੈਣ ਵਾਲਾ ਹੋਏ, ਕੋਈ ਆਪਣੀ ਮਲਕੀਅਤ ਬਣਾਉਣ ਵਾਲਾ ਪਰਸਨਲ ਨਾ ਹੋਏ। ਸਿੱਖ ਇੱਦਾਂ ਦੇ 25 ਬੰਦੇ ਲੱਭ ਲੈਣ ਘੱਟੋ ਘੱਟ, ਅਤੇ ਉਹ ਸਾਰੇ ਸਿੱਖਾਂ ਦੇ ਸਾਰੀਆਂ ਸੰਗਤਾਂ ਜਾਂ ਸਾਰੇ ਜਥੇ ਜਿਹੜੇ ਸਾਰੀ ਦੁਨੀਆ 'ਚ ਇਸ ਵੇਲੇ ਫੈਲੇ ਹੋਏ ਨੇ, ਉਹਨਾਂ ਨੂੰ ਸੂਤਰਧਾਰ ਕਰਨ ਦਾ ਆਧਾਰ ਬਣ ਸਕਦੇ ਨੇ। ਅਤੇ ਇਹ ਸਿੱਖਾਂ ਦਾ ਜੋ ਪਾਤਸ਼ਾਹ ਦਾ ਚੱਲਦਾ ਪ੍ਰੋਜੈਕਟ ਹੈ, ਫੇਲ ਨਹੀਂ ਹੈ, ਪਾਸ ਪ੍ਰੋਜੈਕਟ ਹੈ। ਜ਼ਰੂਰ ਇਸ ਤਰ੍ਹਾਂ ਦੀ ਕੁਆਲਿਟੀ ਵਾਲੇ ਸਿੱਖ ਹੋਣਗੇ, ਬਟ ਦਿੱਕਤ ਇਹ ਆ ਵੀ ਜਿਹੜਾ ਹੋਸ਼ਾ ਭਾਂਡਾ ਹੁੰਦਾ ਉਹ ਜ਼ਿਆਦਾ ਆਵਾਜ਼ ਕਰਦਾ। ਹੁਣ ਸਿੱਖਾਂ ਨੂੰ ਆਦਤ ਵੋਟ ਪੋਲੀਟਿਕਸ ਜਾਂ ਹੋਰ ਵਾਲੇ ਹਿਸਾਬ ਨਾਲ ਬਣੀ ਹੋਈ ਆ, ਜਿਹੜਾ ਛਾਤੀ ਠੋਕ ਕੇ ਕਹਿੰਦਾ ਮੈਂ ਹੁੰਨਾ ਸਭ ਤੋਂ ਮੋਹਰੇ। ਜਿਹੜੀ ਇਸ ਕੁਆਲਿਟੀ ਵਾਲੇ ਬੰਦੇ ਨੇ ਉਹ ਘਰੋਂ ਜਾ ਕੇ ਲੈ ਕੇ ਆਉਣੇ ਪੈਂਦੇ ਨੇ, ਉਹਨਾਂ ਨੂੰ ਹੀ ਜਾ ਕੇ ਕਹਿਣਾ ਪੈਂਦਾ ਹੁੰਦਾ। ਇਹ ਫਰਕ ਹੈ ਹੁਣ, ਕਿ ਹੁਣ ਸਾਰਿਆਂ ਨੂੰ ਆਦਤ ਲੀਡਰ ਚੁਣਨ ਦੀ ਉਹਨਾਂ 'ਚੋਂ ਆ ਜਿਹੜੇ ਗਲੀ ਗਲੀ ਹੋਕਾ ਦਿੰਦੇ ਫਿਰਦੇ ਆ ਵੀ ਮੈਂ ਤੁਹਾਡਾ ਲੀਡਰ ਹਾਂ, ਮੈਂ ਤੁਹਾਡਾ ਲੀਡਰ ਹਾਂ। ਉਹ ਜਿੰਨੇ ਹੋਕਾ ਦਿੰਦੇ ਫਿਰਦੇ ਆ, ਉਹਨਾਂ 'ਚ ਜਿਹੜਾ ਵਧੀਆ ਹੋਕਾ ਦੇ ਲੈਂਦਾ ਸਿੱਖ ਉਹਦੇ ਮਗਰ ਹੋ ਤੁਰਦੇ ਨੇ। ਉਹਦੀ ਬਜਾਏ ਸਿੱਖਾਂ ਦਾ ਜੋ ਆਪਣਾ ਮਾਡਲ ਉਹ ਸਿੱਖਾਂ ਨੂੰ ਦੇਖਣਾ ਪੈਣਾ। ਸਿੱਖਾਂ ਦੇ ਲੀਡਰ ਤਾਂ ਬਾਬਾ ਦੀਪ ਸਿੰਘ ਮਾਂਗ ਸੀਗੇ, ਜਿਹੜੇ ਬਹੁਤ ਦੂਰ ਜੰਗਲ 'ਚ ਬੈਠ ਕੇ, ਜੰਗਲ 'ਚ ਵੀ ਭੋਰੇ 'ਚ ਬੈਠ ਕੇ ਆਪਦਾ ਨਾਮ ਅਭਿਆਸ ਕਰਨ ਵਾਲੇ ਬੰਦੇ ਸੀਗੇ, ਲਿਖਣ ਵਾਲੇ ਬੰਦੇ ਸੀਗੇ, ਸ਼ਸਤਰ ਵਿੱਦਿਆ ਵਾਲੇ ਬੰਦੇ ਸੀਗੇ। ਉਹ ਕੋਈ ਇੱਦਾਂ ਨਹੀਂ ਤੁਰੇ ਫਿਰਦੇ ਗਲੀ ਗਲੀ। ਜੇ ਆਪਣੀ ਜਿੰਨੀ ਗੱਲਬਾਤ ਹੋਈ ਹੈਗੀ ਆ, ਜੇ ਆਪਣੀ ਰਿਕਾਰਡਿੰਗ ਚੱਲ ਰਹੀ ਆ, ਜੇ ਮੈਂ ਇਹਨੂੰ ਬੈਕਵਰਡਸ ਸੁਣਦਾ ਹੋਵਾਂ ਵੀ ਜਿੱਥੋਂ ਆਪਾਂ ਗੱਲ ਮੁਕਾਉਣ ਲੱਗੇ ਹਾਂ ਵੀ ਸਾਨੂੰ ਪੰਥ ਦੇ ਜਥਿਆਂ ਨੂੰ ਲਾਮਬੰਦ ਕਰਨਾ, ਜੋ ਆਪਣੇ ਗੁਰਮਤੇ ਦੀ ਵਿਧੀ ਜਿਹੜੀ ਹੈਗੀ ਆ, ਆਪਾਂ ਪੋਲੀਟੀਕਲ ਗੱਲ ਕਰਦੇ ਹਾਂ, ਰਾਜ ਸਿਰਜਣ ਦੀ ਗੱਲ ਕਰਦੇ ਹਾਂ। ਜੇ ਮੈਂ ਗੱਲਬਾਤ ਇੱਥੋਂ ਸ਼ੁਰੂ ਕੀਤੀ ਹੁੰਦੀ
ਤਾਂ ਮੈਨੂੰ ਬਿਲਕੁਲ ਮਹਿਸੂਸ ਹੋਣਾ ਸੀ ਕਿ ਯਾਰ ਇਹ ਕਿਹੋ ਜਿਹੀ ਬੇਤੁਕੀ ਗੱਲ ਆਪਾਂ ਕਰਦੇ ਹੈਗੇ, ਗੱਲਾਂ ਆਪਾਂ ਰਾਜ ਦੀਆਂ ਕਰਦੇ ਹਾਂ, ਤੁਸੀਂ ਤਾਂ ਸੰਗਤ ਦੀਆਂ ਗੱਲਾਂ, ਜਥੇ ਦੀਆਂ ਗੱਲਾਂ ਜਾਂ ਪੰਥ ਪੰਥ ਨੂੰ ਸੂਤਰਧਾਰ ਕਰਨ ਦੀਆਂ ਗੱਲਾਂ ਹੈਗੀ, ਇਹ ਤਾਂ ਪੋਲੀਟੀਕਲ ਕੋਈ ਮਾਇਨੇ ਨਹੀਂ ਰੱਖਦੀਆਂ। ਪਰ ਜਦੋਂ ਆਪਾਂ ਪੂਰੇ ਸੰਦਰਭ ਦੇ ਵਿੱਚ 18ਵੀਂ ਸਦੀ ਤੋਂ ਜੋ ਜਿੰਨੇ ਵੀ ਆਪਾਂ ਸਬਕ ਲਿਆ ਆਪਣੀ ਗੱਲਬਾਤ 'ਚੋਂ, ਉਹ ਜਿਹੜੀ ਮੁੱਢਲੀ ਤਾਕਤ ਸਿੱਖਾਂ ਦੀ ਬਣਦੀ ਆ, ਵੀ ਜਿਹੜੇ ਨੁਕਤੇ ਜਿਹੜੇ ਮੈਨੂੰ ਲੱਗੇ ਆ, ਜਿਹੜੇ ਉੱਭਰ ਕੇ ਆਉਂਦੇ ਆ, ਵੀ ਇੱਕ ਤਾਂ ਜਿਹੜਾ ਆਪਣਾ ਪਾਤਸ਼ਾਹੀ ਦਾਅਵਾ ਆ ਜੋ ਸਤਿਗੁਰੂ ਵੱਲੋਂ ਬਖਸ਼ਿਸ਼ ਆ, ਵੀ ਖਾਲਸੇ ਨੇ ਇਸ ਦੁਨੀਆ ਤੇ ਵਿਚਰਨਾ ਬਿਨਾਂ ਕਿਸੇ ਦੀ ਆਥੋਰਾਈਜ਼ੇਸ਼ਨ ਤੋਂ, ਵੀ ਮਹਾਰਾਜ ਨੇ ਸਾਨੂੰ ਆਥੋਰਾਈਜ਼ੇਸ਼ਨ ਦੇ ਦਿੱਤੀ ਆ, ਤੇ ਆਪਾਂ ਉਹ ਕੰਮ ਕਰਨਾ ਫਰੋਮ ਦਾ ਬਾਟਮ ਅਪ ਜੋ ਖਾਲਸੇ ਦਾ ਬਣਦਾ, ਗਰੀਬ ਦੀ ਰੱਖਿਆ, ਜਰਵਾਣੀ ਦੀ ਪੱਖਿਆ, ਤੇ ਉਸ ਅਮਲ ਦੇ ਆਧਾਰ ਤੇ ਆਪਣੇ ਰਾਜ ਸਿਰਜੇ ਜਾਂਦੇ ਆ। ਤੇ ਉਹਦਾ ਜਿਹੜਾ ਉਸ ਸੰਘਰਸ਼ ਜਾਂ ਉਸ ਫੋਰਸ ਦੀ ਜਿਹੜੀ ਬੁਨਿਆਦ ਆ, ਜਿਹੜਾ ਧੁਰਾ ਆ, ਉਹ ਗੁਰੂ ਖਾਲਸਾ ਪੰਥ ਹੀ ਬਣਦਾ, ਜੋ ਆਪਣਾ ਟ੍ਰੈਡੀਸ਼ਨਲ ਜਿਹੜੇ ਆਪਣੀ ਸੁਤੰਤਰ ਤਾਕਤ ਸੰਗਤ, ਜਥੇ ਤੇ ਗੁਰਮਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਬਣਦਾ ਆ। ਸੋ ਇਹ ਜਦੋਂ ਸਾਰੀਆਂ ਗੱਲਾਂ ਆਪਾਂ ਕਰਦੇ ਹਾਂ, ਸੁਣਨ ਕਰਨ ਨੂੰ ਤਾਂ ਬਹੁਤ ਸੋਹਣੀਆਂ ਲੱਗਦੀਆਂ, ਮੈਨੂੰ ਬਿਲਕੁਲ ਜੱਚਦੀਆਂ। ਅੱਜ ਦੇ ਸੰਦਰਭ ਦੇ ਵਿੱਚ ਜਦੋਂ ਆਪਾਂ ਦੂਜਿਆਂ ਦੇ ਨਾਲ ਇਹ ਗੱਲ ਕਰਦੇ ਹਾਂ, ਵੀ ਐਂ ਲੱਗਦਾ ਵੀ ਇਹ ਤਾਂ ਬਿਲਕੁਲ ਇੱਕ ਇੰਪੋਸੀਬਿਲਿਟੀ ਆ। ਸੋ ਜਿਹੜੇ ਨੌਜਵਾਨ ਸੁਣ ਰਹੇ ਆ ਇਸ ਗੱਲਬਾਤ ਨੂੰ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ? ਅਖੀਰ ਦੇ ਵਿੱਚ ਆਪਣਾ ਆਖਰੀ ਸਵਾਲ ਰੱਖ ਲੈਂਦੇ ਆ, ਵੀ ਇਸ ਚੀਜ਼ ਨੂੰ ਹਕੀਕਤ ਵਿੱਚ ਲਿਆਉਣ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ? ਦੇਖੋ, ਜਿਹੜੀ ਅੱਜ ਦੀ ਮਾਡਰਨ ਸਟੇਟ ਹੈ, ਮਾਡਰਨ ਸਟੇਟ ਤੁਹਾਨੂੰ ਇਹ ਵਾਅਦਾ ਦਿੰਦੀ ਆ ਕਿ ਅਸੀਂ ਤੁਹਾਨੂੰ ਰੋਟੀ, ਕੱਪੜਾ, ਮਕਾਨ ਵਰਗੀਆਂ ਸਹੂਲਤਾਂ ਦੇਵਾਂਗੇ, ਤੁਹਾਨੂੰ ਅਸੀਂ ਬੈਟਰ ਐਜੂਕੇਸ਼ਨ ਦੇਵਾਂਗੇ, ਤੁਹਾਨੂੰ ਅਸੀਂ ਹੈਲਥ ਫੈਸਿਲਿਟੀਜ਼ ਬੈਟਰ ਦੇਵਾਂਗੇ, ਤੁਹਾਨੂੰ ਅਸੀਂ ਰਹਿਣ ਲਈ ਮਕਾਨ ਦੇਵਾਂਗੇ, ਤੁਹਾਨੂੰ ਰੋਟੀ ਪਾਣੀ ਅੰਨ ਦਾ ਪ੍ਰਬੰਧ ਕਰਕੇ ਦੇਵਾਂਗੇ, ਐਨਰਜੀ ਦਾ ਪ੍ਰਬੰਧ ਕਰਕੇ ਦੇਵਾਂਗੇ, ਤੁਹਾਡੀ ਸਿਕਿਉਰਿਟੀ ਕਰਾਂਗੇ, ਇਨਸਾਫ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਜਿੰਨੀਆਂ ਹੁਣ ਮਾਡਰਨ ਸਟੇਟ ਕਹਿੰਦੀ ਆ, ਇਹ ਮਹਾਰਾਜ ਨੇ ਸਿੱਖਾਂ ਨੂੰ ਆਪਣੇ ਗੁਰਦੁਆਰੇ ਰਾਹੀਂ ਬਹੁਤ ਪਹਿਲਾਂ ਹੀ ਕਮਿਟ ਕੀਤੀਆਂ। ਇਹ ਜਿਹੜਾ ਬਾਹਰ ਨਿਸ਼ਾਨ ਲੱਗਿਆ ਹੋਇਆ ਅਤੇ ਗੁਰਦੁਆਰੇ 'ਚ ਨਗਾਰਾ ਹੁੰਦਾ ਅਤੇ ਚੰਦੋਆ ਹੁੰਦਾ, ਇਹ ਰਾਜ ਦੀ ਨਿਸ਼ਾਨੀ। ਅਤੇ ਉਦੋਂ ਪਾਤਸ਼ਾਹ ਨੇ ਕਿਹਾ ਵੀ ਇਹ ਨਗਾਰਾ ਅਤੇ ਇਹ ਨਿਸ਼ਾਨ ਉੱਥੇ ਝੁੱਲ ਸਕਦਾ ਜਿੱਥੇ ਘੱਟੋ ਘੱਟ 6 ਚੀਜ਼ਾਂ ਹੋਣ, ਜਿੱਥੇ ਰਾਹੀ ਦੇ ਲਈ ਰਹਿਣ ਦੀ ਜਗ੍ਹਾ, ਜਿੱਥੇ ਲੰਗਰ ਦੀ ਜਗ੍ਹਾ, ਜਿੱਥੇ ਵਿੱਦਿਆ ਦਾ ਪ੍ਰਬੰਧ, ਜਿੱਥੇ ਸਫਾਖਾਨਾ ਮੀਨ ਹੌਸਪੀਟਲ ਹੋਏ, ਅਤੇ ਜਿੱਥੇ ਬੰਦਿਆਂ ਦੇ ਇਨਸਾਫ ਅਤੇ ਸਿਕਿਉਰਿਟੀ ਦੇ ਲਈ ਕਿਲ੍ਹਾ ਹੋਵੇ, ਉੱਥੇ ਨਿਸ਼ਾਨ ਅਤੇ ਨਗਾਰਾ ਝੁੱਲ ਸਕਦਾ। ਜੇ ਅੱਜ ਵੀ ਅਸੀਂ ਇਸ ਨਿਸ਼ਾਨ ਅਤੇ ਨਗਾਰੇ ਦੀ ਜੋ ਅਸਲ ਅਜ਼ਮਤ ਹੈ, ਇਹ ਸਾਰੀਆਂ 6 ਚੀਜ਼ਾਂ ਜਿਹੜੀਆਂ ਅੱਜ ਦੀ ਦੁਨੀਆ ਦੀ ਸਟੇਟ ਕਹਿੰਦੀ ਹੈ, ਇਹ ਪਾਤਸ਼ਾਹ ਸਾਨੂੰ ਉਦੋਂ ਕਹਿ ਕੇ ਗਏ ਵੀ ਇਹ ਅਸੀਂ ਲੋਕਾਂ ਨੂੰ ਪ੍ਰੋਵਾਈਡ ਕਰਾਉਣੀਆਂ ਨੇ। ਜੇ ਅਸੀਂ ਆਪੋ ਆਪਣੀ ਜਗ੍ਹਾ, ਹਰੇਕ ਸੰਗਤ ਆਪੋ ਆਪਣੇ ਇਲਾਕੇ ਦੇ ਵਿੱਚ ਇਸ ਪ੍ਰੈਕਟਿਸ ਨੂੰ ਲਾਗੂ ਕਰ ਲੈ ਸਾਰੀ ਨੂੰ। ਹੁਣ ਹਾਲਾਂਕਿ ਗੁਰਦੁਆਰੇ ਦੇ ਵਿੱਚ ਸਿਰਫ ਅਕਾਲ ਦੀ ਅਰਾਧਨਾ ਹੁੰਦੀ ਹੈ, ਇੱਕ ਕੰਮ ਹੀ ਹੁੰਦਾ, ਬਾਕੀ ਸਾਰੇ ਕੰਮ ਉਸ ਰੂਪ 'ਚ ਨਹੀਂ ਹੁੰਦੇ ਜਿਸ ਰੂਪ 'ਚ ਹੋਣੇ ਚਾਹੀਦੇ। ਉਹ ਠੀਕ ਹੈ, ਕਿਤੇ ਲਾਇਬ੍ਰੇਰੀ ਬਣ ਗਈ, ਬਟ ਵਿੱਦਿਆ ਦਾ ਪ੍ਰਬੰਧ ਹੈ ਨਹੀਂ ਸਾਡੇ ਪਰਸਪੈਕਟਿਵ ਤੋਂ। ਸਫਾਖਾਨਾ ਉਸ ਤਰ੍ਹਾਂ ਸਾਰੇ ਗੁਰਦੁਆਰਿਆਂ 'ਚ ਹੈ ਨਹੀਂ, ਸ਼ੈਲਟਰ ਦਾ ਪ੍ਰਬੰਧ ਨਹੀਂ ਹੁੰਦਾ ਸਾਰੀ ਜਗ੍ਹਾ। ਜੇ ਤੁਸੀਂ ਆਪੋ ਆਪਣੇ ਇਲਾਕੇ 'ਚ ਸਿੱਖ ਇਸ ਤਰ੍ਹਾਂ ਦੇ ਗੁਰਦੁਆਰੇ ਦਾ ਮਾਡਲ ਉਸਾਰਨ ਲੱਗ ਜਾਣਗੇ, ਅਤੇ ਉਹਨਾਂ ਨੂੰ ਆਪ ਹੀ ਵਿਸ਼ਵਾਸ ਹੋ ਜਾਣਾ ਕਿ ਜਿਹੜਾ ਰਾਜ ਹੈਗਾ, ਜਿਹੜਾ ਸਿੱਖ ਨੁਕਤਾ ਨਿਗਾਹ ਵਾਲਾ ਰਾਜ ਹੈਗਾ, ਉਹ ਬਿਲਕੁਲ ਪੋਸੀਬਲ ਹੈ। ਅਤੇ ਇੰਨਾ ਜ਼ਿਆਦਾ ਵਧੀਆ ਰਾਜ ਇਕੱਲਾ ਸਿੱਖਾਂ ਰਾਹੀਂ ਪੋਸੀਬਲ ਹੈ। ਸਰਬੱਤ ਦੇ ਭਲੇ ਦਾ ਜਿਹੜਾ ਸਭ ਤੋਂ ਬੈਸਟ ਵਰਜਨ ਹੈ, ਉਹ ਸਿੱਖਾਂ ਰਾਹੀਂ ਲਾਗੂ ਹੋ ਸਕਦਾ, ਜੇ ਉਹ ਆਪੋ ਆਪਣੇ ਇਲਾਕੇ ਦੇ ਸਿੱਖ ਸੰਸਥਾਵਾਂ ਨੂੰ ਉਸ ਤਰ੍ਹਾਂ ਦਾ ਬਣਾ ਲੈਣ ਜਿਸ ਤਰ੍ਹਾਂ ਦੀਆਂ ਮਹਾਰਾਜ ਨੇ ਚਿਤਵੀਆਂ ਸੀਗੀਆਂ ਅਤੇ ਸਿੱਖਾਂ ਨੇ ਆਪਣੇ ਵੇਲੇ ਕਿਸੇ ਵੇਲੇ ਪ੍ਰੈਕਟਿਸ ਕੀਤੀਆਂ ਨੇ। ਸੋ ਆਪਾਂ ਅੱਜ ਦੀ ਗੱਲਬਾਤ ਇਸੇ ਨੁਕਤੇ 'ਤੇ ਆਪਾਂ ਸਮਾਪਤੀ ਕਰ ਦਿੰਦੇ, ਕਿ ਆਈ ਥਿੰਕ ਜਿੰਨੀ ਵੀ ਗੱਲਬਾਤ ਸਾਨੂੰ ਕਰਨ ਦੀ ਲੋੜ ਸੀਗੀ, ਵੀ ਸਾਰਾ ਕੁਛ ਤੁਸੀਂ ਉਹਦਾ ਨਿਚੋੜ ਤੁਸੀਂ ਕੱਢ ਦਿੱਤਾ, ਵੀ ਜੋ ਚੜ੍ਹਦੀ ਕਲਾ ਵਾਲਾ ਸੰਦੇਸ਼ ਆਪਣੇ ਨੌਜਵਾਨਾਂ ਵਾਸਤੇ ਹੈਗਾ। ਸੋ ਇੰਨੇ ਕੁ ਦੇ ਨਾਲ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਤੁਸੀਂ ਆਪਣਾ ਕੀਮਤੀ ਸਮੇਂ 'ਚੋਂ ਸਾਨੂੰ ਕੁਝ ਸਮਾਂ ਦਿੱਤਾ, ਅਤੇ ਦਰਸ਼ਕਾਂ ਤੋਂ ਆਪਾਂ ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।